लगे आ और गुरु प्यारो जकारे छड़दा जुझार सिंह नूं अपने हत्थी तोड़दा दरवाजा अपने हत्थी खोलदा और गुरु प्यारिओ राजा जथरथ गुरु प्यारिओ दा पुत्र राम ते लक्ष्मण जदों चले सीगे बनवास नहीं पता 14 साल बाद आ जाना बनवास कट के नाल सीता महिलां ते चढ़ के वेंदा रहा जदों तक वेंदा रहा जदों देखणों अगे छाल मार के मर गया। पुत्रां दा दुख गुरु प्यारिओ उधरों बाजां वाला जिहड़ा वा वो जकारे छड्डण डिया वा। सो गुरु प्यारिओ ये महसूस करो अपने अंदर झाती मारो किड्डा तगड़ा अपना जिहड़ा वा इतिहास जिहड़ा वा छुपिया वा। सो यही साडा मकसद आ सिख चैनल का। कैम सिंह सीओ साहब भी आए आ गुरु प्यारो और तुहाडे इसे शहर दे आ ये नौजवान दे विच भी बड़ा जज्बा वा सिक्की नूं प्रफुल्लित करन दा। ते गुरु प्यारो जो दिल दे विच चाह होवे ते मालक कोई ना कोई सेवा देंदा। मैं नहीं कहंदा गुरबाणी कहंदी आ गुर की सेवा सो करे जे साफ करावे। ये कैम सिंह को भी सेवा लै रहा बड़े बड़े प्रोजैक्ट अजे कैम सिंह ने बच्चों लिए लियाने आ। सो मैं कैम सिंह नूं बेनती करदा 2 मिनट वास्ते जरूर जिहड़ा प्रोग्राम है दसन ते कल का भी प्रोग्राम दसन ते उस तो बाद नौजवान इहो जे नौजवान चाहिए गुरु बारे बच्चों नूं इंग्लिश दे विच एक्सप्लेन करना ते बाद दे विच गुरु प्यारो प्रधान साहब भी बोलणगे ते बेनती करूँगा कि जगरूप सिंह प्रधान साहब स्टेज संभालणगे। कैम सिंह तो बाद कैम सिंह जी आ 2 मिनट ते बाद दे विच प्रधान साहब भी तो और जगरूप सिंह स्टेज संभालणगे। वाहिगुरू जी का खालसा वाहिगुरू जी की फतेह। थैंक यू साध संगत जी। वाहिगुरू जी का खालसा वाहिगुरू जी की फतेह। मैं इन्ना कहना चाहूँगा धन धन श्री गुरु ग्रंथ साहब जी धन्नवाद किया जाता जिहड़े महाराज साडे तो सेवा लै रहे हैगे आ। जे साडे सेवा करते कोई गलती हो गई असीं माफ़ी ਮੰਗਦੇ ਹੈਗੇ ਆ ਪਰ ਇਹਦੇ ਨਾਲ ਦਾ ਉਪਰਾਲਾ ਕਿਉਂ ਕਾਰਨ ਸੀਗਾ ਬਿਕਾਜ਼ ਇਹ ਟ੍ਰੈਡੀਸ਼ਨ ਸੀ ਇੱਕ ਸਾਡੀ ਦਿਸ ਯੂਜ਼ਡ ਟੂ ਬੀ ਅ ਟ੍ਰੈਡੀਸ਼ਨ and in Punjab ਖਾਸ ਕਰ just over 150 years ago if we ask our grandparents they'll tell you that what their grandparents used to do ਕਿ ਪਿੰਡਾਂ ਦੇ ਵਿੱਚ ਜਾ ਕੇ ਇਸ ਵੇਲੇ ਭੰਡਾਰ ਲਾ ਕੇ ਇਦਾਂ ਹੀ ਜਿੱਦਾਂ ਹੁਣ ਅਸੀਂ ਬੈਠੇ ਆ ਨਾ ਪਿੰਡਾਂ 'ਚ ਇਦਾਂ ਬਹਿੰਦੇ ਹੁੰਦੇ ਸੀਗੇ। ਸ਼ਬਦ ਕੀਰਤਨ ਢਾਡੀ ਵਾਰਾਂ ਕਵਿਸ਼ਰੀ ਵਾਰਾਂ ਇਤਿਹਾਸ ਨਾਲ ਜੋੜਦੇ ਹੁੰਦੇ ਸੀਗੇ। ਆਪਣੇ ਬੱਚਿਆਂ ਸਮੇਤ ਬਜ਼ੁਰਗਾਂ ਦੇ ਨਾਲ ਬੈਠ ਕੇ ਉੱਥੇ ਸ਼ਰਧਾਂਜਲੀ ਭੇਟ ਕਰਦੇ ਸੀ ਆਪਣੇ ਸ਼ਹੀਦਾਂ ਨੂੰ। ਅਤੇ ਉਹ ਰੋਜ਼ ਇੱਦਾਂ ਉਹ ਟ੍ਰੈਡੀਸ਼ਨ ਵਾਪਸ ਲੈਣ ਆਉਣ ਵਾਸਤੇ ਇੱਕ ਉਪਰਾਲਾ ਸਾਡੇ ਵਾਸਤੇ ਇੱਕ ਛੋਟਾ ਜਿਹਾ ਕਦਮ ਚੁੱਕਣ ਦੀ ਇਹ ਹੈਗੀ। ਮਹਾਰਾਜ ਕਿਰਪਾ ਕਰਨ ਕਿ ਹੁਣ ਸਾਨੂੰ ਪਤਾ ਵਾ ਕਿ ਥਾਂ ਥਾਵਾਂ 'ਤੇ ਹੁਣ ਗੁਰਦੁਆਰੇ ਲੋਕੇਸ਼ਨ ਸਾਨੂੰ ਹੁਣ ਆਪ ਫੋਨ ਕਰਦੇ ਆ ਗੁਰਦੁਆਰੇ ਕਿ ਸਾਡੇ ਕੋਲ ਵੀ ਆਇਓ ਅਗਲੇ ਸਾਲ ਸਾਨੂੰ ਅਸੀਂ ਵੀ ਇੱਦਾਂ ਕਰਨਾ ਚਾਹੁੰਦੇ ਹਾਂ। And this is what is about inspiring ਇੱਕ ਦੂਜੇ ਦਾ ਸਾਥ ਦੇਣਾ ਕਿ ਇਹਨਾਂ ਦੀ ਕੁਰਬਾਨੀ ਮਾਤਾ ਗੁਜਰ ਕੌਰ ਦੀ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਮਹਾਰਾਜ ਨੇ ਇੰਨੀ ਵੱਡੀ ਕੁਰਬਾਨੀ ਇੰਨਾ ਵੱਡਾ ਇਤਿਹਾਸ ਆ। ਅਤੇ ਜੇ ਸਾਨੂੰ ਛੁੱਟੀਆਂ ਦਾ ਸਮਾਂ ਵਾ we're on holiday season we literally got a week off 2 weeks off ਹੁਣ ਸਾਨੂੰ ਹੋਰ ਕੀ ਚਾਹੀਦਾ। ਸਾਨੂੰ already ਮਹਾਰਾਜ ਨੇ ਕਿਰਪਾ ਕਰ ਦਿੱਤੀ ਕਿ ਸਾਨੂੰ ਕੋਈ ਬਹਾਨਾ ਹੀ ਨਹੀਂ। ਅਸੀਂ ਆਪਣੇ ਪਰਿਵਾਰਾਂ ਦੇ ਨਾਲ ਬੈਠ ਕੇ ਸਿੱਖ ਪਰਿਵਾਰ ਦੇ ਵਿੱਚ ਸੰਗਤ ਰੂਪ ਵਿੱਚ ਬੈਠ ਕੇ ਉਸ ਪਰਿਵਾਰ ਦੀ ਸ਼ਰਧਾਂਜਲੀ ਭੇਟ ਪਾਉਣੀ ਜਿਹਨੇ ਸਾਰਾ ਸਬੰਧ ਸਵਾਰੇ ਸਾਡੇ ਵਾਸਤੇ ਅਤੇ ਤੁਸੀਂ ਸੁਣਦੇ ਆ ਰਹੇ ਹੋ ਕਿੰਨੇ ਸੋਹਣੀ ਕਥਾ ਵਿਚਾਰਾਂ ਹੋ ਰਹੀਆਂ ਵਾ। ਅਤੇ ਮਹਾਰਾਜ ਕਿਰਪਾ ਕਰਨ ਹੁਣ ਆਪਾਂ ਨਵਦੀਪ ਸਿੰਘ ਵੀ ਇੱਥੇ ਆਪ ਵੀ ਸੇਵਾ ਨਿਭਾ ਰਹੇ ਹੈਗੇ ਕਈ ਸਾਲਾਂ ਤੋਂ ਗੁਰੂ ਨਾਨਕ ਪ੍ਰਕਾਸ਼ ਗੁਰਦੁਆਰਾ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਪ੍ਰੇਰਨਾ ਦੇ ਰਹੇ ਹੈਗੇ ਸਿੱਖੀ ਦਾ ਬਹੁਤ ਵੱਡਾ ਇੱਕ ਉਪਰਾਲਾ ਵਾ। ਸੋ ਧੰਨਵਾਦ ਕੀਤਾ ਜਾਂਦਾ ਇੱਥੇ ਦੀ ਪ੍ਰਬੰਧਕ ਕਮੇਟੀ ਦਾ ਇੱਥੇ ਦੇ ਪ੍ਰਧਾਨ ਸਾਹਿਬ ਜਗਰੂਪ ਸਿੰਘ ਹੋਣੀ ਸਾਰੇ ਸੇਵਾਦਾਰ ਜਿਨ੍ਹਾਂ ਨੇ ਆਹ ਸਾਰਾ ਪ੍ਰੋਗਰਾਮ ਅੱਜ ਲੀਕਿਆ ਹੈਗਾ ਵਾ। ਅਤੇ ਜਗਰੂਪ ਸਿੰਘ ਹੋਣੀ ਭਾਜੀ ਦੱਸੂਗੇ ਸਾਰਾ ਵੇਰਵਾ ਅੱਜ ਕਿੱਦਾਂ ਹੋਣਾ। ਮੈਨੂੰ ਇੰਨਾ ਪਤਾ ਕਵਿਸ਼ਰੀ ਕੀਰਤਨ ਵਿਚਾਰਾਂ ਬੱਚਿਆਂ ਦਾ ਵੀ ਪ੍ਰੋਗਰਾਮ ਸਾਰਾ ਕੁਛ ਹੋਣਾ ਹੈਗਾ। ਪਰ ਸਾਧ ਸੰਗਤ ਜੀ ਸਾਡੇ ਵੱਲੋਂ ਇੱਕ ਬੇਨਤੀ ਆ ਕਿ ਅਸੀਂ ਉਪਰਾਲਾ ਕਿਉਂ ਕੀਤਾ ਸੀਗਾ ਜਿੱਦਾਂ ਸਾਡੇ ਪਰਦਾਦੇ ਕਰਦੇ ਸੀ ਅਸੀਂ ਸ਼ੁਰੂਆਤ ਫਿਰ ਕੀਤੀ ਹੈਗੀ ਆ। ਦੂਜੀ ਗੱਲ ਇਹ ਆਹ ਰਾਤ ਜਿਹੜੀ ਆਖਰੀ ਰਾਤ ਹੁੰਦੀ ਸਾਡੀ ਸਾਕਾ ਸਰਹੰਦ ਦੀ ਉਹ ਰਾਤ ਆ ਜਦੋਂ ਮਾਤਾ ਗੁਜਰ ਕੌਰ ਅਤੇ ਹੁਣ ਛੋਟੇ ਸਾਹਿਬਜ਼ਾਦਿਆਂ ਨੇ ਇਕੱਠਿਆਂ ਨੇ ਆਖਰੀ ਵਾਰ ਬਿਤਾਉਣੀ ਹੈਗੀ। ਸੋ ਅਸੀਂ ਇੱਕ ਕਦਮ ਸੀਗਾ ਜਿੱਦਾਂ ਅਸੀਂ ਸਾਰੀ ਰਾਤ ਜਿਸ ਤਰ੍ਹਾਂ ਮਾਤਾ ਜੀ ਨੇ ਛੋਟੇ ਸਾਹਿਬਜ਼ਾਦੇ ਨੇ ਗੁਜ਼ਾਰੀ ਹੋਣੀ ਆ ਪਾਠ ਕੀਰਤਨ ਇਤਿਹਾਸ ਦੱਸਦੇ ਹੋਇਆਂ ਬੱਚਿਆਂ ਨੂੰ ਉਸ ਤਰ੍ਹਾਂ ਹੀ ਅਸੀਂ ਇਹ ਕਰਨੇ ਹੈਗੇ ਆ। ਮੈਨੂੰ ਪਤਾ ਵਾ ਇੱਥੇ ਕਾਫੀ ਠੰਡ ਆ ਬਿਕਾਜ਼ ਪੰਡਾਲ ਜਿਹੜਾ ਹੈਗਾ ਖੁੱਲ੍ਹਾ ਵਾ। ਸੋ ਮੈਨੂੰ ਪਤਾ ਠੰਡ ਆ ਜਿੰਨਾ ਤੁਸੀਂ ਰਹਿ ਸਕਦੇ ਤੁਸੀਂ ਰਹੋ ਪਰ ਅਸੀਂ ਸਾਰੀ ਟੀਮ ਸਾਰੀ ਰਾਤ ਰਹੂਗੀ। ਤੁਸੀਂ ਘਰੇ ਬੈਠੇ ਤੁਸੀਂ ਜ਼ਰੂਰ ਆਪਣੇ ਘਰਾਂ ਦੇ ਵਿੱਚ ਬੈਠ ਕੇ ਤੁਸੀਂ ਜੁਆਇਨ ਇਨ ਕਰਨਾ ਠੀਕ ਹੈ ਜੀ। ਬੇਨਤੀ ਆ ਤੁਹਾਡੇ ਚਰਨਾਂ 'ਚ ਸਵੇਰੇ ਅੰਮ੍ਰਿਤ ਵੇਲੇ ਤੋਂ ਬਾਅਦ ਜਲਾਦ ਆਉਂਦੇ ਆ ਛੋਟੇ ਸਾਹਿਬਜ਼ਾਦੇ ਨੂੰ ਲੈਣ ਔਰ ਉਹਨਾਂ ਨੇ ਕੱਲ੍ਹ ਜਾ ਕੇ ਸਵੇਰੇ ਸ਼ਹੀਦੀ ਪਾਉਣੀ ਆ। ਹੁਣ ਉਹ ਜਦੋਂ ਜਾਣ ਤੋਂ ਵੇਲੇ ਤੋਂ ਪਹਿਲਾਂ ਅਸੀਂ ਅਰਦਾਸ ਕਰਨੀ ਆ ਅਤੇ ਇਹ ਪ੍ਰੋਗਰਾਮ ਦੀ ਸਮਾਪਤੀ ਹੋਊਗੀ। ਅਤੇ ਫਿਰ ਸ਼ਾਮ ਨੂੰ ਅਸੀਂ ਲੈਸਟਰ ਵਿਖੇ ਗੁਰੂ ਨਾਨਕ ਗੁਰਦੁਆਰਾ ਹੌਲੀ ਬਾਉਂਸ ਵਿਖੇ ਆਖਰੀ ਦੀਵਾਨ ਉੱਥੇ ਲਾਉਣਾ ਹੈਗਾ।
ਤੇ ਉੱਥੇ ਜਿਸ ਤਰ੍ਹਾਂ ਉੱਥੇ ਦੀਵੇ ਜਗਾਉਂਦੇ ਸੀ ਨਾ ਸਰਹੰਦ ਦੇ ਲੋਕ, ਫਿਰ ਆਏ ਸੀ ਬਾਹਰ ਕਿ ਇੱਥੇ ਆ ਕੇ ਇਹਨਾਂ ਨੇ ਸ਼ਹੀਦੀ ਪਾਈਆਂ ਸੀ, ਉੱਥੇ ਹੁਣ ਦੀਵੇ ਲਾਉਂਦੇ, ਉਹ ਅਸੀਂ ਕੱਲ੍ਹ ਉੱਥੇ ਲਾਉਣੇ ਹੈਗੇ ਆ। ਤੇ ਮੈਂ ਭਾਈ ਬਲਜਿੰਦਰ ਸਿੰਘ ਦਾ ਧੰਨਵਾਦ ਕਰਨਾ ਚਾਹੁੰਦਾ, ਸਾਧ ਸੰਗਤ ਜੀ ਜਿਹੜੇ ਲੰਡਨ ਸਮਾਗਮ ਵਾਲੇ ਆ ਤੇ ਉਹਨਾਂ ਦੀ ਟੀਮ ਦਾ, ਉਹ 30-40 ਜਾਣੇ ਆ, ਕਾਰੋਬਾਰ ਉਹ ਆਪਣੇ ਬਿਜ਼ਨਸ ਵੀ ਕਰਦੇ, ਸਾਰਾ ਕੁਛ ਕਰਦੇ ਆ, ਪਰ ਇਹਨਾਂ ਨੇ ਆਹ ਡਿਸਪਲੇ ਬਣਾਈ ਜਿਹੜੀ ਤੁਸੀਂ ਪਿੱਛੇ ਮੈਨੂੰ ਦੇਖ ਰਹੇ ਹੋ। This display was made by that whole team, right? Everyone came together and the 6 pieces. ਸਾਡੇ ਕੋਲ ਮਸੀਂ ਇੱਕ ਵੈਨ 'ਚ 2 ਪੀਸ ਆਏ ਸੀਗੇ, ਉਹ ਵੀ ਸਾਨੂੰ 1 ਪੀਸ ਥੋੜ੍ਹਾ ਕੱਟਣਾ ਪਿਆ ਸੀਗਾ। ਸੋ ਮਤਲਬ ਕਹਿੰਦਾ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈਗੀ ਆ ਤੇ ਉਹਨਾਂ ਦਾ ਧੰਨਵਾਦ ਕਰਦਾ, ਬਿਕਾਜ਼ ਉਹਨਾਂ ਦੇ ਕਾਰਨ ਅਸੀਂ ਆਹ ਡਿਸਪਲੇ ਵੱਖਰੇ ਵੱਖਰੇ ਸ਼ਹਿਰਾਂ 'ਚ ਅਕਰੋਸ ਦ ਕੰਟਰੀ, ਬਾਰਕਿੰਗ ਤੋਂ ਲੈ ਕੇ ਵੈਸਟ ਬ੍ਰੋਮ, ਕੱਲ੍ਹ ਸਲਾਓ, ਸਹੇਜ਼, ਅੱਜ ਕੋਵੈਂਟਰੀ, ਕੱਲ੍ਹ ਲੈਸਟਰ ਲੈ ਕੇ ਜਾਣੀ ਹੈਗੀ ਆ ਕਿ ਸੰਗਤਾਂ ਦਰਸ਼ਨ ਕਰ ਸਕਣ। ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਮੀਡੀਆ ਰਾਹੀਂ ਆਪਣੇ ਬੱਚਿਆਂ ਨੂੰ, ਕਮਿਊਨਿਟੀ ਨੂੰ ਆਪਣੇ ਇਤਿਹਾਸ ਨਾਲ ਜੋੜੀਏ। ਜੇ ਅਸੀਂ ਨਹੀਂ ਕੀਤਾ ਤਾਂ ਕਿੰਨੇ ਕਰਨਾ? ਸੋ ਅਸੀਂ ਆਪਣਾ ਜੌਬ ਕਰ ਰਹੇ ਹੈਗੇ ਆ ਤੁਹਾਡੀਆਂ ਅਸੀਸਾਂ ਤੇ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਸੋ ਧੰਨਵਾਦ ਕੀਤਾ ਜਾਂਦਾ ਸਾਰਿਆਂ ਦਾ ਜਿਨ੍ਹਾਂ ਨੇ ਆਹ ਤੁਸੀਂ ਸਾਰੇ ਸਾਥ ਦੇ ਰਹੇ ਹੈਗੇ। ਮੈਂ ਟਾਈਮ ਜ਼ਿਆਦਾ ਲੈਣਾ ਚਾਹੁੰਦਾ, ਮੈਂ ਭਾਈ ਜਗਰੂਪ ਸਿੰਘ ਨੂੰ ਕਹੂੰਗਾ ਪਲੀਜ਼ ਤੁਸੀਂ ਆ ਕੇ ਸਟੇਜ ਸੰਭੋ। ਤੇ ਮੈਂ ਫਿਰ ਇੱਕ ਵਾਰੀ ਸਾਰੀ ਸੰਗਤ ਦਾ ਧੰਨਵਾਦ ਕਰਦਾ। ਥੈਂਕ ਯੂ ਸੋ ਮਚ ਫॉर एवरीवन दैट्स अटेंडेड so far throughout the programs, but this is that last night। ਪਿਛਲੇ ਸਾਲ ਮੈਂ ਤੁਹਾਨੂੰ ਇੰਨਾ ਦੱਸ ਦੂੰਗਾ, ਪਿਛਲੇ ਸਾਲ ਅਸੀਂ ਸਲਾਹ ਵਿਖੇ ਸੀਗੇ ਸਿੰਘ ਸਭਾ ਗੁਰਦੁਆਰੇ, ਉੱਥੇ ਦੀ ਸੰਗਤ ਨੇ ਨਾ, ਓ ਮਾਈ ਗੁੱਡਨੈਸ ਮੀ, ਤੁਸੀਂ ਜੇ ਰਾਤੀ ਕੱਲ੍ਹ ਪ੍ਰੋਗਰਾਮ ਦੇਖਿਆ ਹੋਊਗਾ, they did not move। ਉਹ ਸਾਡੇ, ਅਸੀਂ ਆਪੇ ਹੈਰਾਨ ਇੰਨਾ ਹੌਸਲਾ ਹੋਇਆ ਸੀ ਕਿ ਸਾਰੀ ਰਾਤ ਆਪਣੇ ਬੱਚਿਆਂ ਨਾਲ ਉੱਥੇ ਬੈਠੇ ਰਹੇ ਸੀਗੇ ਇੰਨੀ ਠੰਡ ਦੇ ਵਿੱਚ, ਪਰ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਅੱਜ ਦੀ ਰਾਤ ਇੱਥੇ ਆ, ਕੋਵੈਂਟਰੀ ਵਾਲਿਓ ਹੁਣ ਸਾਡੇ ਤੇ ਆ, ਅਸੀਂ ਬੇਨਤੀ ਕਰਨੀ ਹੈ ਕਿ ਸਾਰੇ ਜਣੇ ਜਿੰਨੇ ਤੁਸੀਂ ਜੁੜ ਸਕੋਗੇ ਜੁੜਿਓ, ਪਰ ਟੀਵੀ ਤੇ ਜ਼ਰੂਰ ਜੁੜਿਓ। ਤੇ ਹੁਣ ਭਾਈ ਜਗਰੂਪ ਸਿੰਘ ਇਹ ਸਟੇਜ ਸਾਂਭਣਗੇ ਤੇ ਨੈਕਸਟ ਕਾਰਵਾਈ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਧੰਨਵਾਦ ਬਹੁਤ ਬਹੁਤ ਸਰਦਾਰ ਕੈਮ ਸਿੰਘ। ਪਹਿਲਾਂ ਤਾਂ ਦਾਸ ਫਤਿਹ ਬੁਲਾਉਂਦਾ ਹੈ ਸਾਰੀਆਂ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜਿਸ ਤਰ੍ਹਾਂ ਕਿ ਕੈਮ ਸਿੰਘ ਨੇ ਦੱਸਿਆ ਹੈਗਾ ਵੀ ਇਹ ਪ੍ਰੋਗਰਾਮ ਜਿਹੜਾ ਹੈਗਾ ਪਿਛਲੇ 5 ਦਿਨਾਂ ਤੋਂ ਚੱਲ ਰਿਹਾ, ਅੱਜ 5ਵਾਂ ਦਿਨ ਹੈਗਾ ਇਹ। ਸੋ ਵੱਖ-ਵੱਖ ਗੁਰਦੁਆਰਿਆਂ ਵਿੱਚ ਜਾ ਕੇ ਇਹ ਪ੍ਰੋਗਰਾਮ ਲਿਖੇ ਗਏ ਆ। ਸੋ ਬਹੁਤ ਹੀ ਸੰਗਤਾਂ ਨੇ ਵੱਧ ਚੜ੍ਹ ਕੇ ਜਿਹੜਾ ਹਿੱਸਾ ਪਾਇਆ ਇਹਦੇ ਵਿੱਚ। ਸੋ ਦਾਸ ਕਮੇਟੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੈ ਜੋ ਇਸ ਪ੍ਰੋਗਰਾਮ 'ਤੇ ਪਹੁੰਚੇ ਹਨ। ਜੋ ਬਾਕੀ ਚੈਨਲ 'ਤੇ ਵੀ ਦੇਖ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਜ਼ਰੂਰ ਸੋਹਣਾ ਸਮਾਂ ਕੱਢ ਕੇ ਜੇ ਗੁਰੂ ਘਰ ਆ ਕੇ ਹਾਜ਼ਰੀ ਭਰ ਸਕਦੇ ਹੋ, ਜ਼ਰੂਰ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਜ਼ਰੂਰ ਕਮੇਟੀ ਦੀਆਂ ਲੋਕਲ ਸੰਗਤਾਂ ਨੂੰ ਬੇਨਤੀ ਆ ਵੀ ਜ਼ਰੂਰ ਆ ਕੇ ਜਿਹੜੀ ਆ ਥੋੜ੍ਹੀ ਹਾਜ਼ਰੀ ਜ਼ਰੂਰ ਭਰੋ। ਸੋ ਜਿਹੜਾ ਪ੍ਰੋਗਰਾਮ ਸ਼ੁਰੂ ਹੋਣਾ ਹੈ, ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਅਮਰਜੀਤ ਸਿੰਘ ਖਟੜਾ, ਉਹ ਕੁਝ ਸੰਗਤਾਂ ਦੇ ਦਰਸ਼ਨ ਕਰਨਗੇ। ਉਸ ਤੋਂ ਉਪਰੰਤ ਜਿਹੜਾ ਇਹ ਪ੍ਰੋਗਰਾਮ ਅੱਗੇ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰੇ ਸੂਰਾ ਸੋ ਪਹਿਚਾਨੀਏ ਜੋ ਲੜਿਆ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਦੇ ਮਾਂ ਵਾਕਾਂ ਅਨੁਸਾਰ ਸਾਹਿਬਜ਼ਾਦੇ ਮਾਤਾ ਗੁਜਰੀ ਜੀ, ਉਹ ਕਿੱਦਾਂ ਦਾ ਸਮਾਂ ਹੋਊਗਾ ਜਦੋਂ ਸਾਡੇ ਪਿਤਾ ਜੀ ਨੇ ਪਰਿਵਾਰ ਦੇ ਨਾਲ ਕਿਲ੍ਹਾ ਜਿਹੜਾ ਛੱਡਿਆ ਅਨੰਦਪੁਰ ਦਾ। ਉਹ ਤੋਂ ਬਾਅਦ ਸਰਸਾ ਦੀ ਨਦੀ 'ਤੇ ਪਰਿਵਾਰ ਹੈ ਜਿਹੜਾ ਉਹ 2 ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਅਤੇ ਵੱਡੇ ਸਾਹਿਬਜ਼ਾਦੇ ਦਸਮੇਤ ਪਿਤਾ ਜੀ ਇਹ ਚਮਕੌਰ ਦੀ ਗੜੀ ਵੱਲ, ਅਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਸਹੇੜੀ ਗੰਗੂ ਆਪਾਂ ਸਾਰੇ ਜਾਣਦੇ ਹਾਂ। ਫਿਰ ਕਿੱਦਾਂ ਉਹਨਾਂ ਨੇ ਮਰੰਡੇ ਕੋਤਵਾਲੀ ਸਾਹਿਬ ਥਾਣੇ ਦੇ ਵਿੱਚ ਜਿਹੜਾ ਆਪਣੇ ਆਹ ਵੀਰਾਂ ਨੇ ਗੇਟ ਦਿਖਾਇਆ ਹੋਇਆ, ਉੱਥੇ ਅਜੇ ਵੀ ਕਰਕੇ ਦਾਸ ਦਾ ਪਿੰਡ ਬਿਲਕੁਲ ਕੋਤਵਾਲੀ ਦੇ ਨੇੜੇ ਆ, 6 ਕਿਲੋਮੀਟਰ, ਤੇ ਦਾਸ ਨੂੰ ਕਾਫੀ ਮੌਕਾ ਮਿਲਦਾ ਉੱਥੇ ਜਾਣ ਦਾ। ਸੋ ਇੱਦਾਂ ਵੀ ਉਸ ਸਮੇਂ ਦਾ ਜਿਹੜਾ ਦ੍ਰਿਸ਼ ਹੈ, ਉਸ ਤਰ੍ਹਾਂ ਦੀ ਫੀਲਿੰਗ ਅੱਜ ਇੱਥੇ ਸਾਡੇ ਸਿੱਖ ਚੈਨਲ ਨੇ ਆਪਾਂ ਸਾਰਿਆਂ ਵਾਸਤੇ ਲੈ ਕੇ ਆਂਦੀ ਹੈ। ਸੋ ਦਾਸ ਸਿੱਖ ਚੈਨਲ ਦਾ ਸਾਡੇ ਵੀਰ ਕਵੰਟਰੀ ਦੇ ਕਾਫੀ ਸਾਲਾਂ ਤੋਂ ਸੇਵਾ ਕਰਦੇ ਆ। ਕੈਮ ਸਿੰਘ, ਸਾਡੇ ਵੀਰ ਜਗਤਾਰ ਸਿੰਘ ਜੀ ਜਿਹੜੇ ਕਿ ਕਾਫੀ ਸਾਲਾਂ ਤੋਂ ਸਿੱਖ ਚੈਨਲ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਆ। ਸੋ ਸਿੱਖ ਚੈਨਲ ਹਰੇਕ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਮੂਹਰੇ ਹੋ ਕੇ ਆਪਣਾ ਯੋਗਦਾਨ ਪਾਉਂਦੇ ਆ। ਚਾਹੇ ਜੱਗੀ ਜੌਲ ਦਾ ਕੇਸ ਹੋਵੇ ਜਾਂ ਕੋਈ ਹੜ੍ਹਾਂ ਦਾ ਹੋਵੇ, ਕੋਈ ਵੀ ਸਿੱਖ ਕੌਮ 'ਤੇ ਵਿਪਤਾ ਪੈਂਦੀ ਹੈ, ਉੱਥੇ ਮੂਹਰੇ ਆ ਕੇ ਸਾਡਾ ਸਾਥ ਦਿੰਦੇ ਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਅਤੇ ਬਾਕੀ ਸਾਰੀ ਕਵੰਟਰੀ ਦੀ ਸੰਗਤ ਜਿਹੜੀ ਅੱਜ ਇੱਥੇ ਪਹੁੰਚੀ ਹੈ, ਅਤੇ ਜਿਹੜੀ ਘਰਾਂ ਦੇ ਵਿੱਚ ਵੀ ਬੈਠੀ
ਪ੍ਰੋਗਰਾਮ ਸੁਣ ਰਹੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਉਹਦੇ ਬਾਅਦ ਆਪਾਂ ਜਾਣਦੇ ਹਾਂ ਵੀ ਸਾਹਿਬਜ਼ਾਦੇ ਮਰੰਡੇ ਤੋਂ ਬਾਅਦ ਫਿਰ ਫਤਿਹਗੜ੍ਹ ਸਾਹਿਬ ਜਾ ਕੇ ਕਿੱਦਾਂ ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਕਿੱਦਾਂ ਉਹ ਸ਼ਹੀਦੀ ਕਿਹਦੇ ਲਈ ਕੀਤੀ ਆ, ਆਪਣੇ ਸਾਰਿਆਂ ਲਈ। ਇਹ ਕੁਰਬਾਨੀ ਸਾਧ ਸੰਗਤ ਜੀ, ਆਪਾਂ ਜੇ ਇੱਥੇ ਇੱਦਾਂ ਇਸ ਰੂਪ ਦੇ ਵਿੱਚ ਹੋ ਸਕਦਾ ਆਪਾਂ ਨਾ ਹੁੰਦੇ, ਆਪਣਾ ਕੋਈ ਹੋਰੇ ਰੂਪ ਹੋਣਾ ਸੀ ਸਾਰਿਆਂ ਦਾ। ਸੋ ਇਹ ਜਿਹੜੀ ਕੁਰਬਾਨੀ ਬੱਚਿਆਂ ਦੀ ਆ, ਛੋਟੀਆਂ ਜਿੰਦਾਂ ਵੱਡੇ ਸਾਕੇ ਕਰ ਵਿਖਾਏ ਨੇ। 7 ਸਾਲ ਅਤੇ 9 ਸਾਲ ਦੀ ਉਮਰ ਦੇ ਵਿੱਚ ਬਾਕੀ ਸਾਡੇ ਵੀਰ ਨਵਦੀਪ ਹੋਣੀ ਆਪ ਨੂੰ ਇੰਗਲਿਸ਼ ਦੇ ਵਿੱਚ ਵੀ ਵਿਸਤਾਰ ਦੇ ਨਾਲ ਦੱਸਣਗੇ। ਸੋ ਜਿਹੜਾ ਅੱਜ ਪ੍ਰੋਗਰਾਮ ਲਿਖਿਆ ਉਹਦੇ ਵਿੱਚ ਸਾਡੇ ਸਾਰੇ ਨੌਜਵਾਨਾਂ ਦਾ, ਕਮੇਟੀ ਵਾਲਿਆਂ ਦਾ, ਸਿੱਖ ਚੈਨਲ ਦਾ ਅਤੇ ਸਾਡੇ ਜਗਰੂਪ ਸਿੰਘ ਦਾ, ਜਿਹੜੇ ਕਾਫੀ ਜ਼ਿਆਦਾ ਉਪਰਾਲਾ ਕਰਦੇ ਰਹਿੰਦੇ ਆ ਹਰੇਕ ਕੰਮ ਦੇ ਵਿੱਚ। ਦਾਸ ਦਾ ਵੀ ਬਹੁਤ ਸਾਥ ਦਿੰਦੇ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਆਈਆਂ ਹੋਈਆਂ ਸੰਗਤਾਂ ਦਾ ਸਾਰੀਆਂ ਦਾ ਧੰਨਵਾਦ। ਸੋ 5 ਆਪਾਂ ਜਕਾਰੇ ਛੱਡਣੇ ਆ, ਸ਼ੁਰੂਆਤ ਫੇਰ ਕਰਨੀ ਆ। ਸੋ 5 ਜਕਾਰੇ ਛੱਡ ਕੇ ਆਪਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਪ੍ਰੋਗਰਾਮ ਸਾਡੇ ਵਾਈਸ ਪ੍ਰਧਾਨ ਆਪ ਜੀ ਨੂੰ ਦੱਸਣਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਹੁਤ ਬਹੁਤ ਸਰਦਾਰ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਕੁਝ ਕੁ ਮਿੰਟਾਂ ਵਿੱਚ ਜੋ ਸੰਗਤਾਂ ਨਾਲ ਹਾਜ਼ਰੀ ਭਰੀ ਹੈ। ਸੋ ਹੁਣ ਜਿਹੜਾ ਪ੍ਰੋਗਰਾਮ ਆਰੰਭ ਹੋਊਗਾ, ਸਰਦਾਰ ਨਵਦੀਪ ਸਿੰਘ ਜੀ ਸਾਡੇ ਗੁਰੂ ਘਰ ਨਾਲ ਬੜੀਆਂ ਸੇਵਾਵਾਂ ਕਰਦੇ ਹਨ, ਜੋ ਖਾਲਸਾ ਕਾਲਜ ਹੋਰ ਵੀ ਬੜੇ ਚਿਰਾਂ ਦੇ ਜਿਹੜਾ ਹੈਗਾ ਬੱਚਿਆਂ ਵਾਸਤੇ ਪ੍ਰੋਗਰਾਮ ਇਹ ਲਿਖਦੇ ਹਨ। ਸੋ ਉਹ ਸਾਨੂੰ ਇੰਗਲਿਸ਼ ਦੇ ਵਿੱਚ ਜਿਹੜਾ ਹੈਗਾ 20-25 ਮਿੰਟ ਵਾਸਤੇ ਪ੍ਰੋਗਰਾਮ ਹੋਊਗਾ। ਉਸ ਤੋਂ ਬਾਅਦ ਸਾਡੇ ਕੋਲ ਕੀਰਤਨ ਜਥਾ ਭਾਈ ਜੱਗੀ, ਉਸ ਤੋਂ ਬਾਅਦ ਹਰਿਮੰਦਰ ਸਾਹਿਬ ਤੋਂ ਜਿਹੜਾ ਜਥਾ ਸਾਡੇ ਆਏ ਹੈਗੇ ਆ ਭਾਈ ਹਰਚਰਨ ਸਿੰਘ, ਉਹ ਪਹੁੰਚ ਰਹੇ ਹਨ। ਕਵੀਸ਼ਰ ਜਥਾ ਸਾਡੇ ਕੋਲ ਪੰਜਾਬ ਤੋਂ ਉਹਨਾਂ ਨੇ ਹੈਗਾ। ਫਿਰ ਸਾਡੇ ਬੱਚਿਆਂ ਨੇ ਜਿਹੜਾ ਹੈਗਾ ਪ੍ਰੋਗਰਾਮ ਕਰਨੇ ਹੈਗੇ ਆ, ਕਵਿਤਾ ਰਾਹੀਂ, ਕੀਰਤਨ ਰਾਹੀਂ। ਸਾਡੇ ਬੀਬੀ ਜੀ ਬਲਦੀਸ਼ ਕੌਰ, ਉਹਨਾਂ ਨੇ ਕਵਿਤਾ ਪੜ੍ਹਨੀ ਹੈ। ਸੋ ਇਸੇ ਤਰ੍ਹਾਂ ਜਿਹੜੇ ਹੈਗੇ ਆ ਪ੍ਰੋਗਰਾਮ ਸਾਰੀ ਰਾਤ ਜਿਹੜਾ ਹੈਗਾ ਇਹ ਚੱਲਣੇ ਹੈਗੇ ਆ ਅੰਮ੍ਰਿਤ ਵੇਲੇ ਤੱਕ। ਸਵੇਰੇ ਜਿਹੜੀ ਆਸਾ ਦੀ ਵਾਰ ਦਾ ਕੀਰਤਨ ਹੋਊਗਾ, ਉਸ ਤੋਂ ਬਾਅਦ 5 ਬਾਣੀਆਂ ਦਾ ਨਿਤਨੇਮ ਹੋਊਗਾ, ਉਸ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਜਿਹੜਾ ਇਹ ਪ੍ਰੋਗਰਾਮ ਸਮਾਪਤ ਕੀਤਾ ਜਾਊਗਾ। ਸੋ ਦਾਸ ਇੱਥੇ ਹੀ ਫਤਿਹ ਬੁਲਾਉਂਦਾ ਹੈ। ਸੋ ਸਰਦਾਰ ਨਵਦੀਪ ਸਿੰਘ ਸਾਨੂੰ ਅੱਗੇ ਜਿਹੜਾ ਹੈਗਾ ਇਤਿਹਾਸ ਸੁਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰੀ ਮਹਿਮਾ ਬਰਨ ਨ ਸਾਕਾਂ, ਤੂੰ ਠਾਕੁਰ ਊਚ ਭਗਵਾਨਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕਾਂ, ਤੂੰ ਠਾਕੁਰ ਊਚ ਭਗਵਾਨਾ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਭੂ ਨ ਛਾੜੈ ਖੇਤ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਭੂ ਨ ਛਾੜੈ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। So for the next 25-30 minutes, we will be sharing the story of the Chote Sahibzade and Mata Gujjar Kaur. And we will retrace the moments, the days that led to this night
which is the final night of the Sahibzade and Mata Gujar Kaur, before tomorrow morning they will go and obtain Shahidi. To start, I want you all to think about somebody in your life who is 7 years old and 9 years old. That could be your own sons, maybe they're of the age of 7 or 9, or maybe you have nephews aged 7 or 9, maybe you have grandchildren aged 7 or 9, or maybe you know somebody else, a friend who has children aged 7 and 9. So before we start, I want you to think of those people in your lives who is aged 7 and 9 and bring them to the front of your thoughts. Because throughout the next 30 minutes, I want you to imagine what the Sahibzade and Mataji went through and think about those 7-year-old and 9-year-old children that you can relate to in your life right now. To start this Sakhi, we need to start and understand the oath that was broken in Anandapur Sahib. For many, many months, Anandapur Sahib was under siege, which means no resources were going into Anandapur Sahib. Anandapur Sahib was surrounded by the Hindu hill chiefs and their armies and the Mughal forces. Circa 700 to 800,000 forces had surrounded the entirety of Anandapur Sahib. No food or water was going in and nobody was able to leave. The Mughal forces and the Hindu hill chief Rajas wanted to destroy the Guru, and they wanted to destroy Anandapur Sahib, but we don't have the time to understand why that was the case. But for now, just understand that this was the case. But they weren't able to breach the walls of Anandapur Sahib because the might of the Khalsa and Guru Gobind Singh Ji was so strong. So instead, they sat and they sieged Anandapur Sahib. For 8 months, they sat outside Anandapur Sahib, not allowing any food or water or resource to go inside. And the Khalsa was suffering for this. For so long, the Khalsa within the walls of Anandapur Sahib didn't receive any food, didn't receive any water, didn't receive any medication. And after so much suffering, the Khalsa turned to Guru Gobind Singh Ji and they begged Guruji, please can we leave? Because now, even the Hindu hill chief forces and the Mughal forces are not able to withstand the siege. They are dying themselves of malnutrition. They are unable to support the siege any longer. So they told false oaths and they said to the Khalsa that if you leave Anandapur Sahib, we promise you will not be harmed. Your women, your children and your forces will not be harmed. The Mughal forces swore on the Quran. The Hindu hill chiefs swore on their holy cow and they made their promises. And they said, if you leave Anandapur Sahib, you will not be harmed. And the Khalsa at that time, you must understand how much they were suffering. And when they brought this proposition forwards to Guru Gobind Singh Ji, Guru Gobind Singh Ji's advice was that we are not to leave and we will stay. And if we just stay a little while longer, then everything will be resolved. But you must understand the suffering. If we miss one meal, we begin to complain of hunger. If we miss a day of food, we say words like, we are starving. Understand how much the Khalsa was suffering. For 8 months no food, for 8 months no water, for 8 months no resources. And so the Khalsa begged Guruji, please can we leave? And the Guru always listens to his Sangat. Guru always puts his Sangat before himself. And upon the benti of the Sangat, Guru Gobind Singh Ji agreed to leave Anandapur Sahib. And as they left Anandapur Sahib, true and behold, Guru Gobind Singh Ji said, you will see these people that have given you these promises, you will see how strong their faith is. And as the Khalsa left Anandapur Sahib, the Mughal forces broke the promise they made on the Quran. The Hindu hill chief Rajas broke the promise that they made on their holy cow and they attacked the Khalsa from behind. So much took place during this attack, but we do not have the time to go into the details, so I urge you to do your research and understand the great sacrifices that was made by the Khalsa during the moment of leaving Anandapur Sahib. But I will take you to the part where after leaving Anandapur Sahib, the Khalsa reached the river Sarsa.
And it was at the Sarsa Nadi, the river Sarsa, that the Khalsa needed to cross this river. And this river was very deep, it was very dark, it was treacherous. The water was running very fast, it was very choppy. To enter this river was suicide, but the Khalsa had no choice, they had to cross this river. And as the Khalsa began to cross the river, many of the Sangat, along with the horses and the carriages and their wealth, were swept away by the river, men, women and children. But many of the Khalsa managed to cross the river. Guru Gobind Singh Ji and the Vadde Sahibzade went in one direction towards Chamakaur, and the Chote Sahibzade and Mata Gujjar Kaur went into a different direction. And I was at this place the Khalsa went into different directions and they were split. As Mata Gujjar Kaur and the Chote Sahibzade came out of the river Sarsa, they came across a person called Gangu Brahman, and we will start the story from here. Gangu Brahman was known to the house of the Guru. Gangu Brahman was somebody that was known to the house of the Guru, and he had stayed with the Guru before, and so Mataji knew who he was. And Gangu Brahman, he requested Mataji to come with him to his house in his pind, and that he would provide shelter and protection for Mataji, because everybody in the area knew that circa 700,000 forces of the Mughal Empire was after the Khalsa, they were after the Guru's family, and he knew that he could take them to his house and protect them. But Gangu's intentions were bad. His intentions were fueled with greed and self-interest. And because he knew of the Guru, he knew the wealth that the Guru had and what Mataji had. And he had seen that Mataji was carrying some wealth with her. Mataji and the Chote Sahibzade went back to Gangu's house in his pind. And that night, as Mataji and the Sahibzade rested for the first time since they left Anandpur Sahib, because like I said, so much happened between the Sahibzade and Mataji leaving Anandpur Sahib and getting to Gangu Brahman's house. They had the first moment to rest, and in that evening, the ill-intentioned Gangu Brahman stole Mataji's sack full of gold coins. And in the morning, when Mataji and the Sahibzade woke up, Gangu did not waste any time trying to cover his tracks. And he spoke to Mataji and he said, Mataji, this area is renowned for theft. A lot of items get stolen from people's houses in this area. So I want you to know this so that you can be responsible for your own belongings that you have brought with you into my home. I do not want to be blamed or held accountable for any of your belongings if they go missing. Mataji took a look around the room and she realized that her golden sack of coins were missing. And Mataji spoke to Gangu and she said, I noticed the gold coins are missing. Have you taken them? And what Gangu did the night before was he dug a hole like a rodent in his house and he buried the coins. And so in the morning when Mataji questioned Gangu, she said, Gangu, have you taken them? If you have, that's good, because you've probably hidden them so that they don't get stolen by anybody. And that's a really good thing you've done. And afterwards, you can return them to us when the time is right. Even in this moment, Mataji gave Gangu a chance to right his wrong. But Gangu did not have a kind heart and he reacted really badly. He was filled with rage. His ego would not let this go. And rather than owning up to his actions or even taking Mataji's opportunity and saying, yes, I've kept them and safe for you and I will return them. Instead, his ego turns to anger and he starts slandering Mataji and the Sahibzade, saying, this is how you repay me? After I've given you shelter in my home? The Mughal forces are after you, and if they find out that I am protecting you, my life is in danger, and you accuse me of stealing from you. Gangu reacted very badly. He started to scream and shout and make a lot of noise. He wanted to get the attention of the guards that was surveying the area. Mataji then told Gangu to quiet down, that the money is not important. But Gangu's ego was uncontrollable at this point. He went outside of his house and he started making more noise. To cut a long story very short, he informed the local guards at the garrison that Mataji and the Chote Sahibs are there in his home, and he handed them over to the Mughal forces.
In this moment, the Mughal forces, they immediately disarmed the Chote Sahibzade of their shastar. The Chote Sahibzade were chained, put into sacks like potatoes, tied up and thrown onto the back of a cart. Mataji was then also taken. Her hands were tied up, her feet were tied up. A hood was placed over her head so she couldn't see, and the hood was filled with chili peppers so that she was immediately being forced into pain. She was thrown into a sack, the sack was tied up and thrown onto the back of a cart, and they were then taken to Marinda, where the local prison was. In that prison, they were thrown into a dusty dark cell, just like the image you can see behind us. Mataji and the Sahibzade were separated. Mataji was immediately interrogated as to the whereabouts of Guru Gobind Singh Ji, because at this time the Battle of Chamkaur had happened, and as you know, that Guruji had left the Battle of Chamkaur, and so the Mughal forces were after Guru Gobind Singh Ji as well. So Mataji was being interrogated. The Chote 7 and 9-year-old Sahibzade were split from their grandmother. A message was sent to Wazir Khan. Wazir Khan was the governor of Sirhand, the local city. And Wazir Khan, upon knowing that the Sahibzade and Mataji were captured, immediately asked for Mataji and the Sahibzade to be transported to Sirhand. So from Marinda, the Sahibzade were put into a transportable iron cage, and they were transported to Sirhand. And on the way to Sirhand, news had broken out into the local community that the Guru's son and the Guru's mother had been captured. And so the streets were lined with people trying to get a glimpse of Mataji and the two young Sahibzade. So you can only imagine if our children were to be arrested by the police, how much they would be scared and full of fear, especially if they were to be separated from a loved one. But not the Sahibzade Sangat Ji. They were brave. They were the sons of Guru Gobind Singh Ji. And Kavi Santokh Singh Ji, who is the great Gursikh who captured the history of the Sikhs and written in Suraj Prakash all of our history, they write in their literature that the people that were watching the Chote Sahibzade and Mataji being transported to Sirhand in this transportable iron cage, that Mataji and the Sahibzade, they didn't have any fear in their eyes. They weren't sad. They weren't hanging their heads down. They were in Chardikla. They were standing upright, sitting, meditating, and the Chote Sahibzade were patrolling up and down in their iron cage like wild tigers. Such was their strength and such was their spirit. And it's this spirit which is the foundation of their strength. Upon arrival into Sirhand, what happened was, once again the Sahibzade and Mataji were separated. It is with great sadness that at this time the Sahibzade were tortured. The young 7 and 9-year-old Sahibzade were whipped and beaten, and Mataji was sent into a tower in isolation. Mataji was kept in a tower, at the top of a tower, and this tower was open at the top. It was open to the elements, the howling wind, the blowing breeze, the freezing cold temperatures, the damp mist and rain, all exposed to Mataji on this cold tower. And this cold tower is what we called the Thanda Burj, the freezing cold tower. And after the Sahibzade were beaten and whipped, they were returned to Mataji, and immediately Mataji embraced her young Sahibzade, and she could feel that they had been beaten. That night, as they were imprisoned, news had broken out to the local community, and there was a great Gursikh called Moti Ram Mehra, who we now refer to as Baba Moti Ram Mehra. He was a great Gursikh. He was a poor person living in the community. He was a servant. He didn't have many things. But when he found out that Guru's children and Mataji were imprisoned, he immediately made his way over. Wazir Khan had ordered for no food or water or resources to be provided to the Guru's family whilst they were imprisoned. Baba Moti Ram Mehra, he made his way to the guards, and he bribed and he gave all of the money he could find in his house to the guards just so he can get his way to this tower. And he took a warm milk and he gave that milk to Mataji and the Sahibzade. The Sahibzade looked at Mataji, and Mataji nodded with approval, and then the Sahibzade were about to drink the milk, but then they refused the milk and they said, Mataji, you are our elder, you are our beloved, you drink first.
Even after not eating for 8 months, not drinking for 8 months, the Sahibzade were beaten and tortured. Even in that moment when they thought they were in a place of some peace for even a few moments with Mataji and a Gursikh, even then their values of treating elder people with such high respect, they didn't lose those values, and they offered the milk to Mataji first. And they said, Mataji, if you don't drink the milk, we won't drink the milk. So Mataji was forced to drink that warm hot milk. And Mataji took some milk, and then the Sahibzade took the milk. After that, Baba Motim Ram Mehra had left, and then the Sahibzade went to sleep, but Mataji stayed awake all night in meditation. In the morning, when the Sahibzade woke up, their clothes were frozen. And the guard came to take the Sahibzade from Mataji, and Mataji protested because she knew they were beaten the day before. But the guard said, don't worry Mataji, today they are going to court, we're not going to torture them. And depending on how they are in court, then they will be brought back to you. Whilst this was happening, a meeting was taking place in the court of Wazir Khan. Wazir Khan was sitting with his priests and his nobles, and they were having a conversation, and they were strategizing of how they were going to deal with the children of Guru Gobind Singh Ji. After long discussion, their strategy produced the result that their ultimate victory would be if we can get the sons of Guru Gobind Singh Ji to accept Islam and to renounce Sikhi. That would be their ultimate goal and ultimate victory. So then they set on their path, and they were waiting for the Sahibzade to arrive. The Sahibzade were escorted to the front doors of the court, and these doors were very tall, up to the ceiling. And the guard at the court said to the Sahibzade that when you go inside, you are to bow to the Wazir. And you are to bow to the Wazir, and you are to say salam and greet him with respect. To make sure that they bowed down, the front doors of the court remained shut, and a small door which was inset in the large door was open, and this door was very small. So even the smallest of people would have to bend down really low to squeeze through this small hole to get into the court. But such was the spirit of the Sahibzade that they made sure that they went into this space with their feet first. They put their foot through first, they leant backwards, and with their body and heads upright, they walked into that court without any fear. And now you imagine the scene that was in this court. There were hundreds of people in this court. People from all over the Mughal Empire had now descended to Sirhand because they all knew that the Guru's children and Mata were in Sirhand, and they all wanted to see what would happen. Because for 30 years they've been trying to get a hold of Guru Gobind Singh Ji and his family. For 30 years Guruji they held defiant, they fought the Mughal forces, and now they had their chance to deal with the Guru's family. When they entered the court, Wazir Khan was there, Wazir Khan's Qazis were there, his priests. There were Mughal nobles, there were Mughal warlords, there were Mughal Nawabs and soldiers, hundreds of people in this big court, and 2 young 7 and 9-year-old boys standing in the middle. Can you imagine how frightened a 7-year-old and a 9-year-old would be to be in a room full of 100 men with bad intentions for them? All of the people in the court were talking amongst themselves, chatting, murmuring, and did not notice that the Sahibzade were there. But the Sahibzade were made of different stuff. They weren't going to wait to be greeted. The Sahibzade took their moment, and with a loud roar they said, Waheguru Ji Ka Khalsa, Waheguru Ji Ki Fateh. And everybody in the court went drop dead silent. Everybody in the court that was before speaking and shouting and talking about how they're going to deal with the Sahibzade, how they're going to deal with the mother of the Guru, they all went silent. And they were shocked. And they were awestruck at the bravery and the strength of these 2 young boys. But this was just the start, Sangat Ji, this was just the start of the bravery and the strength that these Chote Sahibzade will show all of the Mughals, and they will show all of the world. As soon as the Sahibzade said this loud, fearless Fateh, one of the guards in the court called Jani Khan, he immediately snapped at the Sahibzade and he said, watch your tongues, children. This is no place for your Fateh. This is not your Anandapur. This is the court of Wazir Khan. This is a Mughal court.
Don't bring your fateh here. Your father is dead. Did you know that? And so are your brothers. Your army has been destroyed. Your land has been destroyed. You have no more Anandpur Sahib. You have no more land. You have no more family. So no one is coming to save you. The only way you can save yourself is if you bow down to the great Wazir Khan. You say salam and you may save your lives. Baba Zorawar Singh Ji, 9 years old, hears this instruction from this Jani Khan. And without any fear, Baba Zorawar Singh Ji replies. He said, do you know who our father is? Our father is Guru Gobind Singh Ji. He is the true Guru. He cannot be killed. Just like you fire arrows into the sky and you cannot kill the sky, you cannot kill our father. Just like you try to capture the rays of the sun, to capture the sunlight in your hand, and you cannot catch sunlight, our father cannot be caught. There isn't a weapon made that can kill our father. There isn't a person born that can kill our father. Our father is Guru Gobind Singh Ji. He is the true Guru and he is untouchable. This is the jawab that a 9-year-old Baba Zorawar Singh Ji gave to a room full of 200 men, warlords, soldiers, nobles, priests, wazirs, without any fear. And he shut them all up. In that moment, Baba Zorawar Singh Ji then says to Jani Khan, he said, you want us to bow down to Wazir Khan? And then Baba Zorawar Singh Ji looks at Wazir Khan and he said, Wazir Khan, you are an oath breaker. You swore on the Quran and you told a lie and you broke that oath. You have no faith, you have no honor. You are tyrannical. You killed unarmed men. You killed women and children when we left Anandpur Sahib. You have no honor and you want me to bow down to you who has no honor? I bow down to Guru Gobind Singh Ji, the true Guru, who is full of honor, who is beyond honor, who is beyond time and life and death. That's who I bow down to. And my head has already been bowed down to the Guru, and my head will bow down to nobody else. This was the jawab that 9-year-old Baba Zorawar Singh Ji gave. In that moment, remember, he was beaten and tortured the day before. No food, no water, just some warm milk the night before. And still so much bravery, so much strength, so much values, even in the hardest of times. Tan Baba Zorawar Singh Ji. Everybody was shocked. And in that moment, all of those people in the court, they started talking amongst themselves. They started saying things like, well, they're just children. They've still got their milk teeth. They've still got their baby teeth. All of their new teeth aren't even out yet. What do they know of politics? They haven't actually committed any crimes. They haven't killed any of our soldiers. We've got enmity against their father. He is the one that's led all the attacks on our forces. They have not done anything. They are innocent. They shouldn't even be here. Now I'm going to introduce you to another character, and his name is Suchanand, but we refer to him as a Chutanand. He was a member of the Mughal, of Wazir Khan's court. And he could start to hear the court saying these things, these righteous things, truth. Because the Shorty said that they were innocent. They hadn't killed anybody. They hadn't fought in any of the battles and killed any of the Mughal forces. But Suchanand, the evil Suchanand, immediately silenced the truth of the Sahibzade. And Suchanand had a personal hatred and enmity with the Guru. Because previously Suchanand wanted the marriage proposal of his daughter with Baba Ajit Singh Ji, Guru Gobind Singh Ji's eldest son. But Guru Gobind Singh Ji refused this marriage proposal because Suchanand did not have the values to join the Khalsa Panth. Suchanand was an evil person. And ultimately Guru Gobind Singh Ji knew that Baba Ajit Singh Ji had a different hukum in their life. That their hukum was to become shaheed fighting in the battle of Chamkor, and that Gristi Jeevan was not for them. But Suchanand, his ego could not take this. So he had a personal hatred for Guru Gobind Singh Ji. So as soon as the court member started to say a few things positively in favor of the Sahibzade, he immediately silenced this truth. And he immediately started saying to the entire court, look at these insolent children. Look how they talk. They have no respect for this court. They have no respect for the Wazir. These children are not children, they are snakes. They are the sons of that rebel, Gobind Singh, and he has tormented us for 30 years. Don't forget, he's saying to all the nobles and the people, don't forget, for 30 years you have had sleepless nights. You couldn't go to sleep because you knew Guru Gobind Singh Ji is out there with the Khalsa, and he will come and he will destroy your armies. And he has killed hundreds and thousands of your soldiers. These are his snakes.
this is how Suchanand was talking in that court. And he said, if we don't deal with these snakes, one day they will bite us too. And after this was the end of day one in the court of Wazir Khan, and the Chote Sahibzade were returned to the Thanda Burj as the evening drew with Mata Gujar Kaur. Mataji embraced the children as they returned to the Thanda Burj. And Baba Motira Mehra again made his way to the top of the tower. This time, Baba Motira Mehra, he sold all of the belongings in his house. He sold his pande, he sold his furniture, and he gave it all away to the guards, just so he could get past all of the guards to bring the warm milk to the Sahibzade and Mataji. That evening, Mataji sat down with the Sahibzade, and again, they did not cry, they did not show any sort of despair, and Mataji told the Chote Sahibzade about the great sacrifice of their grandfather, Sri Guru Tegh Bahadur Ji, Mata Gujar Ji's husband. And she told them the Sakhi of how Guru Tegh Bahadur Ji went to Delhi and he gave his life to uphold faith, to uphold truth. And she strengthened them with this history. And this is exactly how we should be strengthening our children, Sangat Ji, by sharing this history. Now day 3, the following day, which equates to the 12th of Bo, 1704, which is today, the 27th of December. The following morning, the Sahibzade, again they woke up, they'd done their routine, they tied up the male, they'd done their simran, the nitran, the part, and this time they were taken away. And Sangat Ji, unfortunately on this day, the Sahibzade were brutally tortured. They were whipped with mulberry branches. These branches are very thin and sharp. And they were whipped. Flesh was removed from their bodies, from their backs. Their soft skin was torn apart, blood was shed. The hands were doused in flammable liquid and their hands were burnt and set on fire. 7 and 9 years old, Sangat Ji. Remember those relatives I asked you to think about who were 7 and 9 in your life? Being whipped, having their hands burnt. And then, most devastatingly of all, the Sahibzade were tied to a pipal tree and they were stoned. Not by throwing the stones, but with slingshots, Sangat Ji. They had stones slingshot at their bare bodies. And it is written that in this encounter, Baba Zorawar Singh Ji's eye is severely damaged by a stone. They are 7 years old and 9 years old, Sangat Ji, and they are brutally tortured by this tyrannical empire. Because they want to break the spirit of the Sahibzade. They remembered how strong-willed the Sahibzade were in the court the night before, so they are now trying everything and anything to break their spirit. So they are torturing them on this day. And with beaten bodies and with blood-stained clothes, they are sent to the court of Wazir Khan after brutal torture. But the Sangat Ji, the torture had no effect on these brave warriors. Rather than limping into the court and feeling sorry for themselves because of their wounds, they walked into the court and they said, Vaheguru Ji ka Khalsa, Vaheguru Ji ki Fateh. Once again they roared the Fateh and they silenced everybody in the court. Immediately Suchanand, the evil Suchanand, like a prosecutor in the court, he starts to narrate to everybody in the court. He starts saying, look at these children, they have no respect for the nobles, they have no respect for the Wazir. Even after being beaten, they still have no respect. They still have not learned their lesson. They have no respect for you, Wazir Ji, they have no respect for the nobles in this court, and they have no respect for the laws of this court. He said they have no fear even after torture. They have no fear even after being threatened. Imagine, and they are children. Imagine what they will do when they become older. So Suchanand is spewing all of this hatred. And after hearing this, finally the Wazir speaks. And the Wazir speaks for the first time and he says, dear children, I say this to you sincerely, listen to my words. Your father is dead. He has died in the battle. Your brothers are dead. They also died in the battle of Jamgor. Your army is dead. The Khalsa is finished. Anandpur has been sieged. You have nothing left. No one is coming to save you. They are 7 and 9 years old. Wazir Khan continues to the children, accept the deen.
accept the Sharia, accept Islam. You will be given land, you will be given titles, you will be given horses, elephants, you will be married to the most beautiful royal princesses. You will become princes and kings in our kingdom. And the great emperor Aurangzeb, he will keep you very close to him. Wazir Khan had realized that even after torturing and threatening the Sahibzade with physical abuse, he knew that this would have no effect on them. So he now is trying to bribe them. Sangat ji, we bribe children with YouTube. We bribe them with phones and media and chocolates and sweets. The Sahibzade is being given the whole kingdom, 7 and 9 years old. He's saying you can have the whole kingdom, just accept Islam and forget your father and forget Sikhi. Baba Zorawar Singh Ji speaks. Baba Zorawar Singh Ji at this point now, he looks at Baba Fateh Singh Ji, his younger brother. He looks Baba Fateh Singh Ji right in the eyes and he says to his younger brother, he said, "Dear brother, it seems like our time has now come. They have beaten us and we did not waver. They threatened to take us away from Mataji and we did not waver. Now he is bribing us and we still haven't wavered. He is running out of options, my young brother. But if he is running out of options, it means our time is coming close. And our time to defend our faith is coming. And just like our Dadaji, Guru Tegh Bahadur Ji, Baba Zorawar was saying this to his younger brother, just like Dadaji didn't waver in Delhi, dear brother, our time is coming. So before our time comes, dear brother, I want you to speak up and tell me what's inside your heart, because you haven't spoken yet. And 7 years old, Baba Fateh Singh Ji gives this response in the court of Wazir Khan to all of the nobles, the warlords, the soldiers and the qazis. Baba Fateh Singh Ji at the age of 7, he says to his older brother, just like those before us, brother, stood up for our faith, we will do the same. Death is acceptable to me, brother, but giving up our faith is not acceptable. We will leave an example for future generations, for future brothers and future sisters and future children of our age, so that they know what to do if ever in a situation where the options are to give up your faith or to die for your faith. We will set that example today. Baba Fateh Singh Ji then says that this body is just a vessel. What we truly are is our soul inside of this body. So what if we lose the body? And he goes on to say that people sell their souls for materialistic goods so they can live for a few more days. But ultimately, we are all going to die. At the age of 7, Baba Fateh Singh Ji had this education. It is the education of the Sahibzade that gave them the spirit of Sikhi, and it is the spirit of Sikhi that made them stand up to all of these tyrants in their own court, without fear, without hesitation. And hearing this, the final thing Baba Fateh Singh says is to his brother, he said, brother, it is better to die with the dharam, with faith, than to live without faith. And Baba Zorawar Singh Ji gets so happy to hear this from his younger brother. And he is even more boosted. And he then turns to Wazir Khan, he says, hey Subbiya, listen up now. He goes, we beat our shoes on your Sharia. We beat our shoes on your Islam. We beat our shoes on all of the bribes that you offer us, on your horses, on your elephants, on your princesses, on your houses, on your lands, on your titles. Anything you have to offer, we greet it with our shoes. And Baba Zorawar Singh Ji then says to the Subba Sirhand Wazir Khan, he then says to him, he said, we have a tradition in our lineage. And he said, Hamre ban sarit im ai, sis det par dharm na jai, tumri jara ukharan het, hum nahe dar pahenge sir det. He says to Wazir Khan, this is our tradition. This is what we do for a living. We sacrifice ourselves for a living. Have you not read the history
of Sikhi? Do you not know about my great-great-grandfather Guru Arjan Dev Ji, who sat on the Tatti Tavi and died but wouldn't give up his faith? Do you not know about my grandfather Guru Tegh Bahadur Ji, who went to Delhi and died on the requests of the Kashmiri Pandits when the Hindu Taram was being attacked by the Mughal forces, and then the Sikh Guru gave his life to defend faith? Do you not remember that? This is in our blood, Wazir Khan. What are you offering us? We are not afraid, we are not threatened, we will happily give up our head. You may take our life, but you'll never take our faith. You will never take our Taram. You will never take our Sikhi. You can kill us, but you cannot kill our Sikhi. Baba Fateh Singh Ji then hears this, and he says to Wazir Khan, he said, our sacrifice will fuel the fire that will burn your kingdom. Now Baba Fateh Singh Ji is now going to tell Wazir Khan what is going to happen. He is telling the future now. Our sacrifice is going to be the fuel that's going to burn this land. This Sirhand, where you sit now with such pride and your rule of tyranny, this land will burn, you will burn, your court will burn, your people will burn, and the fire that will be the fuel that will fuel that fire will be our sacrifice. You are going to fuel it by sacrificing us. There will be a Nishan Sahib in this very court, and generations of Sikhs from around the world for many, many centuries will get together here in Sirhand, and they will remember this sacrifice, and they will be inspired, and more Baba Fateh Singhs and more Baba Zorawar Singhs will be born again and again and again and again because of the sacrifice you are going to bestow upon us. Listening to the brave 9-year-old and 7-year-old Sahibzade, Wazir Khan is defeated. He is mentally defeated. He doesn't know what to say, he doesn't know what to do. And in that moment, the only thing he can say is to give the order, to give the fatwa that the Sahibzade are to be executed. They cannot be bribed, they cannot be threatened with physical abuse. So Wazir Khan loses. He loses the battle with the Sahibzade. He is defeated and he orders the execution of the Sahibzade. They then turn to Sher Muhammad Khan. Sher Muhammad Khan is a Nawab of the Mughal forces. He is a warrior and he has a battalion of his own. They say to Sher Muhammad Khan, you are given the duty to execute the Sahibzade. And Sher Muhammad Khan has been in the court for 3 days listening to the Sahibzade. And Sher Muhammad Khan, he was the Nawab of Malair Kotla, and his brothers had just died in the Battle of Jamkor, fighting against the Khalsa. And Wazir Khan said to Sher Muhammad Khan, he said, your brothers were killed in the Battle of Jamkor just a few days ago. We now have the sons of the Guru Gobind Singh Ji. This is your moment to get revenge. Kill the Sahibzade, have your revenge, revenge your brothers. And Sher Muhammad Khan, at this moment in time, he chooses the path of righteousness. He says to the Wazir, no, I'm not going to do this. He said, you are right, my brothers were killed in the Battle of Jamkor just a few days ago. And yes, I have enmity with Guru Gobind Singh Ji. And one day I will face the Guru on the battlefield in war, and I will get my revenge. But I do not have any enmity with the innocent children. And killing these innocent children is not an act of honor. It will bring disgrace to me and it will bring disgrace to my family. So I will not do this. And he then gets up and he goes to leave the court. And as he is leaving, he remembers the words of Baba Fateh Singh about this is going to be the end of your rule, Wazir Khan. If you sacrifice us, you will be finished. And Sher Muhammad Khan reinforces the message. He turns to the Wazir Khan and he says, what the Sahibzade have said is true. He said, Wazir Khan, is sach bol ke hateya. I'm asking you to reconsider the fatwa, reconsider the order you have given to execute the Sahibzade. Otherwise, this will be the end of you. And then Sher Muhammad Khan leaves the court. Before Wazir Khan can even contemplate on the words of Sher Muhammad Khan, the Chutha Sucha Nand speaks up very quickly.
Because he can see Wazir Khan is thinking maybe he's going to say no, because Suchanand wanted to execute the Sahibzade because of his hatred for Guru Gobind Singh Ji. And he really quickly asks the Sahibzade, really quickly, before Wazir Khan can say anything, he said to the Sahibzade, what if we were to change the fatwa? What if we were to change this announcement and retake back the orders of execution? What will you do if we let you go free? And at that moment in time, brave Baba Zorawar Singh Ji says, without any hesitation, he didn't even need to think about it. Like a politician would think of all the different ways of what's good for me, what's bad for me. Just the truth. Baba Zorawar Singh Ji said, if you let us go today, we will return to our home, we will raise our army, we will come back to Sirhand, and we will destroy you, and we will destroy your tyrannical empire. And Suchanand got happy hearing this, and he looked at everybody and said, you see, these children are very dangerous, and if we don't execute them, they will come back and execute you, and they will destroy this Mughal empire. And so in that moment, Wazir Khan then said that the Sahibzade tomorrow will be executed, they will be bricked alive, and then they will be killed. Upon hearing this announcement, one would normally be very scared. Now, I don't know if you've seen any of those videos of those people who are serving death row in America, and when they're given the death penalty, you see normal human beings, how they react when they're given the death penalty. They start to shake, they start to cry, they start to call out for their family, they start to call out for their mothers when they're given the death penalty, but not the Sahibzade. The Sahibzade were unaffected, no fear and no despair. And then they return to Mata Gujjar Kaur. And they go back to Mataji in the Thanda Burj, and they tell Mataji everything. They tell Mataji what happened in the court, they tell them what the Wazir said, and they tell Mataji what they said. And that the ultimate outcome is that we are to be executed tomorrow. Mataji did not get upset with the Sahibzade to say, why did you say that? You will be executed now. Mataji embraced the Sahibzade. Mataji was proud of the Sahibzade. And Mataji said, you have kept the tradition of our house alive. I am very proud of you. Your grandfather would be proud of you. Your great-great-grandfather would be proud of you. Your father is proud of you. Well done, putters. I am very proud of you, my grandchildren, what you did today. How many of us would say that to our children if they were faced with the choice of death? Would we encourage them to go down that route? That evening, Motira Mehra, Baba Motira Mehra, comes to see the Sahibzade and Mataji for the final time. But he has nothing left to give. He's already given his money, he's already given his belongings to the gods, just so he can bring the warm milk. So that evening, he signs over the deeds of his house to one of the gods, so that the gods can let him go and take the warm milk to the Sahibzade and Mataji. He is now homeless. He has an 80-year-old mother, a wife and an 8-year-old son. All four of them are now homeless, just so that they can bring the warm milk to the Sahibzade. But for Baba Motira Mehra and his family, this is a very, very small price to pay to serve the Guru's family. That night, Mata Gujjar Kaur tells the Sahibzade the story of the Sahibzade's great-great-grandfather, Tan Guru Arjan Dev Ji, and she recites the story of their Shahidi. And that night the Sahibzade go to sleep, but Mataji stays awake in meditation, embracing the Sahibzade, and she doesn't sleep. Now the morning arrives, the gods come to take the Sahibzade, and everybody knows that the Sahibzade are going to be executed today. The God says to the Sahibzade and to Mataji, Mataji, Aakhri bari yahan, this is the last chance. If you want to save your grandchildren, tell them to forget this path of Sikhi, forget their father, accept Islam, and you can save your grandchildren. And Mataji then embraces her pote, her grandchildren. She embraces her pote, and she says her final instructions. She says, go and join your grandfather. Go and join your great-great-grandfather.
Be the torch of light in this time of darkness, children. Show the grandchildren of the future how to behave. They do their final namaskar to Mataji. They bula fateh. Mataji blesses them. She puts her hands on their heads and they leave Mataji for the final time. The Sahibzade then go to the place where they are to be executed. And the Vizier then says again, you still have time. Accept Islam, accept the Deen, accept Sharia. Give up your faith, give up your Guru, give up your Sikhi. Save yourself. The Sahibzade refused. Now they are looking for an executioner. Just like Sher Muhammad Khan had refused, the Vizier is struggling to find an executioner because deep down in the hearts of everybody in Sirhand, they know that this is not righteous. Killing 2 innocent children is not an act of righteousness. None of the brave warriors were willing to come forward because even the soul in these evil people is telling them this is not right. So what does the Vizier do then? He goes and sends instruction to the prisons and he said, find the most evil, the most rotten prisoners in this kingdom and offer them their freedom. Offer them riches, offer them jobs and titles within the Mughal forces if they carry out the execution of the Sahibzade. Because anybody with an ounce of compassion, with an ounce of righteousness would know that this is not right and they would not come forward. And so they find 2 very ugly, very fat, very horrible people. And these people, they are in prison for murder and many heinous crimes. And the Vizier offers them a pardon. He said, you will be free from prison, you will be given a home, you will be given money, and you will be given a title in the ranks of the Mughal forces if you execute the Sahibzade. And they come forward and they accept the proposal. And it just so happens to be, Sankatji, that these 2 people were the nephews of the same executioner that performed the evil execution of Sri Guru Tegh Bahadur Ji in Delhi. These 2 people come forward and the order is re-announced that the Sahibzade are to be bricked alive. And once they are bricked alive, then they are to be killed. The Sahibzade stand side by side and the executioners start building the wall. They start making the cement, they're putting the cement down and they're putting the bricks down one by one around the Sahibzade. And as soon as that first brick gets laid, Sankatji, what do the Sahibzade do? They do not cry. They do not get filled with sadness. They do not call out for their mom. They do not call out for their dad. They do not call out for their Bibiji. What do? They start reciting Sri Japji Sahib da Path. Ik Oankar Satnam Karta Purkh Nirpo Nirvair Akal Murat Ajuni Se Pangur Prasad Jap Ad Sach Jugad Sach Happy Sach Nanak Hosi Pi Sach. They are filled with the love of Vaheguru. They are filled with the love of the true Guru, their father, Guru Gobind Singh Ji. They are not scared because they have this Bani inside them. Because they've been reading it for 7 and 9 years. Because they've been practicing Sikhi for 7 and 9 years. That's why when they came across their biggest challenge, they were able to succeed because they were practicing Sikhi. And then Sikhi saved them. They start reading the Japji Sahib and the brick wall is getting higher and higher. And Sangat Ji is going to get quite sad now. The brick gets towards their knees and the wall is being built straight. To keep the wall straight, the bricks will need to be broken. Otherwise the bricks will need to come out because of the kneecaps or protruding of the Sahibzade. The executioner starts to chip away at the brick to make space for the Sahibzade's kneecaps. And the evil Qazi who was standing and watching, he said to the executioner, he said, Khamosh! Do not chip the brick. The brick belongs to the Mughal Empire. The wall you are building is part of the infrastructure of the Mughal Empire. Don't you dare weaken that brick. That brick belongs to the Mughal Empire. If you need to, you can break the kneecaps of the Sahibzade.
And the executioner removes the kneecaps of the Sahibzade, and he brutally breaks the kneecaps of the Sahibzade to keep his wall straight. But the Japji Sahib continues, Sangat Ji. The Sahibzade did not scream, they did not say anything in anguish, they continued to do the Japji Sahib part. The wall continues to get built, Sangat Ji. The wall is now above the height of Baba Zorawar Singh Ji, the elder Sahibzada. And now both the Sahibzade are consumed by the wall, and then the executioner finishes the wall, and they are now completely buried in this wall. Oxygen levels are very low, but you can still hear the Japji Sahib vibrating from within inside the walls. The Japji Sahib finishes and there is silence. All of a sudden the wall begins to vibrate and shake. And in that moment the wall breaks, it begins to crack and it falls. And the wall falls and the Sahibzade fall onto the pile of the bricks. The Sahibzade have now been starved of oxygen. They are barely alive, they are barely conscious. You can just see their bodies vibrating, but their eyes are closed and they are not speaking, and you cannot see them breathing. The executions at this moment, Sangat Ji, are ordered to pick up the daggers. They are ordered to pick up the daggers and to kill the Sahibzade. At this moment in time, the executions are now shaking. They pick up the daggers and they are shaking, and they are told again to execute the Sahibzade. The executioners then, with their, like I said, they were big, fat, ugly executioners. They go over to the Sahibzade. They put their knees on the backs of the Sahibzade. With all their weight, they lift the Sahibzade. And the Sahibzade have their throats slit from ear to ear. The Sahibzade begin to bleed out, and it's written in Bansavali Nama that Baba Zorawar Singh Ji, he bled out in 2.5 minutes and he died. But Baba Fateh Singh Ji, 7 years old, Sangat Ji, Baba Fateh Singh Ji kept kicking and bleeding for 12 minutes. For 12 minutes, Baba Fateh Singh Ji continued to bleed and kick until their beautiful body stopped kicking and was at peace, and they became shaheed. At that moment in time, I've already taken up a lot of time, so I'm going to have to skip a lot of details now. But there was a great Gursikh called Todarmal who took duty of performing the funeral rites of the Sahibzade. And to perform this funeral, he had to buy the land of the Vizier to perform the funeral, because the Vizier wanted to throw the bodies of the Sahibzade into the jungle. The Sahibzade's bodies at this point were totally decapitated. The Sahibzade's heads were hacked, and the heads were removed from the bodies were thrown into the jungle, and the heads were going to be paraded around the Mughal Empire to show that we have got the heads of the Sahibzade of the great Guru Gobind Singh Ji. But Todarmal, he was a very wealthy businessman, and through his connections in his businesses in the Mughal Empire, he was able to make a deal with the Mughals so that he could perform the funeral of the Sahibzade. But to do so, they said, you have to buy the land. He said, what is the price of the land? They said to Todarmal, they said, the price of the land is whatever land you can cover with your gold coins, that is the land you will have to perform the funeral. Todarmal starts to put the coins out on the floor to cover the land so he can do the funeral rites. And he was putting them down as a circle, and the Vizier said, no, don't put them down as a circle, stand them upright, so that they stand like this. So the surface area of the coin is very small, which means he has to give a lot more coins to purchase the land. Sangat Ji, he laid down at that moment in time 7,800 gold coins to buy enough land to do the funeral of the Sahibzade. That equated to 10.8 million rupees 400 years ago. Now if you go home today and Google what does 10.8 million rupees equate to in this day and age, you will understand the qeemat, the price of that land. But to Todarmal, that was priceless.
to be able to perform the funeral rites of the Guru's children was priceless, and he gave away all of his wealth to buy that land and perform the funeral rites. Todramal, after securing the land, went with Baba Motiram Mehra to go and see Mata Gujjar Kaur in the tower, because she is still there, Sangat Ji. The Sahibzada's Bibi Ji is still waiting. What's happened to my grandchildren? She doesn't know. And with a heavy heart, Todramal and Baba Motiram Mehra break the news that the Sahibzade Shaheed Mata Ji or Shaheed ho chuke. And Mata Ji, in that moment, she doesn't cry. She doesn't scream, Sangat Ji. We've all been to funerals. We've heard how dark and how scary funerals can be on hearing bad news. Sangat Ji, she's just heard that her 7 and 9-year-old grandchildren, her grandsons, have been buried alive, then they've had their slits throat and they've bled out, and then they've had their heads decapitated. She didn't cry, she didn't scream, she didn't wail. She took a deep breath and she started doing Japji Sahib Path. Sangat Ji, Japji Sahib Path is so important. I cannot stress this enough. Please read the part. Please learn it off by heart, so if we are ever in a situation where we need Japji Sahib to save our lives, that we're able to turn to Japji Sahib. Mataji starts to recite the Japji Sahib, and when she finishes the Japji Sahib, she breathes her last breath and she escalates to Sachkhand. Todramal then takes Mataji's body along with the Sahibzade's body, and he performs the funeral rites. Baba Motiram Mehra, afterwards, the Wazir finds out he was bringing milk to the Sahibzade, and when he had given instructions that no food or water was to be provided to the Sahibzade, he then calls Baba Motiram's family to the court themselves. 80-year-old grandmother, Baba Motiram Mehra, his wife and his 8-year-old son, and he says, "You have been arrested because there has been an allegation that you were providing warm milk for the Sahibzade and Mataji when instructions were given that nothing was to be provided to them." Baba Motiram doesn't lie. He says, "Yes, that's true, Wazir Khan. I did it, and I will do it again and again and again and again." And without any fear, he stood up to the Wazir Khan. Inspired by the spirit of the Sahibzade, he spoke out to the Wazir Khan. You can see, Sangat Ji, the effect that this is having now. From a moment where Wazir Khan was the most feared man in Sirhand, now you have the local Sangat speaking up to him, calling out his injustice. But Baba Motiram's family was brutally executed for this. Baba Motiram says in the court, he said to Wazir Khan, he said, "My father is by Hara Singh, and he went to Anandpur Sahib to meet Guru Gobind Singh Ji one day, and he took Amrit, he joined the Khalsa Panth, and he became Shaheed in the battle of Anandpur. My Chacha Ji is by Himmat Singh of the Panj Pyare. That's my Chacha Ji. And he became Shaheed just a few days ago in the battle of Chamakor. So I'm not afraid to tell you that I, with all my heart, yes, I gave milk to the Sahibzade and Mataji, and yes, I would do it again, and I am not scared of you, and I'm not scared of your tyrannical rule or your Mughal empire." And Wazir Khan was so infuriated, he sent the whole family to the oil mill where they grind the seeds to produce sunflower oil. And the whole family were sent, they were thrown into the mill, and their bodies were made into paste. And Baba Motiram Mehra first saw his 80-year-old grandmother crushed into paste. Then he saw his 8-year-old son crushed into paste. And then he saw his wife crushed into paste. And last of all, he was crushed into paste. And they became Shaheed. For what? For bringing warm milk to an innocent family. Ultimately then, Sangat Ji, I'm going to finish here. 6 years later, in 1704, so when Guru Gobind Singh Ji found out about this story of the Sahibzade had become Shaheed and Mataji had gone to Sachkhand, Guru Gobind Singh Ji, where they were, they took their tir and they plucked a weed out of the ground. And they said to the Sangat that was with them, they said, "Sangat, just as I have plucked this weed out of the ground and lifted this weed from its roots out of the ground, the roots of the Mughal Empire have now been lifted out of the ground through the sacrifice of the Chote Sahibzade." And lo and behold, 6 years later,
Akali Baba Binod Singh Ji, the first Jathedar of the Akali Nahang Buddha Singh Jatha, along with Akali Baba Banda Singh Bahadur, these two warrior leaders took an army to Sirhand 6 years later, and they destroyed the whole city of Sirhand. They brought it down to rubble, they brought it down to ashes. Wazir Khan was captured, Wazir Khan was beheaded, Sucha Nand was captured. He was tied by a rope to the back of a horse and paraded around the whole city, and every house that he went to, people beat him on the head with their shoes and their juttiya because of how tyrannical that person was, and he died from all of their beatings. And ultimately the Sahibzade's words had come to fruition. The truth that they said in that moment, they gave Wazir Khan and the entire Mughal Empire an opportunity to save themselves. When Wazir Khan was saying to the Sahibzade, children, save yourself, this is your opportunity, I will hurt you, I will kill you, I will give you all these things, save yourself. What they didn't realize was that actually Maharaj was giving Wazir Khan the opportunity to save himself. And through the voices of the Sahibzade, they were telling Wazir Khan, you need to focus on yourself, you need to focus on your family, on the people of your empire, because if you sacrifice us, your empire will fall and you will die. And 6 years later, Baba Binod Singh from the Akali Buddha Dal, Nahang Singh Jatha and Baba Banda Singh Bahadur came and they destroyed Wazir Khan and they destroyed Sirhand and they got the revenge. And forever we will remember the great sacrifice of the Chote Sahibzade, the great sacrifice of Mata Gujjar Kaur. And the main lessons to remember, Sangat Ji, is that in that moment when they were faced with challenge, the Sikhi that they had been practicing for a decade came to their help. The Japji Sahib that they were reading every single day for years and years and years, that they had off by heart, came to give them support. And Mataji, as the loving grandmother, she loved her grandsons, just like any grandmother in this room today loves her grandchildren. But she did what was right. And that is the lesson, Sangat Ji, to always do what is right. And if we haven't got the bravery or the strength to do what is right, let's ask the great Guru for the strength and for the bravery. Because just like the Guru gave strength and bravery to Mataji and the Chote Sahibzade, we are all the family of the Guru. All the mothers in this room, you are the mothers of Guru Gobind Singh Ji. All the children in this room, you are the children of Guru Gobind Singh Ji. Because Guru Gobind Singh Ji is not upset that he sacrificed his family, because we are alive. Guru Gobind Singh Ji said, "Char moye ta kya hua, jeevat kai hazar." He said, so what if I've lost 4 sons? Here are all my sons and daughters. Hundreds and thousands of my sons and daughters. So now I need to finish here. Sorry for taking extra time. Thank you for listening. Please take away just this, Sangat Ji. Get closer to your Guru. Your Guru is great. Sikhi is the only truth in this world. Nothing's going to go with you. Only Sikhi. Only the values, anything that you've done of righteousness in this world is going to go with you. Everything else is going to be left here. Please get closer to your Guru. And please remember the Sahibzade during these cold winter nights. If I've said anything incorrect, please forgive me. Please bless me that I may become more learned and provide more Katha in the future. May Maharaj bless us all with Gur Sikhi. Vaheguru Ji Ka Khalsa, Vaheguru Ji Ki Fateh. ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਰਦਾਰ ਨਵਦੀਪ ਸਿੰਘ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਵਿੱਚ ਗੁਰ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਿਹੜਾ ਸੰਗਤਾਂ ਨੂੰ ਇੰਗਲਿਸ਼ ਦੇ ਵਿੱਚ ਸਰਵਣ ਕਰਵਾਇਆ। ਬਹੁਤ ਬਹੁਤ ਧੰਨਵਾਦ ਕਿਹਾ ਜਾਂਦਾ ਹੈ। ਸੋ ਹੁਣ ਸਾਡੇ ਕੋਲ ਸਾਡੇ ਬੜੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਜੱਗੀ ਅਤੇ ਉਹਨਾਂ ਦੇ ਨਾਲ ਭਾਈ ਗੁਰਜੰਟ ਸਿੰਘ ਤੇ ਨਾਲ ਹੀ ਉਹਨਾਂ ਦੇ ਭਾਈ ਅਮਰੀਕ ਸਿੰਘ, ਜਿਹੜਾ ਜਥਾ ਪੂਰਾ ਹੀ ਪਹੁੰਚਿਆ ਹੈਗਾ। ਉਹਨਾਂ ਨੇ ਅੱਧੇ ਘੰਟੇ ਵਾਸਤੇ ਜੋ ਸੰਗਤਾਂ ਨੂੰ ਕੀਰਤਨ ਨਾਲ ਨਿਹਾਲ ਕਰਨਗੇ। ਸੋ ਜ਼ਰੂਰ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਇਸੇ ਤਰ੍ਹਾਂ ਸੱਜ ਕੇ ਰਹਿਣਾ ਹੈ। ਜ਼ਰੂਰ ਥੋੜ੍ਹੀ ਠੰਡ ਹੈਗੀ ਆ, ਪਰ ਜੇ ਅਸੀਂ ਸੋਚ ਕੇ ਦੇਖੀਏ ਉਹ ਸਮਾਂ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਜੋ ਠੰਡੇ ਬੁਰਜ ਦੇ ਵਿੱਚ ਬੈਠੇ ਸੀਗੇ, ਉਹਨਾਂ ਕੋਲ ਤਾਂ ਕੁਛ ਉਸ ਟਾਈਮ ਬੈਠਣ ਵਾਸਤੇ ਕੋਈ ਥੱਲੇ ਕੁਝ ਵਿਛਾਉਣ ਲਈ ਵੀ ਨਹੀਂ ਸੀਗਾ। ਸਾਡੇ ਥੱਲੇ ਕਾਰਪੇਟ ਵਿਛਿਆ ਹੋਇਆ ਹੈ।
ਸੋ ਜ਼ਰੂਰ ਉਸ ਸਮੇਂ ਨੂੰ ਚੇਤੇ ਕਰਦੇ ਜੇ ਅਸੀਂ ਇੱਕ ਰਾਤ ਕੁਝ ਘੰਟੇ ਜੇ ਉਹਨਾਂ ਦੀ ਯਾਦ ਵਿੱਚ ਬੈਠ ਕੇ ਜਿਹੜਾ ਚਲੋ ਅਸੀਂ ਕੁਝ ਕਰ ਨਹੀਂ ਸਕਦੇ ਜਾਂ ਉਹਨਾਂ ਦੀ ਯਾਦ ਵਿੱਚ ਬਹਿ ਕੇ ਐਜ਼ ਏ ਫੈਮਿਲੀ ਭੈਣ ਭਰਾ ਵਾਂਗੂ ਅਸੀਂ ਬੈਠ ਕੇ ਜਿਹੜਾ ਹੈਗਾ ਉਹਨਾਂ ਨੂੰ ਯਾਦ ਕਰੀਏ। ਸੋ ਅੱਧੇ ਘੰਟੇ ਵਾਸਤੇ ਸਾਡੇ ਬੜੇ ਸਤਿਕਾਰਯੋਗ ਭਾਈ ਜਗਜੀਤ ਸਿੰਘ ਜੀ ਜੱਗੀ, ਸੋ ਸਾਰੀਆਂ ਸੰਗਤਾਂ ਨੂੰ ਜ਼ਰੂਰ ਬੇਨਤੀ ਹੈ ਇਸੇ ਤਰ੍ਹਾਂ ਸੱਜ ਕੇ ਬੈਠਣਾ ਹੈ। ਸੋ ਘਰਾਂ ਦੇ ਵਿੱਚ ਵੀ ਜਿਹੜੀਆਂ ਇਹ ਸੰਗਤਾਂ ਸੁਣ ਰਹੀਆਂ ਉਹਨਾਂ ਨੂੰ ਵੀ ਜੇ ਕੁਝ ਸਮਾਂ ਕੱਢ ਕੇ ਲੋਕਲੀ ਜਿਹੜੀਆਂ ਸੰਗਤਾਂ ਹੈਗੀਆਂ ਇੱਥੇ ਪਹੁੰਚ ਸਕਦੀਆਂ ਜ਼ਰੂਰ ਪਹੁੰਚਣ। ਸੋ ਜਿਹੜਾ ਇਸੇ ਤਰ੍ਹਾਂ ਜਿਹੜਾ ਪ੍ਰੋਗਰਾਮ ਅੱਗੇ ਚੱਲਣਾ ਹੈ, ਬੱਚਿਆਂ ਨੇ ਪ੍ਰੋਗਰਾਮ ਅੱਗੇ ਆਉਣੇ ਹੈਗੇ ਆ। ਸਾਡੇ ਕਵੀਸ਼ਰ ਜਥਾ ਹਰਮੰਦਰ ਸਾਹਿਬ ਤੋਂ ਜਥਾ ਭਾਈ ਹਰਚੰਦ ਸਿੰਘ ਉਹ ਪਹੁੰਚ ਰਹੇ ਹਨ। ਸੋ ਇਸੇ ਤਰ੍ਹਾਂ ਜਿਹੜਾ ਇਹ ਪ੍ਰੋਗਰਾਮ ਜਿਹੜਾ ਇਹ ਸਾਰੀ ਰਾਤ ਜਿਹੜਾ ਹੈਗਾ ਇਸੇ ਤਰ੍ਹਾਂ ਚੱਲਣਾ ਹੈ। ਸੋ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਆ ਵੀ ਰਲ ਮਿਲ ਕੇ ਜਿਹੜਾ ਸਾਰਾ ਪ੍ਰੋਗਰਾਮ ਸਰਵਣ ਕਰਨਾ ਹੈ। ਸੋ ਇੱਥੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਹੈਲੋ, ਗੁਰੂ ਰੂਪ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਅੱਜ ਇਹ ਬਹੁਤ ਪਿਆਰਾ ਇਤਿਹਾਸ, ਬੜਾ ਗਹਿਰਾ ਅਰਦਾਸ ਸਰਵਣ ਕੀਤਾ ਹੈ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਧੰਨ ਧੰਨ ਮਾਤਾ ਗੁਜਰ ਕੌਰ ਜੀ ਔਰ ਚਾਰੋਂ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ। ਗੱਜ ਕੇ ਆਖੋ ਸਤਨਾਮ। ਇਹ ਸਿੱਖ ਚੈਨਲ ਦਾ ਉਪਰਾਲਾ ਹੈ ਜੋ ਕਿ ਹਰੇਕ ਸਾਲ ਇਹ ਸਾਕਾ ਸਰਹੰਦ ਇਹ ਸਮਾਗਮ ਕਰਕੇ ਇਹ ਸਾਨੂੰ ਉਸ ਧਰਤੀ ਤੇ ਇੱਥੋਂ ਹੀ ਲੈ ਜਾਂਦੇ ਆ। ਉਹ ਕਿਹੋ ਜਿਹਾ ਮਾਹੌਲ ਹੋਵੇ ਜਿਹੜੇ ਸਾਡੇ ਸਾਹਿਬਜ਼ਾਦਿਆਂ ਨਾਲ ਹੋਇਆ, ਸਾਡੇ ਗੁਰੂ ਸਾਹਿਬ ਨਾਲ ਇਤਿਹਾਸ ਹੋਇਆ। ਇਹ ਸਭ ਤੋਂ ਬਹੁਤ ਜ਼ਰੂਰੀ ਹੈ ਸਾਡੇ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਸਿੱਖਣ ਦਾ ਮਿਲੇ। ਇਹ ਜਿਹੜੀ ਸਿੱਖੀ ਹੈ ਸਾਨੂੰ ਕਿੰਨੀ ਮਹਿੰਗੀ ਮਿਲੀ ਹੈ। ਗੱਜ ਕੇ ਕੋ ਸਤਨਾਮ। ਸਾਰੇ ਆਪਾਂ ਤਿਆਰ ਹੋ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਾਂ ਗੁਰੂ ਦੇ ਸਿੱਖ ਬਣੀਏ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੌਜ ਦੇ ਵਿੱਚ ਜੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜਾ ਸਕੂਲ ਦੇ ਵਿੱਚ ਦਾਖਲਾ ਲੈਣਾ ਹੈ, ਉਹ ਦਾਖਲਾ ਇਹ ਹੈ ਜੇ ਆਪਾਂ ਖੰਡੇ ਬਾਟੇ ਦੀ ਪੌਲ ਚੱਕੀਏ। ਗੱਜ ਕੇ ਕੋ ਸਤਨਾਮ। ਬੜੇ ਪਿਆਰ ਨਾਲ ਆਓ, ਬੜੇ ਪਿਆਰ ਨਾਲ ਕੁਝ ਸਮਾਂ ਹਾਜ਼ਰੀ ਭਰੀਏ। ਸਾਰਿਆਂ ਨੇ ਪਹਿਲੋਂ ਮੂਲ ਮੰਤਰ ਜਾਪਣਾ, ਸਾਰੇ ਹਾਜ਼ਰੀ ਭਰੋ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪੋ। ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ਏਕ ਓੰਕਾਰ ਜਪੋ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪੋ। ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ਏਕ ਓੰਕਾਰ ਸਤਨਾਮ
ਕਰਤਾ ਪੁਰਖ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੁਨੀ ਸੈਭੰ ਗੁਰ ਪ੍ਰਸਾਦ ਜਪੋ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਪੀ ਸਚ ਡੰਡੋਤ ਬੰਦਨੇ ਅਨਖ ਬਾਹਰ ਸਰਬ ਕਲਾ ਸਮਰਥ ਡੋਲਨ ਤੇਰਾ ਖੂ ਪ੍ਰਭੂ ਨਾਨਕ ਦੇ ਕਰ ਹੱਥ ਜੋਤ ਪ੍ਰੇਮ ਖਿਲਨ ਕਾ ਚਾਉ ਸਿਰ ਤਰ ਤਲੀ ਗਲੀ ਮੇਰੀਆ ਇਤ ਮਾਰ ਪੈਰ ਤਰੀ ਜੈ ਇਤ ਮਾਰਗ ਪੈਰ ਤਰੀ ਜੈ ਸਿਰ ਦੀ ਜੈ ਕਾਨ ਨ ਕੀਜੈ ਇਤ ਮਾਰਗ ਪੈਰ ਇਤ ਮਾਰਗ ਪੈਰ ਤਰੀ ਜੈ ਸਿਰ ਦੀਜੈ ਕਾਨ ਨਾ ਕੀਜੈ ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ ਐਸੀ ਮਰਨੀ ਜੋ ਮਰੇ ਐਸੀ ਮਰਨੀ ਜੋ ਮਰੇ ਮਰਨਾ ਹੋਏ ਬੋਰ ਨ ਮਰਨਾ ਮਰਨਾ ਹੋਏ ਐਸੀ ਮਰਨੀ ਜੋ ਮਰੇ ਜਪੋ ਸਾਰੇ ਐਸੀ ਮਰਨੀ ਜੋ ਮਰੇ ਕਬੀਰਾ ਮਰਤਾ ਮਰਤਾ ਜਗ ਮੁਆ ਕਬੀਰਾ ਮਰਤਾ ਮਰਤਾ ਜਗ ਮੁਆ ਮਰ ਪੀ ਨਾ ਜਾਣੇ ਜਾਣੇ ਕੋਏ ਕਬੀਰਾ ਮਰਤਾ ਜਗ ਮੁਆ ਕਬੀਰ
हाँ मरता हाँ कबीर कबीरा मरता मरता जग मुआ मर पीना जाने जाने को मर पीना जाने जाने को ऐसी मरनी जो मरे ऐसी मरनी जो मरे ऐसी मरनी जो मरे। कबीरा मरता मरता जग मुआ मर पी न जाने जाने को मर पी न जाने जाने को ऐसी मरनी जब सारे जो मरे ऐसी मरनी जो मरे बोर न मरना ओए बोर न मरना ओए ऐसी मरनी जो मरे ऐसी मरनी जो मरे जो मरे। एक बारी सारे बिना साधे तो सारे रसना पवित्र करो तो सारे पढ़े एक बारी सारे गज के आखो सतनाम। ऐसी मरनी जो मरे जब सारे ऐसी मरनी जो मरे बोर न मरना होए बोर न मरना मरना होए ऐसी मरनी जो मरे ऐसी मरनी जो मरे। वाहिगुरु आओ आपां अगला शब्द आप पढ़ना है बड़े प्यार नाल सारी संगत नूं बेनती है आप सारे रल मिल के हाजरियां पढ़िए। शब्द बड़ा प्यारा है मित्र प्यारे नूं हाल मरीदा दा कहना जो कि धन गुरु गोबिंद सिंह जी महाराज ने ये पावन पवित्र शब्द रचिया सी पढ़िया सी। वो कैसा शब्द सच्चे पातशाह ने कैसी दर्द दे विच बाणी उचारी की है। गज के को सतनाम। जो शब्द पढ़ीदा है वो मन उस वेले चल जाता है महाराज दे सच्चे पातशाह के मन दे विच की जा रहा सी की हो रहा सी। पर सतगुरु सच्चे पातशाह ने ऐसी भावना दे विच आके ऐसी बाणी रची आपां सारे जो पढ़ते हाँ तो साक्षात धन गुरु गोबिंद सिंह जी महाराज साडे सामने आ जाते। गज के सतनाम श्री वाहिगुरू। आओ आप प्यार नाल शब्द पढ़िए तो फिर सातों उपरंत हाजरी थोड़ी थोड़ी है साडे बड़े प्यार वाले भाई साहब भाई गुरजंट सिंह जी
ਭਾਈ ਅਮਰੀਕ ਸਿੰਘ ਜੀ ਜੰਦਰ ਵਾਲੇ ਉਹ ਵੀ ਆਏ ਨੇ, ਹੋਰ ਬੇਅੰਤ ਜਥਿਆਂ ਨੇ ਆਉਣਾ। ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ ਜੀ ਵੀ ਆ ਰਹੇ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਕੀਰਤਨੀ, ਇਸੇ ਤਰ੍ਹਾਂ ਬੱਚਿਆਂ ਨੇ ਵੀ ਹਾਜ਼ਰੀ ਭਰਨੀ ਹੈ। ਆਪਾਂ ਸਾਰਿਆਂ ਨੇ ਇਹ ਜਿਹੜਾ ਉਦਮ ਉਪਰਾਲਾ ਹੈ ਇਹ ਤਾਂ ਕਰ ਰਹੇ ਹਾਂ, ਇਹ ਤਾਂ ਕਰਕੇ ਜਿਹੜੀ ਨੌਜਵਾਨ ਸਾਡੀ ਪੀੜ੍ਹੀ ਹੈ, ਬੱਚੇ ਹਨ, ਇਹਨਾਂ ਨੂੰ ਪਤਾ ਲੱਗੇ ਸਾਡੇ ਉਹ ਮਹਾਨ ਬਾਬੇ ਕੌਣ ਸੀਗੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਮਾਤਾ ਗੁਜਰ ਕੌਰ ਕੌਣ ਸੀਗੇ। ਜਦੋਂ ਇਹ ਬੱਚੇ ਇਤਿਹਾਸ ਸੁਣਦੇ ਨੇ ਜਾਂ ਦੇਖਦੇ ਨੇ, ਉਹ ਬਾਰ-ਬਾਰ ਸਵਾਲ ਪੁੱਛਦੇ ਨੇ, ਇਹ ਸਾਡੇ ਬਾਬਿਆਂ ਨਾਲ ਕਿਉਂ ਹੋਇਆ, ਇਹ ਕਿਉਂ ਹੋਇਆ। ਪਰ ਸੰਗਤ ਜੀ ਸਾਨੂੰ ਆਪ ਪਤਾ ਹੈ ਕਿਉਂ ਹੋਇਆ, ਸਾਨੂੰ ਆਪ ਪਤਾ ਹੈ ਇਤਿਹਾਸ ਕੀ ਹੈ। ਇਹਦਾ ਮਤਲਬ ਹੈ ਸਾਨੂੰ ਵੀ ਸਿੱਖਣ ਦੀ ਲੋੜ ਹੈ। ਆਪਾਂ ਸਿੱਖਾਂਗੇ, ਆਪਾਂ ਸਮਝਾਂਗੇ, ਫਿਰ ਤਾਂ ਹੀ ਸਾਡੇ ਬੱਚੇ ਸਮਝਣਗੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਆਪਾਂ ਸਾਰੇ ਜੁੜ ਮਿਲ ਕੇ ਮਹਾਰਾਜ ਦਾ ਬਾਣੀ ਦੇ ਨਾਲ, ਇਤਿਹਾਸ ਦੇ ਨਾਲ ਆਪਾਂ ਸਾਰੇ ਜੁੜੀਏ ਜੀ। ਹਾਲ ਮਰੀਦਾ ਦਾ ਕਹਿਣਾ, ਹਾਲ ਮਰੀਦਾ ਦਾ ਕਹਿਣਾ, ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮਰੀਦਾ ਦਾ ਕਹਿਣਾ, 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 ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮਰੀਦਾ ਦਾ ਕਹਿਣਾ। ਜਪੋ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੁਧ ਬਿਨ ਰੋਗ ਰਜਾਈਆਂ ਦਿਓਰ, ਤੁਧ ਬਿਨ ਰੋਗ ਰਜਾਈਆਂ ਦਿਓੜਨ, ਤੁਧ ਬਿਨ ਰੋਗ ਰਜਾਈਆਂ ਦਿਓੜਨ, ਤੁਧ ਬਿਨ ਰੋਗ ਰਜ਼ਾਈਆਂ ਦਿਓੜ। ਨਾਗ ਨਿਵਾ ਸਾਧ ਰਹਿਣਾ, ਨਾਗ ਨਿਵਾਸ ਸਾਧ ਰਹਿਣਾ, ਨਾਗ ਨਿਵਾਸ ਸਾਧ ਰਹਿਣਾ, ਨਾਗ ਨਿਵਾਸ ਸਾਧ ਰਹਿਣਾ, ਰਹਿਣਾ ਮਿੱਤਰ ਪਿਆਰੇ ਨੂੰ, ਹਾਲ ਮਰੀਦਾ ਦਾ ਕਹਿਣਾ ਰੱਖੋ ਮਿੱਤਰ ਪਿਆਰੇ ਨੂੰ, ਹਾਲ ਮਰੀਦਾ ਦਾ ਕਹਿਣਾ, ਹਾਲ ਮਰੀਦਾ ਦਾ ਕਹਿਣਾ, ਹਾਲ ਮਰੀਦਾ ਦਾ ਕਹਿਣਾ,
ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ। ਸੂਰ ਸਰਾਈ ਖੰਜਰ ਪਿਆਲਾ, ਸੂਲ ਸਰਾਈ ਖੰਜਰ ਪਿਆਲਾ। ਬਿੰਗ ਗੁਸਾਈਆਂ ਦਾ ਸਹਿਣਾ, ਬਿੰਗ ਗੁਸਾਈਆਂ ਦਾ ਸਹਿਣਾ। ਜਪੋ ਬਿੰਗ ਗੁਸਾਈ ਬਾਵਾ, ਬਿੰਗ ਗੁਸਾ ਸੂਲ ਸੁਰਾਈ ਖੰਜਰ ਪਿਆਲਾ। ਸੂਲ ਰਾਹੀ ਖੰਜਰ ਪਿਆਲਾ। ਬੈਂਗ ਕਸਾਈਆਂ ਹਾਂ ਬੈਂਗ ਕਸਾਈਆਂ ਦਾ ਸੈਣਾ। ਸੂਲ ਸੁਰਾਈ ਖੰਜਰ ਪਿਆਲਾ, ਸੂਲ ਸੁਰਾਈ ਖੰਜਰ ਪਿਆਲਾ। ਬਿੰਗ ਗੁਸਾਈਆਂ ਦਾ ਸਹਿਣਾ, ਬਿੰਗ ਗੁਸਾਈਆਂ ਦਾ ਸਹਿਣਾ। ਬਿੰਗ ਗੁਸਾਈਆਂ ਦਾ ਸਹਿਣਾ, ਬਿੰਗ ਗੁਸਾਈਆਂ ਦਾ ਸਹਿਣਾ। ਸਹਿਣਾ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਯਾਰ ਹਿਰਦਾ ਸਾਨੂੰ ਸਤਰ ਚੰਗਾ, ਯਾਰ ਹਿਰਦਾ ਸਾਨੂੰ ਸਤਰ ਚੰਗਾ। ਯਾਰ ਹਿਰਦਾ ਸਾਨੂੰ ਸਤਰ ਚੰਗਾ। ਯਾਰ ਹਿਰਦਾ ਸਾਨੂੰ ਸਤਰ ਚੰਗਾ, ਸਤਰ ਚੰਗਾ। ਯਾਰ ਹਿਰਦਾ ਸਾਨੂੰ ਸਤਰ ਚੰਗਾ, ਸਤਰ ਚੰਗਾ। ਯਾਰ ਹਿਰਦਾ ਸਾਨੂੰ
ਸਤਿਰ ਚੰਗਾ ਯਾਰ ਹਰਿਦਾਸਾਂ ਨੂੰ ਸਤਿਰ ਚੰਗਾ ਪਟ ਖਿਰਿਆ ਦਾ ਰਹਿਣਾ ਪਟ ਖਿਰਿਆ ਦਾ ਰਹਿਣਾ ਜਪ ਸਾਰੇ ਪੱਠ ਖੇੜਿਆਂ ਦਾ ਪੱਠ ਖੇੜਿਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੋਬਿੰਦ ਸਿੰਘ ਸਾਹਿਬ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਧੰਨ ਧੰਨ ਗੁਰੂ ਮਾਤਾ ਗੁਜਰ ਕੌਰ ਜੀ ਧੰਨ ਧੰਨ ਮਾਤਾ ਗੁਜਰ ਕੌਰ ਜੀ ਧੰਨ ਧੰਨ ਮਾਤਾ ਗੁਜਰ ਕੌਰ ਜੀ ਧੰਨ ਧੰਨ ਮਾਤਾ ਗੁਜਰ ਕੌਰ ਧੰਨ ਧੰਨ ਬਾਬਾ ਜੀਤ ਸਿੰਘ ਜੀ ਧੰਨ ਧੰਨ ਬਾਬਾ ਜੀਤ ਸਿੰਘ ਜੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਧੰਨ ਧੰਨ ਬਾਬਾ ਅਜੀਤ ਸਿੰਘ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਧੰਨ ਧੰਨ ਬਾਬਾ ਜੁਝਾਰ ਸਿੰਘ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਧੰਨ ਧੰਨ ਬਾਬਾ ਫਤਿਹ ਸਿੰਘ ਜੀ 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ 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 ਜੀ ਹਾਲ ਮਰੀ ਦਾ ਕਹਿਣਾ ਹਾਲ ਮਰੀ ਦਾ ਕਹਿਣਾ ਜਪ ਲੋ ਹਾਲ ਮਰੀ ਦਾ ਕਹਿਣਾ ਹਾਲ ਮਰੀ ਦਾ ਕਹਿਣਾ ਕਹਿਣਾ ਮਿੱਤਰ ਪਿਆਰੇ ਨੂੰ ਹਾਲ ਮਰੀ ਦਾ ਕਹਿਣਾ ਮਿੱਤਰ ਪਿਆਰੇ ਨੂੰ ਹਾਲ ਮਰੀ ਦਾ ਕਹਿਣਾ ਹਾਲ ਮਰੀ ਦਾ ਕਹਿਣਾ ਹਾਲ ਮਰੀ ਦਾ ਕਹਿਣਾ ਆਓ ਆਓ ਪਾ ਇਹ ਤੁਕਾਂ ਨੂੰ ਸਤਿ ਸ੍ਰੀ ਅਕਾਲ ਆਓ ਜੀ ਆਪਾਂ ਇਹ ਪਾਵਨ ਸ਼ਬਦ ਦੇ ਤੁਕਾਂ ਨੂੰ ਸਾਰੇ ਪੜ੍ਹੀਏ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ ਆਪਾਂ ਉਹਨਾਂ ਨੂੰ ਆਪਾਂ ਸੁਣੀਏ ਉਹਨਾਂ ਨੂੰ ਆਪਾਂ ਦਰਸ਼ਨ ਕਰੀਏ ਕਿਸ ਤਰ੍ਹਾਂ ਕਿਸ ਭਾਵਨਾ ਚ ਆ ਕੇ ਪਾਤਸ਼ਾਹ ਜੀ ਨੇ ਸ਼ਬਦ ਨੂੰ ਉਚਾਰਨ ਕੀਤਾ ਸਾਰੇ ਪੜ੍ਹੀਏ ਸਾਰੀ ਸੰਗਤ ਜੀ ਹਾਜ਼ਰੀ ਲਵਾਇਓ ਜਿਹੜੇ ਇੱਥੇ ਤੁਸੀਂ ਹੋ ਤਾਂ ਜਿਹੜੇ ਆਪਣੇ ਘਰਾਂ 'ਚ ਬੈਠ ਕੇ ਘਰਾਂ 'ਚ ਵੀ ਤੁਸੀਂ ਆ ਉੱਥੋਂ ਵੀ ਬੈਠ ਕੇ ਤੁਸੀਂ ਹਾਜ਼ਰੀ ਲਵਾਓ ਆਪਾਂ ਆਪਣਾ ਮਨ ਇੱਥੇ ਸ੍ਰੀ ਫਤਿਹਗੜ੍ਹ ਸਾਹਿਬ ਲੈ ਕੇ ਜਾਈਏ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਆਓ ਬੜੇ ਪਿਆਰ ਨਾਲ ਸਾਡੇ ਪੜੋ ਫਿਰ ਇੱਕ ਸ਼ਬਦ ਦੀ ਹਾਜ਼ਰੀ ਭਾਈ ਸਾਹਿਬ ਗੁਰਜੰਟ ਸਿੰਘ ਜੀ ਭਾਈ ਸਾਹਿਬ ਅਮਰੀਕ ਸਿੰਘ ਜੀ ਪੜ੍ਹਨਗੇ ਥੋੜਾ ਜਲਦੀ ਕੀਰਤਨ ਤਾਂ ਕੀਤਾ ਹੈ ਸਮਾਂ ਦੀ ਘਾਟ ਹੈ ਸਾਰਿਆਂ ਨੇ ਹਾਜ਼ਰੀ ਭਰਨੀ ਆ ਪਰ ਜਦੋਂ ਸਾਧ ਸੰਗਤ ਦੀ ਤੁਸੀਂ ਬੋਲਦੇ ਆ ਚਿੱਤ ਕਰਦਾ ਹੈ ਬਾਣੀ ਪੜ੍ਹੀ ਜਾਈਏ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਹਰੇਕ ਸਾਲ ਸਿੱਖ ਚੈਨਲ ਇਹ ਉਪਰਾਲਾ ਕਰਦਾ ਹੈ ਮੇਰੇ ਪਿਆਰੇ ਵੀਰ ਦਵਿੰਦਰ ਸਿੰਘ ਬਲ ਜੀ ਕੈਮ ਭਾਜੀ ਹੋਰ ਇਹਨਾਂ ਦੀ ਸਾਰੀ ਟੀਮ ਵੱਖਰੇ ਵੱਖਰੇ ਗੁਰੂ ਘਰਾਂ 'ਚ ਜਾ ਕੇ ਸਾਰੀ ਰਾਤ ਸੰਗਤਾਂ ਨੂੰ ਵੀ ਦੇਖਣਾ ਲਾਈਵ ਵੀ ਚਲਾਉਣਾ ਇਹ ਸੰਗਤਾਂ ਤੱਕ ਦੇਖੋ ਕਿੰਨਾ ਮੈਸੇਜ ਆਉਂਦਾ ਹੈ ਜਦੋਂ ਸਾਡੇ ਕੋਲ ਮੀਡੀਆ ਨਹੀਂ ਸੀਗਾ ਭਾਈ ਸਾਹਿਬ ਜੀ ਬਿਲਗੇ ਵਾਲੇ ਭਾਈ ਸਾਹਿਬ ਜੀ ਪਹੁੰਚ ਗਏ ਜੀ ਆਇਆਂ ਨੂੰ ਭਾਈ ਸਾਹਿਬ ਜੀ ਤਾਂ ਦੇਖ ਲਓ ਇਹ ਕਿਤੇ ਨਾ ਕਿਤੇ ਮੈਸੇਜ ਆਉਂਦਾ ਹੈ ਜਦੋਂ ਸਾਡਾ ਮੀਡੀਆ ਨਹੀਂ ਸੀਗਾ ਨਹੀਂ ਪਤਾ ਲੱਗਦਾ ਪਰ ਗੁਰੂ ਦੀ ਬਖਸ਼ਿਸ਼ ਨਾਲ ਸਾਡੇ ਕਿੰਨੇ ਚੱਲਣ ਨੇ ਹੁਣ ਔਰ ਸਿੱਖ ਚੈਨਲ ਸਭ ਤੋਂ ਪਹਿਲਾ ਚੈਨਲ ਆ ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਡਟੇ ਹਨ ਔਰ ਵਾਰ ਜਿਹੜਾ ਇਹ ਸਮਾਗਮ ਹੈ ਸਾਕਾ ਸਰਹੰਦ ਹਰੇਕ ਸਾਲ ਕਰਦੇ ਨੇ ਇੱਕ ਵਾਰੀ ਆਪਾਂ ਇਹਨਾਂ ਵਾਸਤੇ ਵੀ ਇੱਕ ਚੜ੍ਹਦੀ ਕਲਾ ਦੇ ਵਿਚਾਰਾ ਛੱਡੀਏ ਜੀ ਸੰਗਤ ਜੀ ਸਤਿ ਸ੍ਰੀ ਅਕਾਲ
ਭਾਈ ਜੀਤ ਸਿੰਘ ਜੀ ਬਿਲਗਾ ਵਾਲੇ ਵੀ ਪਹੁੰਚ ਗਏ, ਇਹ ਵੀ ਨਾਲ ਸਾਡੇ ਬੈਠਣਗੇ। ਆਓ ਬੜੇ ਪਿਆਰ ਨਾਲ ਆਪਾਂ ਇਸ ਸ਼ਬਦ ਤੁਕਾਂ ਨੂੰ ਪੜ੍ਹੀਏ ਇਕੱਠੇ, ਫਿਰ ਆਪਾਂ ਸਮਾਪਤੀ ਕਰਨੀ ਜੀ। ਹਾਲ ਮੁਰੀਦਾ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਜਪੋ ਹਾਲ ਮੁਰੀਦਾ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਜਪੋ ਸਾਰੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਜਪੋ ਸੰਗਤ ਜੀ, ਹਾਲ ਮੁਰੀਦ ਬਾਵਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਆਓ ਜੀ ਆਪਣੀ ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਹੁਣ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਸ਼ਬਦ ਦੀ ਹਾਜ਼ਰੀ। ਮੈਨੂੰ ਪਤਾ ਕੈਮ ਵੀ ਦੇਖ ਰਿਹਾ ਉੱਥੋਂ, ਜਦੋਂ ਉਹਨੂੰ ਮੈਂ ਦੇਖਦਾ ਹੁੰਦਾ, ਜਦੋਂ ਆਨੰਦ ਆਉਂਦਾ ਹੋਵੇ, ਕਹਿੰਦਾ ਹੁੰਦਾ ਕੈਰੀ ਔਨ ਕੈਰੀ ਔਨ ਕੈਰੀ ਔਨ। ਇਹਦੀ ਖੁਸ਼ੀ ਹੁੰਦੀ ਹੈ ਅੰਦਰੋਂ। ਇਹ ਵੀਰ ਵੀ ਚੜ੍ਹਦੀ ਕਲਾ ਵਾਲਾ ਵੀਰ ਹੈ। ਕਈ ਰੂਹਾਂ ਇਦਰੀਆਂ ਹੁੰਦੀਆਂ ਨੇ ਜਿਹੜੇ ਜੋੜਨ ਵਾਲੀਆਂ ਰੂਹਾਂ ਨੇ, ਕੋਈ ਕੋਈ ਹੁੰਦੀਆਂ ਨੇ, ਸਾਰੇ ਨਹੀਂ ਕਰ ਸਕਦੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਉੱਤੇ ਸਿਰ ਦੇ ਉੱਤੇ ਹੱਥ ਰੱਖ ਕੇ ਇਹਨਾਂ ਨੂੰ ਕੌਮ ਦਾ ਇੱਕ ਸੇਵਾਦਾਰ ਬਣਾਇਆ ਹੈ। ਪਰ ਜਿਹੜਾ ਸੇਵਾਦਾਰ ਬਣਾਇਆ ਹੈ, ਗੁਰੂ ਦੀ ਐਸੀ ਬਖਸ਼ਿਸ਼ ਹੈ, ਜੇ ਸੇਵਾਦਾਰ ਬਣਾਇਆ ਹੈ ਤਾਂ ਮਾਲਕ ਨੇ ਇਹਨਾਂ ਨੂੰ ਨਿਮਰਤਾ ਵੀ ਦਿੱਤੀ ਹੈ। ਗੱਜ ਕੋ ਸਤਨਾਮ ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ। ਮੈਂ ਤਾਂ ਕਹਿੰਦਾ ਹੁੰਦਾ ਸਾਡਾ ਕੌਮੈਂਟਰੀ ਦਾ ਇੱਕ ਸਿਤਾਰਾ ਹੈ ਜੋ ਕਿ ਵੱਖ-ਵੱਖ ਜਾ ਕੇ ਦੁਨੀਆ ਦੇ ਜਾ ਕੇ ਸਾਡਾ ਕਵੈਂਟਰੀ ਦਾ ਨਾਮ ਉੱਚਾ ਕਰਦਾ ਹੈ। ਸਾਡੇ ਕਵੈਂਟਰੀ ਦਾ ਇਲਾਕਾ ਮੈਂ ਦੱਸਾਂ ਗੁਣੀਆਂ ਦਾ ਆ। ਜਿਹੜੇ ਮੇਰੇ ਵੀਰ ਨਵਦੀਪ ਸਿੰਘ ਪਹਿਲੋਂ ਵੀ ਸਨ, ਉਹ ਵੀ ਇੱਥੇ ਦੇ ਜੰਮਪਲ ਨੇ, ਇੱਥੇ ਦੀ ਕੌਮੈਂਟਰੀ ਦੇ ਨੇ। ਉਹ ਕਥਾ ਦੇ ਨਾਲ ਸਰਵਣ ਕਰੋ। ਇਸੇ ਤਰ੍ਹਾਂ ਦੇ ਬੇਅੰਤ ਕੀਰਤਨੀ ਨੇ, ਬੇਅੰਤ ਕਥਾਵਾਚਕ ਨੇ, ਬੇਅੰਤ ਗੱਤਕਾ ਸਿਖਾਉਣ ਵਾਲੇ ਨੇ। ਇਸ ਕਵੈਂਟਰੀ ਸ਼ਹਿਰ ਦੇ ਵਿੱਚ ਗੁਰੂ ਸਾਹਿਬ ਦੀ ਐਸੀ ਬਖਸ਼ਿਸ਼ ਹੈ। ਜਦੋਂ ਇਹਨਾਂ ਦੇ ਕੈਂਪ ਵੀ ਸਾਡੇ ਹੁੰਦੇ ਆ, ਹੁਣ ਵੀ ਗੁਰੂ ਘਰਾਂ 'ਚ ਵੱਖ-ਵੱਖ ਕੈਂਪ ਕਿਸੇ ਗੁਰੂ ਘਰ 'ਚ ਚੱਲ ਰਿਹਾ ਹੈ, ਕਿਸੇ ਗੁਰੂ ਘਰ 'ਚ ਅਗਲੇ ਹਫ਼ਤੇ ਆ ਰਿਹਾ ਹੈ। ਉਹਦੇ ਵਿੱਚ ਵੀ ਸਾਡੇ ਸਾਰੇ ਨੌਜਵਾਨ ਸੇਵਾਦਾਰ ਮੈਜੋਰਿਟੀ ਕਵੈਂਟਰੀ ਦੇ ਵਿੱਚੋਂ ਸਾਨੂੰ ਮਿਲਦੇ ਨੇ। ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ। ਅਰਦਾਸ ਕਰੋ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਿੱਖੀ ਦਾ ਬੀਜ ਜਿੱਥੇ ਬੀਜਿਆ ਹੈ, ਸਦਾ ਵਾਸਤੇ ਵੱਧਦਾ ਫੁੱਲਦਾ ਰਹੇ। ਇਤਨੀ ਆਪਾਂ ਕੀਰਤਨ ਦੀ ਸਮਾਪਤੀ ਕਰਦੇ ਹਾਂ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਹੁਤ ਬਹੁਤ ਭਾਈ ਜਗਜੀਤ ਸਿੰਘ ਜੱਗੀ, ਜੋ ਉਹਨਾਂ ਦੇ ਨਾਲ ਭਾਈ ਗੁਰਜੰਟ ਸਿੰਘ ਤੇ ਭਾਈ ਅਮਰੀਕ ਸਿੰਘ, ਉਹਨਾਂ ਨੇ ਹੁਣ ਅੱਗੇ ਸ਼ਬਦ ਪੜ੍ਹਨਗੇ। ਤੇ ਇਸ ਤੋਂ ਬਾਅਦ ਜੇ ਸਾਡੇ ਭੈਣ ਜੀ ਉਹਨਾਂ ਨੇ ਕਵਿਤਾ ਪੜ੍ਹਨੀ ਹੈ, ਬੀਬੀ ਬਲਦੀਸ਼ ਕੌਰ। ਅੱਗੇ ਬੱਚਿਆਂ ਦੇ ਪ੍ਰੋਗਰਾਮ ਹੋਣੇ ਹਨ। ਹਰਮੰਦਰ ਸਾਹਿਬ ਤੋਂ ਜਥਾ ਭਾਈ ਹਰਚਰਨ ਸਿੰਘ ਉਹ ਪਹੁੰਚ ਰਹੇ ਹਨ। ਕਵੀਛ ਜਥਾ ਸਾਡੇ ਕੋਲ ਹਾਜ਼ਰ ਹੈ, ਉਹਨਾਂ ਨੇ ਭਰਨੀਆਂ। ਸੋ ਇਸੇ ਤਰ੍ਹਾਂ ਅਨੇਕਾਂ ਹੀ ਜਥੇ ਜਿਹੜੇ ਇਸ ਤਰ੍ਹਾਂ ਹੀ ਚੱਲਣਗੇ ਪੂਰੀ ਰਾਤ। ਸੋ ਭਾਈ ਗੁਰਜੰਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वाहे गुरु जी, वाहे गुरु, गुरु वाहे गुरु वाहे गुरु वाहे गुरु वाहे गुरु वाहे गुरु गगन दमामा बाजो गगन दमामा हाँ गगन दमामा बाजियो परे निशाने का खेत जो मांडियो सुरमा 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 अब जूजन कौदा सूरा सो पहचानिए जो लरे दीन के है पुरजा कट मरे कब हूँ ना छाड़े खे आओ गुरु प्यारी साध संगत जी सारे मन बिरतियां करो इकागर रल मिल के उच्ची आवाज दे विच सारी संगत ने बेनती है कि कीर्तन का साथ देना जी। जाको हर रंग लागो इस जुग में सो कहियत है सूरा जाको हर रंग लागो इस जुग में सो कहियत है सूरा जाको हर रंग लगो इस जुग में सो कहियत है सूरा जाको हर रंग लगो इस जुग में सो कहियत है सूरा सो कहियत है सूरा सो कहियत है सूरा
सो कहियत है सूरा, सो कहियत है सूरा, जाको हर रंग, जाको हर रंग लागो इस जुग में। सो कहियत है सूरा, सो कहियत है सूरा। आत्म जिणे सगल वसता के, आत्म जिणे सगल वसता के, जाका सतगुर पूरा। जाका सतगुर पूरा, ठाकुर गाये आत्म रंग। ठाकुर गाये, हाँ ठाकुर गाये आत्म रंग। ठाकुर गाया आत्म रंग, आत्म रंग। ठाकुर गाया, ठाकुर गाया, ठाकुर गाया, ठाकुर गाये ठाकुर गाये आत्म रंग। सरणी पावन नाम ते आवन, सहज संभावन संग, सहज समावन संग। सहज समावन संग। सरणी पावन नाम ते आवन नाम, नाम वाहे गुरु, वाहे गुरु, वाहे गुरु, गुरु वाहे गुरु। हे गुरु किनका एक किनका, किनका एक किनका, जिस जी बसावे, जिस जी बसावे। ताकि महिमा गनी न आवे, महिमा गनी न आवे, ताकि महिमा गनी न आवे, महिमा गनी न आवे, महिमा गनी न आवे। किनका एक किनका, जिस जी बसावे। किनका एक किनका, जिस जी बसावे। वाहिगुरु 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 जी, वाहिगुरु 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 जी, वाहिगुरु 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 जी, वाहिगुरु वाहिगुरु वाहिगुरु
ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਜਨ ਕੇ ਚਰਨ ਵਸੈ ਮੇਰੇ ਗਿਆ ਰੇ। ਜਨ ਕੇ ਚਰਨ ਵਸੈ ਮੇਰੇ ਹੀਰੇ। ਸੰਗ ਪੁਨੀਤਾ ਤੇਰੀ। जन की धूर दे हो कृपा निध। हाँ जन की धूर दे हो कृपा निध। नानक कह हाँ नानक के सुख यही। नानक के सुख यही। नानक कै सुख यही। नानक कै सुख यही। हाँ वाहिगुरु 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 जी जप लो। वाहिगुरु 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 जी। वाहिगुरु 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 जी। वाहिगुरु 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 जी। वाहिगुरु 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 जी। जी वाहिगुरु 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 जी। वाहिगुरु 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 जी। वाहिगुरु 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 जी। वाहिगुरु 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 जी। वाहिगुरु वाहिगुरु। जन की तूर देहो कृपान। नानक कै सुख येगी। नानक कै सुख येगी। नानक कै सुख येगी। नानक कै सुख येगी। जाको हर रंग जाको हर रंग लागो इस जुग में सो कहियत है सूरा। जाको हर रंग लागो इस जुग में सो कहियत है सूरा। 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 आओ कोई भी रसना वांझी न रवे। ਸਾਰੇ ਇੱਕ ਮਨ ਚਿੱਤ ਹੋ ਕੇ ਇੱਕ ਵਾਰੀ ਇਹ ਪੰਕਤੀਆਂ ਦੇ ਨਾਲ ਹਾਜ਼ਰੀ ਲਗਾਓ। ਉਪਰੰਤ ਕੀਰਤਨ ਦੀ ਸਮਾਪਤੀ ਹੈ ਜੀ। ਕੀਰਤਨ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ। जाको हर रंग लागो इस जुग में सो कहियत है सूरा। जाको हर रंग
लागो इस जुग में, सो कहियत है सूरा, सो कहियत है सूरा, सो कहियत है सूरा, सो कहियत है सूरा, जाको हर रंग, जाको हर रंग लागो इस जुग में, सो कहियत है सूरा, सो कहियत है सूरा, सो कहियत है सूरा। वाहिगुरू जी का खालसा, वाहिगुरू जी की फतेह। ਭਾਈ ਗੁਰਜੰਟ ਸਿੰਘ ਤੇ ਭਾਈ ਅਮਰੀਕ ਸਿੰਘ ਜਿਨ੍ਹਾਂ ਨੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ, ਸਾਰੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਿਹਾ ਜਾਂਦਾ ਹੈ। ਹੁਣ ਸਾਡੇ ਕੋਲ ਬੀਬੀ ਬਲਦੀਸ਼ ਕੌਰ ਦਾਸ ਉਹਨਾਂ ਨੂੰ ਬੇਨਤੀ ਕਰੂਗਾ ਉਹ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। 10-15 ਮਿੰਟ ਲਈ ਉਹ ਕਵਿਤਾ ਰਾਹੀਂ ਸੰਗਤਾਂ ਹਾਜ਼ਰੀ ਭਰਨਗੇ। ਉਸ ਤੋਂ ਉਪਰੰਤ ਬੱਚਿਆਂ ਦਾ ਜਥਾ ਸਾਡੇ ਕੋਲ ਹਾਜ਼ਰ ਹੈ, ਉਹਨਾਂ ਨੇ ਹਾਜ਼ਰੀ ਭਰਨੀ ਆ। ਉਸ ਤੋਂ ਉਪਰੰਤ ਕਵੀਸ਼ਰ ਜਥਾ ਪੰਜਾਬ ਤੋਂ ਖਾਸ ਕਰਕੇ ਪਹੁੰਚੇ ਹਨ, ਉਹਨਾਂ ਨੇ ਹਾਜ਼ਰੀ ਭਰਨੀ ਹਨ। ਉਹਨਾਂ ਤੋਂ ਉਪਰੰਤ ਹਰਿਮੰਦਰ ਸਾਹਿਬ ਤੋਂ ਭਾਈ ਹਰਚਰਨ ਸਿੰਘ ਦਾ ਜਥਾ ਕਿ ਉਹ ਪਹੁੰਚੇ ਹਨ, ਉਹਨਾਂ ਨੇ ਹਾਜ਼ਰੀ ਭਰਨੀ। ਇਸੇ ਤਰ੍ਹਾਂ ਜਿਹੜਾ ਇਹ ਪ੍ਰੋਗਰਾਮ ਅੱਗੇ ਚੱਲਦਾ ਰਹੂਗਾ। ਸੋ ਹੁਣ 10-15 ਮਿੰਟ ਵਾਸਤੇ ਬੀਬੀ ਬਲਦੀਸ਼ ਕੌਰ ਕਵਿਤਾ ਰਾਹੀਂ ਸੰਗਤਾਂ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। देश कौम दियां नीहां कदे पक्कियां ना हुंदियां जे नीहां च चणाए दलारे ना हुंदे। देश कौम दियां नीहां कदे पक्कियां ना हुंदियां जे नीहां च चणाए दलारे ना हुंदे। मंदिर शिवालियां च बजदे ना शैणे जे बज्जे रणजीत नगारे ना हुंदे। हिंदी ना हुंदी हिंदू ना हुंदे, हिंदुस्तानी अज सारे ना हुंदे। आ भारत दे मुखड़े ते हुंदी ना लाली जे गुरु दशमेश जी ने चारे पुत बारे ना हुंदे। परम सत्कारयोग गुरु रूप गुरु प्यारी साध संगत जी, धनता दे योग हो जो अज ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਥੇ ਹਾਜ਼ਰੀਆਂ ਲਗਵਾ ਰਹੇ ਹੋ। ਆਪ ਮਹਿਸੂਸ ਕਰ ਸਕਦੇ ਹੋ ਬੇਸ਼ੱਕ ਅਸੀਂ ਕੋਟ ਪਾਏ, ਕੋਟੀਆਂ ਪਾਈਆਂ, ਸੌਕਸਾਂ ਪਾਈਆਂ, ਸਕਾਫ ਪਾਏ ਆ, ਪਰ ਫਿਰ ਵੀ ਠੰਡ ਮਹਿਸੂਸ ਹੁੰਦੀ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਗੜ੍ਹ ਦਾ ਕਿਲਾ ਛੱਡਣਾ, ਸਰਸਾ ਨੇ ਚੜ੍ਹ ਜਾਣਾ। ਵੱਡੇ ਸਾਹਿਬਜ਼ਾਦੇ ਅਤੇ ਗੁਰੂ ਸਾਹਿਬ ਸਿੰਘ ਪਿਆਰੇ ਇੱਕ ਪਾਸੇ ਚਲੇ ਗਏ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਦੂਸਰੇ ਪਾਸੇ ਪੈ ਗਏ। ਛੋਟੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਦੇ ਨਾਲ ਕੁਝ ਸਵਾਲ ਜਵਾਬ ਕਰਦੇ ਹਨ। ਮੈਂ ਇਸ ਕਵਿਤਾ ਦੇ ਵਿੱਚ ਆਪ ਜੀ ਨੂੰ ਸੁਣਾਉਣ ਲੱਗੀ ਹਾਂ। ਸ਼ੌਂਕੀ ਜੀ ਦੀ ਬੜੀ ਪਿਆਰੀ ਜਿਹੀ ਕਵਿਤਾ ਆਪ ਸਾਰਿਆਂ ਨੂੰ ਆਉਂਦੀ ਆ, ਪਿਆਰ ਦੇ ਨਾਲ ਸਰਵਣ ਕਰਨਾ। ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ, ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ। ਕਲਗੀ ਧਾਰ ਦੇ ਦੁਲਾਰੇ ਚਮਕੇ ਚਿਹਰਿਆਂ ਤੇ ਨੂਰ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਮਾਂ ਨੂੰ ਪੁੱਛਦੇ
ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ ਹੋ ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ ਸੁਣੋ ਲਾਲ ਛੱਡੋ ਘਰ ਦਾ ਖਿਆਲ ਪਿੱਛਾ ਦੂਰ ਅੱਗਾ ਨੇੜ ਦਾਦੀ ਕਹਿੰਦੀ ਬੱਚਿਓ ਬੇਵਰਤਿਆ ਪਾਵੀ ਦਾ ਗੇੜ ਦਾਦੀ ਕਹਿੰਦੀ ਬੱਚਿਓ ਬੇਵਰਤਿਆ ਪਾਵੀ ਦਾ ਗੇੜ ਦਾਦੀ ਕਹਿੰਦੀ ਬੇਬੇ ਕਿੱਥੇ ਕੋ ਹੈ ਜਾਂਦੀ ਸਾਨੂੰ ਨਜ਼ਰ ਹੀ ਨਾ ਆਂਦੀ ਬੇਬੇ ਕਿੱਥੇ ਕੋ ਹੈ ਜਾਂਦੀ ਸਾਨੂੰ ਨਜ਼ਰ ਹੀ ਨਾ ਆਂਦੀ ਕਾਤੋਂ ਨਾਲ ਨੀ ਰਲਾਉਂਦੀ ਸਾਥੋਂ ਹੋਇਆ ਕੀ ਕਸੂਰ ਮਾਂ ਨੂੰ ਪੁੱਛਦੇ ਅੰਮੀਏ ਨੀ ਘਰ ਹੁਣ ਕਿਤੇ ਨੀ ਕਦੂਰ ਮਾਂ ਨੂੰ ਪੁੱਛਦੇ ਅੰਮੀਏ ਨੀ ਘਰ ਹੁਣ ਕਿਤੇ ਨੀ ਕਦੂਰ ਘਰ ਹੈ ਥੋੜੀ ਕੁ ਦੂਰ ਬੇਬੇ ਨੂੰ ਮਿਲਾਂਗੀ ਜ਼ਰੂਰ ਕੋਈ ਨਹੀਂ ਕਿਸੇ ਦਾ ਕਸੂਰ ਦਿੱਤੇ ਰੱਬ ਨੇ ਨਖੇੜ ਦਾਦੀ ਕਹਿੰਦੀ ਬੱਚਿਓ ਵਰਤਿਆ ਪਾਵੀ ਦਾ ਗੇੜ ਦਾਦੀ ਕਹਿੰਦੀ ਬੱਚਿਓ ਬੇਵਰਤਿਆ ਪਾਵੀ ਦਾ ਗੇੜ ਦਾਦੀ ਕਹਿੰਦੀ ਜਿੱਥੇ ਪਿਤਾ ਜੀ ਸਦਾਏ ਸਾਨੂੰ ਦਿੱਤਾ ਕਿਉਂ ਭੁਲਾਏ ਜਿੱਥੇ ਪਿਤਾ ਜੀ ਸਦਾਏ ਸਾਨੂੰ ਦਿੱਤਾ ਕਿਉਂ ਭੁਲਾਏ ਵੱਡੇ ਵੀਰ ਜਦੋਂ ਆਏ ਰੋਸਾ ਕਰਾਂਗੇ ਜ਼ਰੂਰ ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤੇ ਨੀ ਕਦੂਰ ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤੇ ਨੀ ਕਦੂਰ ਮਾਂ ਨੂੰ ਪੁੱਛਦੇ ਬਾਰੀ ਸਦਕੇ ਮੈਂ ਜਾਵਾਂ ਸ਼ੌਂਕੀ ਵੀਰਾਂ ਨੂੰ ਮਿਲਾਵਾਂ ਬਾਰੀ ਸਦਕੇ ਮੈਂ ਜਾਵਾਂ ਸ਼ੌਂਕੀ ਵੀਰਾਂ ਨੂੰ ਮਿਲਾਵਾਂ ਬੱਚੇ ਕਰੀ ਜਾਂ ਪਜਾਮਾ ਲਵਾਂਗੇ ਪੰਦ ਨੂੰ ਨਵੇੜ ਦਾਦੀ ਕਹਿੰਦੀ ਬੱਚਿਓ ਬੇਵਰਤਿਆ ਪਾਵੀ ਦਾ ਗੇੜ ਦਾਦੀ ਕਹਿੰਦੀ ਬੱਚਿਓ ਬੇਵਰਤਿਆ ਪਾਵੀ ਦਾ ਗੇੜ ਦਾਦੀ ਕਹਿੰਦੀ ਐਸੀ ਇੱਕ ਛੋਟੀ ਜਿਹੀ ਕਵਿਤਾ ਜੋ ਆਪ ਜੀ ਦੇ ਚਰਨਾਂ ਵਿੱਚ ਰੱਖੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਡੇ ਤੇ ਇਹੋ ਜਿਹੀ ਕਿਰਪਾ ਵਰਤਾਰ ਦੇਣ ਜੋ ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ। ਉਹਨਾਂ ਸ਼ਹੀਦਾਂ ਨੂੰ ਅਸੀਂ ਨਤਮਸਤਕ ਹੋਏ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਚੱਲ ਆਇਆਂ ਦਾ ਕਦਮ ਕਦਮ ਲੇਖੇ ਵਿੱਚ ਲਾਵਣ। ਇਹ ਜਿਹੜੀ ਸਿੱਖੀ ਹੈ ਸਾਨੂੰ ਬਹੁਤ ਮਹਿੰਗੀ ਮਿਲੀ ਹੈ। ਤੂੰ ਕੀ ਜਾਣੇ ਭੋਲਿਆ ਸਿੱਖਾ ਕਿਸ ਵਸਤੂ ਦਾ ਨਾਂ ਹੈ ਸਿੱਖੀ ਗਾੜਾ ਖੂਨ ਸ਼ਹੀਦਾਂ ਦਿੱਤਾ ਚਮਕ ਰਹੀ ਇਹ ਤਾਂ ਹੈ ਸਿੱਖੀ। ਸਤਿ ਸ੍ਰੀ ਅਕਾਲ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਇਹ ਸਨ ਬੀਬੀ ਬਲਦੀਸ਼ ਕੌਰ ਜਿਨ੍ਹਾਂ ਨੇ ਕਵਿਤਾ ਰਾਹੀਂ ਸੰਗਤਾਂ ਨੂੰ ਇਤਿਹਾਸ ਸਰਵਣ ਕਰਵਾਇਆ। ਤੇ ਹੁਣ ਸਾਡੇ ਕੋਲ ਜੋ ਬੱਚੇ ਹਾਜ਼ਰ ਹਨ ਉਹਨਾਂ ਨੇ ਹਾਜ਼ਰੀ ਭਰਨੀ ਹਨ। ਉਸ ਤੋਂ ਉਪਰੰਤ ਕਵੀਸ਼ਰ ਜਥਾ ਭਾਈ ਬਲਵਿੰਦਰ ਸਿੰਘ ਬਹਿਲਾ ਉਹਨਾਂ ਨੇ ਹਾਜ਼ਰੀ ਭਰਨੀ ਹਨ। ਉਸ ਤੋਂ ਉਪਰੰਤ ਜਿਹੜਾ ਇਸ ਤਰ੍ਹਾਂ ਪ੍ਰੋਗਰਾਮ ਚੱਲਣਾ ਹੈ। ਸੋ ਜੋ ਬੱਚੀ ਅਸੀਸ ਕੌਰ ਉਸ ਨੂੰ ਬੇਨਤੀ ਆ ਵੀ ਉਹ ਆ ਕੇ ਜਿਹੜਾ ਹੈਗਾ ਕਵਿਤਾ ਰਾਹੀਂ ਉਹਨਾਂ ਨੇ ਜਿਹੜੀ ਹੈਗੀ ਆ ਜਿਹੜੀ ਹੈ ਬੀਬੀ ਬੱਚੀ ਅਸੀਸ ਕੌਰ। ਤੇ ਨਾਲ ਹੀ ਜਿਹੜਾ ਹੈਗਾ ਪੂਰਾ ਗਰੁੱਪ ਉਹਨਾਂ ਦਾ ਜਿਹੜਾ ਉਹਨਾਂ ਨੇ ਹੈਗਾ ਜਿਹੜਾ ਕੀਰਤਨ ਨਾਲ ਕਰਨਾ ਹੈਗਾ। ਅਸੀਸ ਕੌਰ, ਮੰਨਤ ਕੌਰ, ਇੰਦਰ ਸਿੰਘ, ਕਨਵਰ ਸਿੰਘ, ਹਰਵਿੰਦਰ ਜੋਤ ਸਿੰਘ ਤੇ ਤਬਲੇ ਦੇ ਉੱਤੇ ਜਿਹੜਾ ਹੈਗਾ ਹਿੰਮਤ ਸਿੰਘ, ਮਨਰਾਜ ਸਿੰਘ, ਨਿਮਰਤ ਕੌਰ, ਹਰਵੀਰ ਸਿੰਘ ਜਿਹੜਾ ਹੈਗਾ ਇਹ ਉਹਨਾਂ ਨੇ ਸ਼ਬਦ ਜਿਹੜਾ ਪੜ੍ਹਨਾ ਹੈਗਾ। ਸੋ ਜ਼ਰੂਰ ਅਸੀਂ ਹੌਸਲਾ ਅਫਜ਼ਾਈ ਕਰਨੀ ਆ ਜੋ ਬੱਚੇ ਸਾਡੇ ਜੋ ਇੱਥੇ ਹੀ ਗੁਰੂ ਘਰ ਦੇ ਵਿੱਚ ਜਿਹੜਾ ਕੀਰਤਨ ਦੀ ਕਲਾਸ ਚੱਲਦੀ ਹਨ। ਸੋ ਉਹ ਉਸੇ ਹੀ ਕਲਾਸ ਦੇ ਸਾਰੇ ਬੱਚੇ ਹਨ। ਸੋ
ਸੋ ਬੱਚਿਆਂ ਨੇ ਜਿਹੜਾ ਕੀਰਤਨ ਰਾਹੀਂ ਕਵਿਤਾ ਰਾਹੀਂ ਜਿਹੜਾ ਹਾਜ਼ਰੀ ਭਰਨੀ ਆ, ਸੋ ਸਾਰੇ ਜਥੇ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟਾ ਛੋਟਾ ਕਹਿ ਕੇ ਮੈਨੂੰ ਤਾਰਦੇ ਸੀ ਹੁੰਦੇ, ਤੁਸੀਂ ਵੱਡੇ ਹੋਣ ਦਾ ਤਾਜੀ ਰੋਗ ਮਾਰਦੇ ਸੀ ਹੁੰਦੇ। ਛੋਟਾ ਛੋਟਾ ਕਹਿ ਕੇ ਮੈਨੂੰ ਤਾਰਦੇ ਸੀ ਹੁੰਦੇ, ਤੁਸੀਂ ਵੱਡੇ ਹੋਣ ਦਾ ਤਾਜੀ ਰੋਗ ਮਾਰਦੇ ਸੀ ਹੁੰਦੇ। ਮੇਰਾ ਮਾਨ ਵਧਾਇਆ ਇਸ ਕੰਧ ਨੇ, ਹੋ ਬਣ ਕੇ ਡੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਹੌਂਸਲੇ ਸਾਡੇ ਤੋਂ ਘਬਰਾਈ ਜਾਂਦਾ ਸੁਭਿਆ, ਕਾਇਰ ਇਹ ਤੋਂ ਕਰਤਾ ਦਿਖਾਈ ਜਾਂਦਾ ਸੁਭਿਆ। ਮਰਨਾ ਤੋਂ ਜ਼ਿੰਦਗੀ ਦਾ ਸੱਚ ਫੈਸਲਾ, ਇਹ ਉਹਦਿਆਂ ਨੂੰ ਮੌਤ ਤੋਂ ਡਰਾਈ ਜਾਂਦਾ ਸੁਭਿਆ। ਇਹ ਪਾਪੀਆਂ ਦੇ ਮੇਲ ਜਿਹੜੇ ਉੱਚਰੇ, ਛੋਟੇ ਕੱਦ ਨਾਲ ਰੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हाँ शब्द ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋ ਬਲਿਹਾਰੀ ਸਤ ਗੁਰ ਚਰਨਾ। ਤਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋ ਬਲਿਹਾਰੀ ਸਤ ਗੁਰ ਚਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਕੇ ਦਾਤੇ ਪ੍ਰੀਤਮ ਪ੍ਰਭ ਮੇਰੇ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ। ਮਨ ਜੀਵੈ ਪ੍ਰਭ ਨਾਮ ਚ ਤੇਰੇ। ਤਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋ ਬਲਿਹਾਰੀ ਸਤ ਗੁਰ ਚਰਨਾ। ਤਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋ ਬਲਿਹਾਰੀ ਸਤ ਗੁਰ ਚਰਨਾ। सच मंत्र तुम्हारा अमर
ਬਲਿਹਾਰੀ ਸਤਿਗੁਰ ਚਰਨਾ ਤਨ ਸੋ ਵੇਲਾ ਚਿਤ ਦਰਸ਼ਨ ਕਰਨਾ ਹੋ ਬਲਿਹਾਰੀ ਸਤਿਗੁਰ ਚਰਨਾ ਸੱਚ ਹੁਕਮ ਤੁਮਾਰਾ ਥਕਤ ਨਿਵਾਸੀ ਸੱਚ ਹੁਕਮ ਤੁਮਾਰਾ ਥਕਤ ਨਿਵਾਸੀ ਸੱਚ ਹੁਕਮ ਤੁਮਾਰਾ ਥਕਤ ਨਿਵਾਸੀ ਆਏ ਨਾ ਜਾਵੇ ਮੇਰਾ ਪ੍ਰਭ ਅਬਿਨਾਸੀ ਆਏ ਨਾ ਜਾਵੇ ਮੇਰਾ ਪ੍ਰਭ ਅਬਿਨਾਸੀ ਤਨ ਸੋ ਵੇਲਾ ਚਿਤ ਦਰਸ਼ਨ ਕਰਨਾ ਹੋ ਬਲਿਹਾਰੀ ਸਤਿਗੁਰ ਚਰਨਾ ਤਨ ਸੋ ਵੇਲਾ ਚਿਤ ਦਰਸ਼ਨ ਕਰਨਾ ਹੋ ਬਲਿਹਾਰੀ ਸਤਿਗੁਰ ਚਰਨਾ ਤੁਮ ਮਹਿਮਾਨ ਦਾਸ ਹਮ ਦੀਨਾ ਤੁਮ ਮਹਿਮਾਨ ਦਾਸ ਹਮ ਦੀਨਾ ਤੁਮ ਮਹਿਮਾਨ ਦਾਸ ਹਮ ਦੀਨਾ ਨਾਨਕ ਸਾਹਿਬ ਬਰਪੁਰ ਲੀਨਾ ਨਾਨਕ ਸਾਹਿਬ ਬਰਪੁਰ ਲੀਨਾ ਤਨ ਸੋ ਵੇਲਾ ਚਿਤ ਦਰਸ਼ਨ ਕਰਨਾ ਹੋ ਬਲਿਹਾਰੀ ਸਤਿਗੁਰ ਚਰਨਾ ਤਨ ਸੋ ਵੇਲਾ ਚਿਤ ਦਰਸ਼ਨ ਕਰਨਾ ਹੋ ਬਲਿਹਾਰੀ ਸਤਿਗੁਰ ਚਰਨਾ ਹੋ ਬਲਿਹਾਰੀ ਸਤਿਗੁਰ ਚਰਨਾ ਹੋ ਬਲਿਹਾਰੀ ਸਤਿਗੁਰ ਚਰਨਾ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਵਾ ਕਰੀ ਆਏ ਨਾਸ ਪਿਆਰੇ ਜਪ ਜੀਵਾਂ ਪ੍ਰਭ ਚਲੋ ਦਾਨੀ ਸੇਵਾ ਕਰੀ ਆਏ ਨਾਸ ਪਿਆਰੇ ਜਪ ਜੀਵਾਂ ਪ੍ਰਭ ਚਲੋ ਦਾਨੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਜ਼ੁਲਮ ਦੀਨ ਕੇ ਹੇਤ, ਜ਼ੁਲਮ ਦੀਨ ਕੇ ਹੇਤ, ਸੋਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
माँ अब जूझन को दाओ, अब जूझन को दाओ, सूरा सो पहचानिए, सूरा सो पहचानिए, झोलन दीन के हेत, झोलन दीन के हेत, सूरा सो पहचानिए, सूरा सो पहचानिए। वाहिगुरु जी का खालसा, वाहिगुरु जी की फतेह। सत श्री अकाल। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਅੱਜ ਸਾਹਿਬਜ਼ਾਦਿਆਂ ਦੇ ਦਿਹਾੜੇ ਮਨਾ ਰਹੇ ਹਾਂ, ਸ਼ਹੀਦੀ ਦਿਹਾੜੇ। ਵੇਖੋ ਕਿੱਡਾ ਵਧੀਆ ਸ਼ਬਦ ਛੋਟੇ ਬੱਚੇ ਨੇ ਪੜ੍ਹਿਆ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਏਤ, ਪੁਰਜਾ ਪੁਰਜਾ ਘੱਟ ਮਰੇ। ਗੁਰੂ ਪਿਆਰਿਓ, ਪੁਰਜਾ ਪੁਰਜਾ ਘੱਟ ਕੇ ਉਹ ਸ਼ਹੀਦ ਹੋ ਗਏ। ਅੱਜ ਉਹਨਾਂ ਦੀ ਪੇਸ਼ੀ ਹੀ ਕਚਹਿਰੀ ਦੇ ਵਿੱਚ ਗੁਰੂ ਪਿਆਰਿਓ, ਤੇ ਫਿਰ ਪੇਸ਼ੀ ਤੋਂ ਬਾਅਦ ਮੁੜ ਕੇ ਠੰਡੇ ਬੁਰਜ ਮਾਤਾ ਗੁਜਰ ਕੌਰ ਵੇਟ ਕਰਨ ਡਈ ਆ। ਔਰ ਮਾਤਾ ਗੁਜਰ ਕੌਰ ਹੀ ਜਿਹੜੀ ਉਹਨਾਂ ਨੂੰ ਸਿੱਖਿਆ ਦਿੰਦੀ ਆ, ਪੁੱਤ ਡੋਲਿਆ ਉਹਨਾਂ ਤੁਹਾਡਾ ਦਾਦਾ ਸ਼ਹੀਦੀ ਦੇਗਾ ਚਾਂਦਨੀ ਚੌਂਕ 'ਚ। ਗੁਰੂ ਤੇਗ ਬਹਾਦਰ ਸਾਹਿਬ, ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਦਾਦਾ ਗੁਰੂ ਅਰਜਨ ਦੇਵ ਤੱਤੀਆਂ ਲੋਹਾਂ ਤੇ ਬੈਠ ਗਿਆ। ਇਹ ਆਪਣਾ ਇਤਿਹਾਸ ਆ ਮੇਰੀ ਉਹ ਭੈਣੋ, ਮੇਰੀ ਉਹ ਮਤਾਵੋ, ਆਪਣੇ ਬੱਚਿਆਂ ਨੂੰ ਦੱਸਿਆ ਕਰੋ, ਕਿਉਂਕਿ ਪਹਿਲੀਆਂ ਮਤਾਵਾਂ ਜਦੋਂ ਚਰਖੇ ਕਾਦੀਆਂ ਬਹੁਤ ਇਤਿਹਾਸ ਦੱਸਦੀਆਂ ਸੀ, ਤੇ ਤੁਸੀਂ ਵੀ ਦੱਸਿਆ ਕਰੋ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ। ਵੇਖੋ ਕ੍ਰਿਸਮਸ ਦਾ ਕੁਦਰਤੀ ਗੱਲ 6-6 ਮਹੀਨੇ ਪਹਿਲਾਂ ਆਪਾਂ ਵਧਾਈਆਂ ਦਿੰਦੇ ਆ, ਫੁੱਲ ਘਰਾਂ ਚ ਲਾਉਂਦੇ ਆ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਏਡਾ ਤਕੜਾ ਮਾਣ ਮੱਤਾ ਇਤਿਹਾਸ ਹੈ ਗੁਰੂ ਪਿਆਰਿਓ। ਆਪਾਂ ਬੱਚਿਆਂ ਵਾਲੇ ਬੱਚਿਆਂ ਨੂੰ ਦੁੱਖ ਹੋ ਜੇ ਤੇ ਆਪਾਂ ਨੂੰ 2-2 4-3 ਦਿਨ ਨੀਂਦ ਨਹੀਂ ਆਉਂਦੀ। ਔਰ ਵੇਖੋ ਗੁਰੂ ਗੋਬਿੰਦ ਸਿੰਘ ਵਰਗਾ ਦੁਨੀਆ ਤੇ ਕੋਈ ਨਹੀਂ ਹੋਇਆ। ਉਹ ਲੋਕੀ ਧੀ ਤੋੜ ਕੇ ਰੋਂਦੇ ਆ, ਉਹ ਪੁੱਤ ਵਾਰ ਕੇ ਵੀ ਨਹੀਂ ਰੋਇਆ। ਗੁਰੂ ਪਿਆਰਿਓ, ਛੋਟੀ ਜੀ ਗੱਲ ਨਹੀਂ ਹੈਗੀ। ਜੀਤ ਸਿੰਘ ਦੇ 392 ਫੱਟ ਲੱਗਦੇ ਆ ਤੇ ਬਾਜਾਂ ਵਾਲਾ ਵੇਖ ਕੇ ਜਕਾਰੇ ਛੱਡਣ ਡਿਆ। ਜੁਝਾਰ ਸਿੰਘ ਨੂੰ ਆਪਣੇ ਹੱਥੀਂ ਦਰਵਾਜ਼ਾ ਖੋਲ ਕੇ ਤੋੜ ਡਿਆ। ਇਹ ਸਾਡਾ ਇਤਿਹਾਸ ਆ, ਸਾਡੀਆਂ ਰਗਾਂ ਦੇ ਵਿੱਚ ਬਾਜਾਂ ਵਾਲੇ ਦਾ ਖੂਨ ਆ। ਗੁਰੂ ਪਿਆਰਿਓ, ਇਹ ਅਣਖੀ ਕੌਮ ਆ, ਇਹ ਬਹੁਤ ਭਗਤੀ ਵਾਲੀ ਕੌਮ ਆ। ਸੋ ਹੁਣ ਆ ਬੱਚੇ ਜਿਹੜੇ ਆ ਗੁਰੂ ਪਿਆਰਿਓ, ਇਹ 1-2 ਬੱਚੇ ਰਹਿ ਕੇ ਕੀਰਤਨ ਕਰਨਗੇ। ਇਹਨਾਂ ਤੋਂ ਉਪਰੰਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਡਿੱਠੇ ਸਭੇ ਥਾਮ ਨਹੀਂ ਤੋਜਿਆ ਉਹ ਜਥਾ ਆਪਣੇ ਕੋਲ ਆਇਆ, ਉਹ ਹਰਦਸ ਕਰੂਗਾ 1 ਘੰਟੇ ਦੇ ਵਾਸਤੇ। ਉਸ ਤੋਂ ਬਾਅਦ ਢਾਡੀ ਗੁਰੂ ਪਿਆਰਿਓ ਕਹਿੰਦੇ ਕਿਹਾ ਜੇ ਸੁਣਾ ਸੂਰਮਿਆਂ ਦੀਆਂ ਵਾਰਾਂ, ਜੀ ਕਰਦਾ ਰਨ 'ਚ ਤਲਵਾਰਾਂ ਮਾਰਾਂ। ਭਾਈ ਬਹਿਲਾ ਸਾਹਿਬ ਵੀ ਇੱਥੇ ਆਏ ਆ, ਬੜੇ ਬੜੇ ਦਰਬਾਰ ਸਾਹਿਬ ਦੇ ਰਾਗੀ ਢਾਡੀ ਆ। ਮੈਂ ਬੇਨਤੀ ਕਰਦਾ ਕਿ ਬੈਠੇ ਰਹੋ, ਤੁਹਾਨੂੰ ਮਾਤਾ ਗੁਜਰ ਕੌਰ ਬਾਜਾਂ ਵਾਲੇ ਨੇ ਵੇਖਣਾ, ਤੁਹਾਡਾ ਵੀ ਧਿਆਨ ਆ ਵੀ ਉੱਠ ਕੇ ਤੇ ਨਹੀਂ ਜਾਂਦੇ। 1 ਰਾਤ ਦੀ ਹਾਜ਼ਰੀ ਭਰਿਓ। ਤੁਹਾਂ ਕੋਟੀਆਂ ਪਾਈਆਂ, ਜਰਾਬਾਂ ਪਾਈਆਂ, ਨਾ ਉਹਨਾਂ ਦੇ ਉੱਤੇ ਲੀੜਾ ਵਾ ਤਨ ਢੱਕਣ ਨੂੰ, ਨਾ ਉਹਨਾਂ ਦੇ ਕੋਲ ਗੁਰੂ ਪਿਆਰਿਓ ਪ੍ਰਸ਼ਾਦੇ ਹੀ ਆ। ਤੇ ਜਿਹਨੇ ਦੁੱਧ ਪਿਆਲਿਆ ਉਹਨੂੰ ਵੀ ਜਿਹੜਾ ਕੋਲੂ ਵਿੱਚੋਂ ਦੀ ਪੀੜ ਦਿੱਤਾ ਗਿਆ। ਸੋ ਅੱਜ ਦੀ ਹਾਜ਼ਰੀ ਉਹਨਾਂ ਦੇ ਨਾਂ ਤੇ ਭਰਿਓ, ਉੱਠ ਕੇ ਨਾ ਜਾਇਓ ਜ਼ਰੂਰ। ਆਓ ਬੱਚਿਆਂ ਕੋਲ ਸ਼ਬਦ ਸਰਵਣ ਕਰੀਏ ਜੀ। ਤੇ ਸਿੱਖ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ, ਡਾਇਰੈਕਟ ਡੈਬਿਟ ਭਰੋ। ਗੁਰੂ ਪਿਆਰਿਓ, ਸਿੱਖ ਚੈਨਲ ਦਾ ਬਹੁਤ ਵੱਡਾ ਉਦਮ ਆ। ਇਹ ਅਵੇਅਰਨੈਸ ਸਿੱਖ ਚੈਨਲ ਨੇ ਲਿਆਂਦੀ ਆ। ਜਦੋਂ ਸਿੱਖ ਚੈਨਲ ਆ, ਸਿੱਖ ਚੈਨਲ ਵੇਖ ਕੇ ਹੋਰ ਵੀ ਚੈਨਲ ਆ ਗਏ, ਖੁਸ਼ੀ ਦੀ ਗੱਲ ਆ। ਸਿੱਖ ਚੈਨਲ ਨੇ ਸਾਕਾ ਸਰਹੰਦ ਅਵੇਅਰਨੈਸ ਲਿਆਂਦੀ ਆ, ਵਰਲਡ ਦੇ ਵਿੱਚ ਹੁਣ ਅਵੇਅਰਨੈਸ ਆ ਗਈ ਆ। ਸਿੱਖ ਚੈਨਲ ਨੇ ਨਵੇਂ ਸਾਲ ਚੇਤ ਦੀ, ਹੁਣ ਆਪਾਂ ਨਵਾਂ ਸਾਲ ਚੜ੍ਹਨਾ ਨਾ, ਵਧਾਈਆਂ ਦੇਣੀਆਂ। ਕੋਈ ਵਧਾਈ ਨਹੀਂ ਜੇ ਦਿੰਦਾ ਚੇਤ। ਆਪਣਾ ਪਰੰਪਰਾ, ਆਪਣਾ ਸੱਭਿਆਚਾਰ, ਆਪਣਾ ਵਿਰਸਾ ਵਾ। ਚੇਤ ਦਾ ਮਹੀਨਾ ਜਿਹੜਾ ਚੜ੍ਹਨਾ, ਉਹ 'ਚ ਵੀ ਵਧਾਈਆਂ ਦਿਆ ਕਰੋ, ਦੱਸਿਆ ਕਰੋ ਬੱਚੇ ਨੂੰ ਸਾਡਾ ਕੀ ਵਿਰਸਾ। ਸਿੱਖ ਚੈਨਲ ਸਾਰੀਆਂ ਗੱਲਾਂ ਤੋਂ ਜਾਣੂ ਕਰਾ ਰਿਹਾ ਵਾ। ਸੋ ਸਿੱਖ ਚੈਨਲ ਦੀ ਵੱਧ ਸਪੋਰਟ ਕਰਿਆ ਕਰੋ ਜੀ। ਆਓ ਬੱਚਿਆਂ ਕੋਲ ਸ਼ਬਦ ਸਰਵਣ ਕਰਕੇ ਫਿਰ ਦਰਬਾਰ ਸਾਹਿਬ ਦੇ ਹਜ਼ੂਰੀ ਰਾਜੀ ਕਰੋ। ਆਪਾਂ ਗੁਰੂ ਦਾ ਹਰਜਸ ਕਲਯੁਗ ਮੈਂ ਕੀਰਤਨ ਪ੍ਰਦਾਨਾ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਨ ਸੋ ਵੇਲਾ ਜਿਤ ਦਰਸ਼ਨ ਕਰਨਾ, ਓ ਬਲਿਹਾਰੀ ਸਤਿਗੁਰ ਚਰਨਾ। ਤਨ ਸੋ ਵੇਲਾ ਜਿਤ ਦਰਸ਼ਨ ਕਰਨਾ,
के दाते प्रीतम प्रभ मेरे, जी के दाते प्रीतम प्रभ मेरे, जी के दाते प्रीतम प्रभ मेरे, मन जीवे प्रभ नाम च तेरे, मन जीवे प्रभ नाम च तेरे, तन सो मिला चित्त दर्शन करना, हो बलिहारी सतगुर चरना। सच मंत्र तुम्हारा अमृत बाणी, सच मंत्र तुम्हारा अमृत बाणी, सच मंत्र तुम्हारा अमृत बाणी, शीतल पुरख सो जानी, शीतल पुरख सो जानी, तन सो बिला चित्त दर्शन करना, हो बलिहारी सतगुरु चरना। सच हुक्म तुम्हारा ताकत निवासी, सच हुक्म तुम्हारा ताकत निवासी, सच हुक्म तुम्हारा ताकत निवासी, आना जावे मेरा प्रभ अविनाशी, आना जावे मेरा प्रभ अविनाशी, तन सो मिला चित्त दर्शन करना, हो बलिहारी सतगुर चरना। तुम मेहरबान दास हम दीना, तुम मेहरबान दास हम दीना, तुम मेहरबान दास हम दीना, नानक साहिब पर पुरलीना, नानक साहिब पर पुरलीना, तन सो बिला चित्त दर्शन करना, हो बलिहारी सतगुर चरना, तन सो बिला चित्त दर्शन करना, हो बलिहारी सतगुर चरना, हो बलिहारी सतगुर चरना, हो बलिहारी सतगुर चरना। वाहिगुरु जी का खालसा, वाहिगुरु जी की फतेह।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਜੀ ਦੇ ਸਾਹਮਣੇ ਰਾਗ ਭੋਪਾਲੀ ਗਾਇਨ ਕਰਨ ਜਾ ਰਹੇ ਹਾਂ। ਵਾਰ ਵਾਰ ਜਾਓ ਗੁਰ ਗੋਪਾਲ, ਵਾਰ ਵਾਰ ਜਾਓ ਗੁਰ ਗੋਪਾਲ, ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾਨਾਥ ਦਿਆਲ, ਦੀਨਾਨਾਥ ਦਿਆਲ, ਹੋ ਵਾਰ ਵਾਰ ਜਾਓ ਗੁਰ ਗੋਪਾਲ, ਹੋ ਵਾਰ ਵਾਰ ਜਾਓ ਗੁਰ ਗੋਪਾਲ। ਉਠਤ ਬੈਠਤ ਸੋਵਤ ਜਾਗਤ, ਉਠਤ ਬੈਠਤ ਸੋਵਤ ਜਾਗਤ, ਜੀ ਪ੍ਰਾਨ ਤਨ ਮਾਲ, ਜੀ ਪ੍ਰਾਨ ਤਨ ਮਾਲ, ਹੋ ਵਾਰ ਵਾਰ ਜਾਓ ਗੁਰ ਗੋਪਾਲ, ਹੋ ਵਾਰ ਵਾਰ ਜਾਓ ਗੁਰ ਗੋਪਾਲ। ਬਰਸਨ ਪਿਆਸ ਬਹੁਤ ਮਨ ਮੇਰਾ, ਬਰਸਨ ਪਿਆਸ ਬਹੁਤ ਮਨ ਮੇਰਾ, ਨਾਨਕ ਦਰਸ ਨਿਹਾਲ, ਨਾਨਕ ਦਰਸ ਨਿਹਾਲ, ਹੋ ਵਾਰ ਵਾਰ ਜਾਓ ਗੁਰ ਗੋਪਾਲ, ਹੋ ਵਾਰ ਵਾਰ ਜਾਓ ਗੁਰ ਗੋਪਾਲ, ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾਨਾਥ ਦਿਆਲ, ਦੀਨਾਨਾਥ ਦਿਆਲ, ਹੋ ਵਾਰ ਵਾਰ ਜਾਓ ਗੁਰ ਗੋਪਾਲ, ਹੋ ਵਾਰ ਵਾਰ ਜਾਓ ਗੁਰ ਗੋਪਾਲ, ਮੋਹਿ ਵਾਰ ਵਾਰ ਜਾਓ, ਹੋ ਵਾਰ ਵਾਰ ਜਾਓ, ਹੋ ਵਾਰ ਵਾਰ ਜਾਓ ਗੁਰ ਗੋਪਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਜੋ ਗੁਰੂ ਘਰ ਜਿਹੜੀ ਕੀਰਤਨ ਦੀ ਕਲਾਸ ਚੱਲਦੀ ਹੈ ਉਸ ਕਲਾਸ ਦੇ ਵਿੱਚ ਹੀ ਸਾਰੇ ਬੱਚੇ ਕੀਰਤਨ ਸਿੱਖਦੇ ਹਨ। ਸੋ ਹੁਣ ਜਿਹੜਾ ਹੈਗਾ 1-2 ਮਿੰਟ ਵਾਸਤੇ ਜਿਹੜਾ ਮੈਂ ਜ਼ਰੂਰ ਮਾਫੀ ਮੰਗੂੰਗਾ। ਭਾਈ ਹਰਚਰਨ ਸਿੰਘ ਹੁਣੇ ਉਹ ਬਹੁਤ ਹਾਜ਼ਰੀ ਭਰ ਰਹੇ, ਉਹਨਾਂ ਨੇ ਅੱਗੇ ਜਿਹੜਾ ਹੈਗਾ ਅੱਗੇ ਕੀਰਤਨ ਕਰਨਾ ਹੈ। ਬੱਚਿਆਂ ਨੇ ਸਿਰਫ 1-2 ਮਿੰਟ ਵਾਸਤੇ ਕਵਿਤਾ ਪੜ੍ਹਨੀ ਹੈ। ਉਸ ਤੋਂ ਉਪਰੰਤ ਸਾਡੇ ਬੜੇ ਸਤਿਕਾਰਯੋਗ ਹਜ਼ੂਰੀ ਡਾਗੀ ਸ਼੍ਰੀ ਹਰਿਮੰਦਰ ਸਾਹਿਬ ਭਾਈ ਹਰਚਰਨ ਸਿੰਘ ਜੀ ਉਹ ਹਾਜ਼ਰੀ ਭਰਨਗੇ 1 ਘੰਟੇ ਵਾਸਤੇ। ਉਹਨਾਂ ਤੋਂ ਉਪਰੰਤ ਕਵੀਸ਼ਰ ਜਥਾ ਉਹਨਾਂ ਹਾਜ਼ਰੀ ਭਰਨਗੇ। ਸੋ
ਕੁਝ ਮਿੰਟਾਂ ਵਾਸਤੇ ਜੋ ਬੱਚੇ ਕਵਿਤਾ ਰਾਹੀਂ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਵਿਤਾ ਸੁਣਾਉਣ ਲੱਗੇ ਹਾਂ। ਦਸਮ ਗੁਰਾਂ ਨੂੰ ਲੱਗੀ ਪਿਆਸ, ਸੇਵਾਦਾਰ ਨਹੀਂ ਸੀ ਪਾਸ। ਸਤਿਗੁਰ ਉੱਚੀ ਆਵਾਜ਼ ਲਗਾਈ, ਜਲ ਛਕਾਉਣਾ ਸਾਨੂੰ ਪਾਈ। ਗੱਭਰੂ ਸੀ ਇੱਕ ਬੈਠਾ ਨੇੜੇ, ਹੋਰ ਨਹੀਂ ਸੀ ਕੋਈ ਨੇੜੇ ਤੇਰੇ। ਸਤਿਗੁਰ ਦੀ ਉਹ ਸੁਣ ਕੇ ਗੱਲ, ਤੁਰਿਆ ਉੱਠ ਕੇ ਪਾਣੀ ਵੱਲ। ਪਾਣੀ ਦਾ ਛੰਨਾ ਭਰ ਲਿਆਇਆ, ਸਤਿਗੁਰ ਨੂੰ ਉਸ ਆਨ ਫੜਾਇਆ। ਸਤਿਗੁਰ ਨੇ ਹੱਥ ਉਹਦਾ ਫੜਿਆ, ਹੱਥ ਨੂੰ ਛੂ ਕੇ ਸਭ ਕੁਛ ਭਰਿਆ। ਸਤਿਗੁਰ ਕਹਿੰਦੇ ਜਵਾਨਾ ਬਹੁਤਾ ਵੇਲਾ ਰਹਿਣਾ, ਆਪਣਾ ਕੰਮ ਕਿਸੇ ਨੂੰ ਕਹਿਣਾ। ਚਿਹਰੇ ਹੱਥ ਨਾ ਕਰਦੇ ਕਾਰ, ਦੁਨੀਆ ਤੇ ਉਹ ਹੁੰਦੇ ਪਾਰ, ਦੁਨੀਆ ਤੇ ਉਹ ਹੁੰਦੇ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਬੱਚਿਆਂ ਦਾ ਜਿਨ੍ਹਾਂ ਨੇ ਕਵਿਤਾ ਰਾਹੀਂ ਜੋ ਸੰਗਤ ਹਾਜ਼ਰੀ ਭਰੀ ਹੈ। ਸੋ ਹੁਣ ਦਾਸ ਬੇਨਤੀ ਕਰੂਗਾ ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ, ਜੋ ਵਿਸ਼ੇਸ਼ ਕਰਕੇ ਇਸ ਸਮੇਂ ਜੋ ਧਾਰਮਿਕ ਫੇਰੀ 'ਤੇ ਹਨ ਯੂਕੇ ਦੀ ਸ਼੍ਰੀ ਹਜ਼ੂਰੀ ਰਾਗੀ ਸ਼੍ਰੀ ਹਰਿਮੰਦਰ ਸਾਹਿਬ। ਉਹ 1 ਘੰਟੇ ਵਾਸਤੇ ਜੋ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਉਸ ਤੋਂ ਉਪਰੰਤ ਕਵੀਚਰ ਜਥਾ ਉਹ ਹਾਜ਼ਰੀ ਭਰੂਗਾ। ਸੋ ਦਾਸ ਇੱਥੇ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ। ਦਾਸ ਇੱਕ ਬੇਨਤੀ ਕਰੂਗਾ, ਜ਼ਰੂਰ ਠੰਡ ਹੈਗੀ ਹੈ, ਹਵਾ ਵੀ ਵਗਦੀ ਹੈ, ਪਰ ਜੇ ਅਸੀਂ ਆਪਣਾ ਧਿਆਨ ਉਸ ਸਮੇਂ 'ਚ ਲੈ ਕੇ ਜਾਈਏ ਜਦੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਬੈਠੇ ਸਨ, ਉਹ ਸਮਾਂ ਕਿੱਦਾਂ ਦਾ ਹੋਊਗਾ। ਕਿਉਂਕਿ ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਛੱਡਿਆ ਅਤੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਹਰੇਕ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਉਹਨਾਂ ਕੋਲ ਸੀਗੀਆਂ, ਪਰ ਜੋ ਐਸਾ ਬਿਖਰਾ ਪੈਂਡਾ ਸ਼ਹੀਦੀ ਦਾ ਜਾਂ ਪੈਂਡਾ ਉਹਨਾਂ ਨੇ ਪੂਰਾ ਕੀਤਾ, ਉਹ ਸਮਾਂ ਕੈਸਾ ਹੋਊਗਾ। ਸੋ ਅਸੀਂ ਤਾਂ ਕੁਝ ਘੰਟੇ ਜਿਹੜਾ ਇੱਥੇ ਬੈਠਣਾ ਹੈਗਾ ਹੈ। ਸੋ ਉਹਨਾਂ ਨੇ ਪੂਰੀ ਰਾਤ ਜੋ ਮਾਤਾ ਗੁਜਰ ਕੌਰ ਜੀ ਨੇ ਬੱਚਿਆਂ ਨੂੰ ਜਿਹੜਾ ਇਤਿਹਾਸ ਸੁਣਾਇਆ, ਜੋ ਸਵੇਰੇ ਉਹਨਾਂ ਨੇ ਜਾ ਕੇ ਸ਼ਹੀਦੀ ਦੇਣੀ ਹੈ। ਸੋ ਇਸੇ ਤਰ੍ਹਾਂ ਜਿਹੜਾ ਪ੍ਰੋਗਰਾਮ ਹੈਗਾ ਸਵੇਰੇ ਅੰਮ੍ਰਿਤ ਵੇਲੇ ਤੱਕ ਚੱਲਣਾ ਹੈਗਾ। ਸੋ ਦਾਸ ਆਪਣੇ ਸ਼ਬਦਾਂ ਨੂੰ ਵਿਸ਼ਰਾਮ ਦਿੰਦਾ ਹੋਇਆ ਜੋ ਦਾਸ ਬੇਨਤੀ ਕਰੂਗਾ ਭਾਈ ਹਰਚੰਦ ਸਿੰਘ ਜੀ, ਉਹਨਾਂ ਨੇ 1 ਘੰਟੇ ਵਾਸਤੇ ਕੀਰਤਨ ਦੀ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈਕ ਸਹੀ ਕਰ ਦਿਓ। ਵਾਹਿ ਵਾਹਿ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਨੇ ਸੂਬੇ ਦੀ ਕਚਹਿਰੀ 'ਚ ਉਸ ਕਚਹਿਰੀ 'ਚ ਗੱਜ ਕੇ ਫਤਿਹ ਬੁਲਾਈ। ਇੱਕ ਵਾਰ ਨਹੀਂ, ਜਿੰਨੀ ਵਾਰ ਗਏ ਵਾਰ-ਵਾਰ ਫਤਿਹ ਗਜਾਈ। ਜਿਸ ਫਤਿਹ ਦੇ ਬਦਲੇ ਮੌਤ ਮਿਲਦੀ ਸੀ ਉੱਥੇ ਫਤਿਹ ਗਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੜੀ ਗਹਿਰਾਈ ਨਾਲ ਸੋਚਿਓ। ਅਸੀਂ ਨਾ ਬਹੁਤ ਸਾਰੀਆਂ ਸੰਗਤਾਂ ਸਫ਼ਰੇ ਸ਼ਹਾਦਤ ਦੇ ਦੌਰਾਨ ਇੰਡੀਆ ਦੇ ਵਿੱਚ ਵੀ ਉਹ ਸਾਰੇ ਸਥਾਨ ਜਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜਿਨ੍ਹਾਂ ਅਸਥਾਨਾਂ ਦਾ ਸ਼ਹੀਦੀ ਨਾਲ ਸੰਬੰਧ ਹੈ, ਉਸ ਸਥਾਨ 'ਤੇ ਸੰਗਤਾਂ ਜਾ ਕੇ ਕੀਰਤਨ ਦਰਬਾਰਾਂ 'ਚ ਹਾਜ਼ਰੀ ਲਾਉਂਦੀਆਂ ਨੇ। ਠੰਡੇ ਬੁਰਜ ਦੇ ਬਾਰ-ਬਾਰ ਵੀ ਗੁਰੂ ਕੀਆਂ ਸੰਗਤਾਂ ਜਿਹੜੀਆਂ ਉੱਥੇ ਇਕੱਤਰ ਹੁੰਦੀਆਂ ਤੇ ਠੰਡ ਦੇ ਵਿੱਚ ਬੈਠ ਕੇ ਉਹਨਾਂ ਪਲਾਂ ਨੂੰ ਮਹਿਸੂਸ ਕਰਨ ਦਾ ਯਤਨ ਕਰਦੀਆਂ ਕਿ ਉਸ ਵਕਤ ਕਿਹੋ ਜਿਹਾ ਮਾਹੌਲ ਹੋਏਗਾ। ਥੋੜਾ ਜਿਹਾ ਇਸ ਤੋਂ ਅੱਗੇ ਚੱਲੀਏ। ਅਸੀਂ ਸਾਰੀ ਰਾਤ ਜਾਂ ਪੂਰਾ ਹਫ਼ਤਾ ਵੀ ਰਾਤ ਨੂੰ ਇਸ ਤਰ੍ਹਾਂ ਠੰਡ ਦੇ ਵਿੱਚ ਇਕੱਠੇ ਹੋ ਕੇ ਬਿਤਾ ਸਕਦੇ, ਪਰ ਸਾਡੀ ਅਸਲ ਹਾਜ਼ਰੀ ਉਦੋਂ ਗੁਰੂ ਨੂੰ ਪ੍ਰਵਾਨ ਹੋਣੀ ਹੈ ਜਦੋਂ ਅਸੀਂ ਇਹ ਠੰਡ ਵਿੱਚ ਬੈਠਣ ਤੋਂ ਬਾਅਦ 'ਚ ਦੀਵਾਨ ਦੀ ਹਾਜ਼ਰੀ ਭਰਨ ਤੋਂ ਬਾਅਦ ਦੇ ਵਿੱਚ ਪ੍ਰਣ ਕਰਕੇ ਜਾਈਏ, ਅੱਜ ਤੋਂ ਬਾਅਦ ਖੰਡੇ ਬਾਟੇ ਦੀ ਬਾਹੁਲ ਛਕਾਂਗੇ। ਜੇ ਇਸ ਗੱਲ ਦੀ ਤਿਆਰੀ ਨਹੀਂ ਆ ਤਾਂ ਫਿਰ ਠੰਡ 'ਚ ਪੈਣ ਦਾ ਕੋਈ ਫਾਇਦਾ ਨਹੀਂ ਹੈ। ਮੈਂ ਸਪਸ਼ਟ ਬਚਨ ਕਰ ਰਿਹਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ, ਜਿਹੜੇ ਕਹਿਣਾ ਬਣਦਾ ਵੀ ਹੈ। ਸਿੱਖ ਚੈਨਲ ਵੱਲੋਂ ਬੜੇ ਵੱਡੇ ਪੱਧਰ 'ਤੇ ਬੜੇ ਕਿੰਨੇ ਸੋਹਣੇ ਪ੍ਰੋਗਰਾਮ ਲਿਖੇ ਜਾ ਰਹੇ ਆ। ਇਹਨਾਂ ਪ੍ਰੋਗਰਾਮਾਂ ਦੀ ਆਊਟਪੁੱਟ ਨਿਕਲਣੀ ਚਾਹੀਦੀ। ਬਹੁਤ ਸਾਰੇ ਪ੍ਰਬੰਧਕ ਜਨ, ਸਾਰੀ ਸੰਗਤ ਦੁਨੀਆ ਦੇ ਵਿੱਚ ਬੜੇ ਬੜੇ ਵੱਡੇ ਪ੍ਰੋਗਰਾਮ ਲਿਖ ਕੇ ਤੇ ਸੰਗਤਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੀਆਂ। ਉਸੇ ਤਰ੍ਹਾਂ ਹੀ ਸਿੱਖ ਚੈਨਲ ਵਾਲੇ ਕਰ ਰਹੇ ਆ, ਪਰ ਇਹਦੇ 'ਤੇ ਇਹ ਸਾਡੇ 'ਤੇ ਡਿਪੈਂਡ ਕਰਦਾ ਹੁਣ ਵੀ ਇਹਨਾਂ ਸਮਾਗਮਾਂ ਤੋਂ ਅਸੀਂ ਕੁਝ ਪ੍ਰਾਪਤ ਕਰਨਾ ਵੀ ਆ ਕਿ ਜਿਸ ਤਰ੍ਹਾਂ ਆਏ ਉਸ ਤਰ੍ਹਾਂ ਹੀ ਮੁੜ ਜਾਣਾ ਹੈਗਾ। ਮਰੇ ਕਹਿੰਦੇ ਠੰਡ ਵਿੱਚ ਬੈਠੋ ਭਾਵੇਂ ਨਾ ਬੈਠੋ, ਪਰ ਗੱਲ ਇਹ ਹੈਗਾ ਵੀ ਜੇ ਠੰਡ ਵਿੱਚ ਬੈਠ ਕੇ ਤੁਸੀਂ ਇਹ ਪ੍ਰਣ ਕਰ ਲਿਆ ਵੀ ਗੁਰੂ ਵਾਲੇ ਬਣਨਾ ਹੈ, ਫਿਰ ਮਾਰੇ ਕਹਿੰਦੇ ਠੰਡ ਵਿੱਚ ਬੈਠਿਆ ਵੀ ਮੁਬਾਰਕ ਤੁਹਾਡਾ ਭਾਈ। ਫਿਰ ਗੁਰੂ ਸਾਹਿਬ ਕਹਿੰਦੇ ਮੇਰੀ ਤੁਹਾਡੇ 'ਤੇ ਪੂਰਨ ਖੁਸ਼ੀ ਹੈਗੀ। ਤੇ ਜੇਕਰ ਠੰਡ ਵਿੱਚ ਬੈਠਣ ਤੋਂ ਬਾਅਦ ਦੇ ਵਿੱਚ ਵੀ ਅਸੀਂ ਗੁਰੂ ਵਾਲੇ ਨਹੀਂ ਬਣਦੇ, ਫਿਰ ਮਾਰੇ ਕਹਿੰਦੇ ਫਿਰ ਜਿੰਨਾ ਮਰਜ਼ੀ ਸਰੀਰ ਨੂੰ ਕਸ਼ਟ ਦਿਓ, ਮੇਰੀ ਕੋਈ ਪ੍ਰਵਾਨਗੀ ਨਹੀਂ ਹੈਗੀ ਭਾਈ। ਇਹ ਮੈਂ ਗੁਰਮਤ ਦੇ ਪ੍ਰਕਾਸ਼ ਦੇ ਅੰਦਰ ਸਾਰੀ ਗੱਲ ਕਰ ਰਿਹਾ, ਮੇਰੀ ਆਪਣੀ ਮੱਤ ਨਹੀਂ ਹੈਗੀ। ਗੁਰੂ ਸਾਹਿਬ ਕਹਿੰਦੇ ਆ ਵੀ ਮੇਰਾ ਮਾਰਗ ਜਿਹੜਾ ਨਾ ਸਿਰ ਭੇਟਾ ਕਰਨ ਤੋਂ ਬਾਅਦ 'ਚ ਸ਼ੁਰੂ ਹੁੰਦਾ ਏ, ਆਪਣੀ ਮੱਤ ਤਿਆਗਣ ਤੋਂ ਬਾਅਦ 'ਚ। ਫਿਰ ਗੁਰੂ ਸਾਹਿਬ ਨੂੰ ਕਹਿਣਾ ਸਾਡੇ ਜੀਵਨ ਦੀ ਅਗਵਾਈ ਤੁਸੀਂ ਕਰੋ, ਹੁਣ ਸਤਿਗੁਰੂ ਅਸੀਂ ਤੁਹਾਡੇ ਹੋ ਗਏ ਆ, ਹਰ ਇੱਕ ਕਦਮ ਸਾਡੇ ਜੀਵਨ ਦਾ ਰਹਿਮਤ ਕਰਕੇ ਤੁਸੀਂ ਦੱਸੋ ਕਿਵੇਂ ਪੁੱਟਣਾ ਹੈ, ਫਿਰ ਗੱਲ ਬਣ। ਆਓ ਮਨ ਬਿਰਤੀਆਂ ਕਾਗਰ ਕਰਦੇ, ਜਿੱਥੇ ਬਾਬਿਆਂ ਨੂੰ ਅਸੀਂ ਯਾਦ ਕਰਦੇ ਪਏ, ਜਿੱਥੇ ਅਸੀਂ ਮਤਲਬ ਵੀ ਵਾਸਤਵ ਦੇ ਵਿੱਚ ਆਪਣੇ ਸਰੀਰਾਂ ਨੂੰ ਠੰਡ ਦੇ ਵਿੱਚ ਬੈਠਾ ਕੇ ਉਹਨਾਂ ਪਲਾਂ ਨੂੰ ਮਹਿਸੂਸ ਕਰਨ ਦਾ ਯਤਨ ਕਰ ਰਹੇ ਹਨ। ਅੱਜ ਪ੍ਰਣ ਕਰਕੇ ਜਾਣਾ ਵੀ ਗੁਰੂ ਵਾਲੇ ਬਣਨਾ ਭਾਈ। ਤੇ ਗੁਰੂ ਦੇ ਚਰਨਾਂ ਦੇ ਵਿੱਚ ਐਂਟਰੀ ਉਦੋਂ ਹੀ ਮਿਲਣੀ ਹੈਗੀ ਹੈ ਜਦੋਂ ਅਸੀਂ ਇਹ ਤੈਅ ਕਰ ਲਵਾਂਗੇ ਮਹਾਰਾਜ ਜੀ ਹੁਣ ਸਾਡਾ ਸਿਰ ਤੁਹਾਡੇ ਚਰਨਾਂ ਦੇ ਉੱਤੇ ਹੈਗਾ ਹੈ। ਸਾਰੇ ਬੈਠ ਕੇ ਗੁਰਮੰਤਰ ਦਾ ਅਭਿਆਸ ਕਰੀਏ। ਅੱਜ ਦੇ ਸਮੇਂ ਦੇ ਵਿੱਚ ਸਾਡੀ ਕੌਮ ਦੇ ਵਿੱਚ ਜਿਹੜਾ ਨਾਮ ਅਭਿਆਸ ਦੀ ਕਮਾਈ ਹੈ, ਗੁਰੂ ਦੇ ਸ਼ਬਦ ਦੀ ਕਮਾਈ ਹੈ, ਨਿਤਨੇਮ ਭਜਨ ਬੰਦਗੀ, ਇਹ ਸਾਰਾ ਕੁਝ ਛੁੱਟਦਾ ਜਾ ਰਿਹਾ। ਗੁਰੂ ਦੀ ਸ਼ਬਦ ਦੀ ਕਮਾਈ ਤੋਂ ਬਿਨਾਂ, ਨਾਮ ਅਭਿਆਸ ਦੀ ਕਮਾਈ ਤੋਂ ਬਿਨਾਂ
ਬੰਦੇ ਦੀ ਕਰਨੀ ਨਹੀਂ ਬਣਨੀ। 1000 ਕਿਤਾਬਾਂ ਪੜ੍ਹ ਲਓ, ਲੱਖ ਕਿਤਾਬਾਂ ਪੜ੍ਹ ਲਓ, ਗਿਆਨ ਮਿਲ ਜੇਗਾ, ਪਰ ਜਿਹੜਾ ਅੰਦਰ ਦਾ ਟਿਕਾਊ ਹੈਗਾ ਨਾ, ਉਹ ਸ਼ਬਦ ਦੀ ਕਮਾਈ ਨਾਲ ਮਿਲਣਾ ਹੈ, ਉਹ ਨਿਤਨੇਮ ਨਾਲ ਮਿਲਣਾ ਹੈ, ਉਹ ਗੁਰਮੰਤਰ ਦੇ ਅਭਿਆਸ ਨਾਲ ਮਿਲਣਾ ਹੈ। ਉਹਦੇ ਤੋਂ ਬਿਨਾਂ ਗੱਲ ਨਹੀਂ ਬਣਨੀ ਹੈ। ਜਦੋਂ ਕੋਈ ਗੁਰੂ ਦਾ ਪਿਆਰਾ ਜਦੋਂ ਨਾਮ ਬਾਣੀ ਦਾ ਅਭਿਆਸ ਕਰਨਾ ਚਾਲੂ ਕਰ ਦੇਗਾ, ਉਹ ਫਿਰ ਜਦੋਂ ਪ੍ਰਚਾਰ ਵੀ ਕਰੇਗਾ ਨਾ, ਉਹਦੇ ਪ੍ਰਚਾਰ ਦੇ ਵਿੱਚ ਵੀ ਉਹਦੀ ਰਸਨਾ ਤੇ ਆਪ ਗੁਰੂ ਬੈਠ ਕੇ ਬੋਲੇਗਾ। ਗੁਰੂ ਸਾਹਿਬ ਕਿਰਪਾ ਕਰਨ ਅਸੀਂ ਆਪ ਵੀ ਸਿੱਖੀ ਕਮਾ ਸਕੀਏ, ਨਾਮ ਅਭਿਆਸ ਗੁਰੂ ਦੇ ਸ਼ਬਦ ਦੀ ਕਮਾਈ ਕਰ ਸਕੀਏ। ਜਿੰਨੀਆਂ ਵੀ ਸੰਗਤਾਂ ਆਈਆਂ ਅੱਜ ਪ੍ਰਣ ਕਰਕੇ ਜਾਇਓ ਵੀ ਘੱਟ ਤੋਂ ਘੱਟ ਵੀ 15 ਮਿੰਟ ਰੋਜ਼ ਘਰ ਬੈਠ ਕੇ ਚੌਂਕੜਾ ਲਾ ਕੇ ਅੰਮ੍ਰਿਤ ਵੇਲੇ ਜਾਂ ਰਾਤ ਨੂੰ ਮੂਲ ਮੰਤਰ ਦਾ ਅਭਿਆਸ ਕਰਨਾ ਹੈ। ਘੱਟ ਤੋਂ ਘੱਟ 15 ਮਿੰਟ ਕਹਿ ਰਿਹਾ ਹਾਂ। ਗੁਰ ਮੰਤਰ ਦਾ ਅਭਿਆਸ ਕਰਨਾ ਹੈ। ਜਿਨ੍ਹਾਂ ਦੀ ਝੋਲੀ 'ਚ ਹੁਣ ਤੱਕ ਨਿਤਨੇਮ ਨਹੀਂ ਪਿਆ, ਉਹ ਨਿਤਨੇਮ ਦੇ ਨਾਲ ਜੁੜੋ। ਭਾਵੇਂ ਰੋਜ਼ ਦੀਆਂ 2-4 ਪੌੜੀਆਂ ਪੜ੍ਹਨੀਆਂ ਚਾਲੂ ਕਰੋ, ਕਰਦਿਆਂ ਪੂਰਾ ਨਿਤਨੇਮ ਕਰੋ। ਸਾਨੂੰ ਨਿਤਨੇਮੀ ਬਣਨਾ ਪੈਣਾ ਹੈ। ਸਾਨੂੰ ਨਾਮ ਅਭਿਆਸ ਦੀ ਕਮਾਈ ਕਰਨੀ ਪੈਣੀ ਆ, ਤਾਂ ਹੀ ਗੁਰੂ ਦੀ ਕਿਰਪਾ ਵਰਤਣੀ ਆ। ਨਹੀਂ ਤਾਂ ਸਾਰੀ ਜ਼ਿੰਦਗੀ ਬੇਸ਼ੱਕ ਟੱਕਰਾਂ ਮਾਰੀ ਜਾਈਏ, ਮਹਾਰਾਜ ਨੇ ਕਹਿਣਾ ਨਹੀਂ, ਮੇਰੀ ਕੋਈ ਪ੍ਰਵਾਨਗੀ ਨਹੀਂ ਹੈਗੀ। ਆਓ ਮਨ ਬਿਰਤੀਆਂ ਇਕਾਗਰ ਕਰਦੇ ਬਾਬਾ ਜੀ ਦੀ ਬਖਸ਼ਿਸ਼ ਲਈਏ। ਸਾਰੇ ਹੀ ਮਿਲ ਕੇ ਕੀਰਤਨ ਕਰਨਾ, ਸਾਰਿਆਂ ਮਿਲ ਕੇ ਗੁਰਮੰਤਰ ਦਾ ਅਭਿਆਸ ਕਰੀਏ ਪਹਿਲਾਂ ਥੋੜ੍ਹੀ ਦੇਰ, ਅਤੇ ਮਹਿਸੂਸ ਕਰਨਾ ਹੈ। ਅਸੀਂ ਕਿਸ ਵਕਤ ਕਹਿ ਦਿੰਦੇ ਹਾਂ ਨਾ, ਆਪਣੀ ਸੁਰਤੀ ਚਮਕੌਰ ਸਾਹਿਬ ਲੈ ਜਾਈਏ ਜਾਂ ਫਤਿਹਗੜ੍ਹ ਸਾਹਿਬ ਲੈ ਜਾਈਏ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਅਸੀਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਅੱਖਾਂ ਮੀਟ ਕੇ ਮਹਿਸੂਸ ਕਰੀਏ। ਉਹਨਾਂ ਦਾ ਹੱਥ ਸਾਡੇ ਸਿਰ ਦੇ ਉੱਤੇ ਹੈਗਾ, ਅਤੇ ਇਸ ਵਕਤ ਸਾਡੇ ਕੋਲ ਖੜੇ ਹੈਗੇ ਆ। ਜੇ ਅਸੀਂ ਦਿਲੋਂ ਨਾਮ ਸਿਮਰਨ ਅਭਿਆਸ ਕਰਕੇ ਉਹਨਾਂ ਦੇ ਚਰਨਾਂ ਦਾ ਆਪਣੇ ਚੇਤੇ ਦੇ ਵਿੱਚ ਉਹਨਾਂ ਦੇ ਚਰਨ ਲਿਆਉਂਦੇ ਆ ਨਾ, ਅਤੇ ਉਹ ਸਾਡੇ ਨਾਲ ਖੜੇ ਹੈਗੇ। ਉਹ ਫਤਿਹਗੜ੍ਹ ਸਾਹਿਬ ਤੋਂ ਇੱਥੇ ਆਉਂਦੇ ਆ, ਪਲ ਲਾਉਂਦੇ ਆ। ਆਓ ਉਸ ਭਾਵਨਾ ਦੇ ਨਾਲ ਬਾਬਿਆਂ ਦੇ ਚਰਨਾਂ ਵਿੱਚ ਸੁਰਤ ਟਿਕਾ ਕੇ ਉਹਨਾਂ ਨੂੰ ਮਹਿਸੂਸ ਕਰੀਏ। ਸਾਡੇ ਹਿਰਦੇ ਵਿੱਚ ਹੈਗੇ ਆ ਬਾਬੇ। ਇਸ ਤਰੀਕੇ ਨਾਲ ਨਾਮ ਸਿਮਰਨ ਅਭਿਆਸ ਸਾਰੇ ਜੁੜਿਓ ਜੀ। ਸਤਨਾਮ ਵਾਹਿਗੁਰੂ। ਭਾਈ ਸਾਹਿਬ ਸਾਊਂਡ ਦੇ ਵਿੱਚ ਕੋਈ ਇਫੈਕਟ ਹੈਗਾ, ਰਿਵਰਬ, ਡਿਲੇ ਯਾਰ ਵਗੈਰਾ ਕੁਝ ਹੈ? ਜਗ੍ਹਾ ਥੋੜਾ ਜਿਹਾ ਕਰ ਦਿਓ, ਬਹੁਤਾ ਨਹੀਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਹੇ ਵਾਹਿਗੁਰੂ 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 ਇੱਕ ਮਾਈਕ ਸੰਗਤ ਵਿੱਚ ਵੀ ਰੱਖ ਦਿਓ ਭਾਈ ਸਾਹਿਬ। ਵਾਹਿਗੁਰੂ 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 ਵਾਹ ਵਾਹਿਗੁਰੂ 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 ਹੇ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। अत ही रण में तब जूझ मरूं, अत ही रण में तब जूझ मरूं। अत ही रण में तब जूझ मरूं, अत ही रण में तब जूझ मरूं। अत ही रण में तब जूझ मरूं, अत ही रण में तब जूझ मरूं। जब आव की औध निदान बने, जब आव की औध रण में तब जूझ मरूं, अत ही रण में तब जूझ मरूं। कर अपनी जीत करूं, निश्चय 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 कर अपनी निश्चय कर अपनी जीत करूं, निश्चय कर अपनी जीत करूं। ना डरो अरसों जब जाए लरूं, निश्चय कर
ਨਿਸਚੈ ਕਰ ਆਪਣੀ ਜੀਤ ਕਰੋ, ਨਿਸਚੈ ਕਰ ਆਪਣੀ ਜੀਤ ਕਰੋ। ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਜਬ ਆਵ ਕੀ ਔਦ ਨਿਦਾਨ ਬਨੈ, ਜਬ ਆਵ ਕੀ ਔਦ ਨਿਦਾਨ ਬਨੈ। ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਹਰ ਸਿੱਖ ਹੂੰ ਆਪਣੇ ਹੀ ਮਨ ਕੋ, ਹਰ ਸਿੱਖ ਹੂੰ ਆਪਣੇ ਹੀ ਮਨ ਕੋ। ਇਹ ਲਾਲਚ ਹਾਂ ਗੁਣ ਤੋਇ ਉਤਰੋ, ਇਹ ਲਾਲਚ ਹੋ ਗੁਣ ਤੋਂ ਚਰੋ। ਹਰ ਸਿੱਖ ਹੂੰ ਆਪਣੇ ਹੀ ਮਨ ਕੋ, ਹਰ ਸਿੱਖ ਹੂੰ ਆਪਣੇ ਹੀ ਮਨ ਕੋ। ਹਰ ਸਿੱਖ ਹੂੰ ਆਪਣੇ ਹੀ ਮਨ ਕੋ, ਹਰ ਸਿੱਖ ਹੂੰ ਆਪਣੇ ਹੀ ਮਨ ਕੋ। ਇਹ ਲਾਲਚ ਗੁਣ ਤੋਇ ਉਤਰੋ, ਇਹ ਲਾਲਚ ਹੋ ਗੁਣ ਤੋਂ ਚਰੋ। ਅਤ ਹੀ ਰਣ ਮੈਂ ਤਬ ਜੂਝ ਮਾਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਤਬ ਜੂਝ ਮਰੋ। ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਨਾ ਡਰੋ ਅਰਸੋਂ ਜਬ ਜਾਏ ਲਰੋ, ਨਾ ਡਰੋ ਅਰਸੋਂ ਜਬ ਜਾਏ ਲਰੋ। ਨਾ ਡਰੋ ਅਰਸੋਂ ਜਬ ਜਾਏ ਲਰੋ, ਨਾ ਡਰੋ ਅਰਸੋਂ ਜਬ ਜਾਏ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੂੰ। ਇਹ ਮਹਾਰਾਜ ਕੋਲੋਂ ਝੋਲੀ ਫੈਲਾ ਕੇ ਅੱਜ ਮੰਗਣਾ ਏ। ਜਿਹੜੇ ਗੁਰੂ ਦੇ ਨਾਲ ਪਿਆਰ ਵੀ ਕਰਦੇ ਆ ਤੇ ਰਾਤ ਨੂੰ 4-5 ਪੈਗ ਲਾ ਕੇ ਵੀ ਸੌਂਦੇ ਆ, ਉਹ ਗੁਰੂ ਨੂੰ ਕਹਿਣ ਵੀ ਮੈਂ ਅੱਜ ਤੋਂ ਪ੍ਰਣ ਕਰਦਾ ਵੀ ਨਿਸ਼ਚੈ ਕਰਕੇ ਆ ਜਿਹੜੇ 4 ਪੈਗ ਲਾਉਣੇ ਬੰਦ ਕਰ ਦੇਣੇ। ਮਾਰੇ ਕਹਿੰਦੇ ਮਨ ਜੀਤੇ ਜਗ ਜੀਤ। ਅਸੀਂ ਸਮਝਦੇ ਆ ਖੁਰ ਇਹ ਮੈਦਾਨ ਦੇ ਵਿੱਚ ਧਰਤੀ ਦੀ ਲੜਾਈ ਹੈਗੀ। ਇਹ ਲੜਾਈ ਸਾਡੇ ਅੰਦਰ ਦੀ ਆ। ਅੰਦਰ ਦੀ ਜਿੱਤਾਂਗੇ ਤੇ ਬਾਹਰ ਦੀ ਜਿੱਤ ਹੋਣੀ ਆ। ਜੇ ਅੰਦਰ ਆਪਣੇ ਮਨ ਨੂੰ ਨਹੀਂ ਜਿੱਤ ਸਕੇ ਤੇ ਬਾਹਰ ਕਿੱਥੋਂ ਜਿੱਤ ਲਾਂਗੇ। ਚਾਲੀ ਸਿੰਘ ਉਹ ਆ, ਟੋਟਲ 43 ਸਿੰਘ ਜਿਹੜੇ ਗੜੀ ਦੇ ਵਿੱਚ, ਤੇ ਆਨੰਦਪੁਰ ਸਾਹਿਬ ਦੇ ਕਿਲੇ ਵਿੱਚੋਂ ਕਿੰਨੇ ਭੱਜ ਗਏ ਸੀ। ਜੀਤ ਦੀ ਗੱਲ ਕਰੀਏ, ਜਿਹੜੇ ਆਪਣੇ ਮਨ ਦੇ ਗੁਲਾਮ ਹੋ ਗਏ ਗੁਰੂ ਨੂੰ ਕਹਿੰਦੇ ਆ ਵੀ ਬਦਾਵਾ ਦੇ ਕੇ ਚਲੇ ਗਏ।
ਇੱਕ ਬੰਦੇ ਨੇ ਕਵਿਤਾ ਲਿਖੀ, ਮੈਂ ਅੱਜ ਪੜ੍ਹ ਰਿਹਾ ਸੀਗਾ ਵੀ ਸਤਿਗੁਰੂ ਬੜੇ ਐਸੇ ਸਿੱਖ ਵੀ ਹੈਗੇ ਜਿਨ੍ਹਾਂ ਤੈਨੂੰ ਅੱਜ ਤੱਕ ਬਦਾਵੇ ਤੇ ਅੰਗੂਠਾ ਨਹੀਂ ਲਾਇਆ। ਮੈਂ ਕਹਿੰਦਾ ਬੇਸ਼ੱਕ ਉਹਨਾਂ ਨੇ ਬਦਾਵੇ ਤੇ ਅੰਗੂਠਾ ਨਹੀਂ ਲਾਇਆ, ਪਰ ਬਦਾਮੀਆਂ ਤੋਂ ਫਿਰ ਵੀ ਬਿਹਤਰ ਨਹੀਂ ਹੋ ਸਕਦੇ। ਉਹ ਤੇ ਫਿਰ ਜਾ ਕੇ ਉਹਨਾਂ ਸਿਰ ਦੇ ਦਿੱਤੇ। ਬਦਾਵੇ ਤੇ ਅੰਗੂਠਾ ਨਹੀਂ ਵੀ ਲਾਇਆ ਤਾਂ ਸਾਡਾ ਜੀਵਨ ਨਾਲ ਧਿਆਨ ਮਾਰੀਏ ਵੀ ਅਸੀਂ ਬਦਾਵੀਆਂ ਤੋਂ ਬਿਹਤਰ ਹੋ ਗਏ, ਨਹੀਂ ਹੋ ਸਕਦੇ। ਉਹ ਤੇ ਜਿਨ੍ਹਾਂ ਨੇ ਬਦਾਵੇ ਤੇ ਅੰਗੂਠਾ ਲਾਇਆ ਤੇ ਫੇਰ ਆ ਕੇ ਸਿਰ ਅਰਪਣ ਕਰਦਾ ਮਹਾਰਾਜ ਨੂੰ। ਬਈ ਅਸੀਂ ਘਰੇ ਬੈਠੇ ਇਸ ਤਰ੍ਹਾਂ ਜਿੰਨੇ ਮਰਜ਼ੀ ਕਵਿਤਾਵਾਂ ਘੜੀ ਜਾਈਏ ਕਿ ਅਸੀਂ ਅੰਗੂਠਾ ਨਹੀਂ ਲਾਇਆ ਤੇ ਗੁਰੂ ਦੇ ਸਿੱਖ। ਮਹਾਰਾਜ ਕਹਿੰਦੇ ਅੰਗੂਠਾ ਨਹੀਂ ਲਾਇਆ, ਆਪਣੀ ਕਰਤੂਤ ਵੱਲ ਧਿਆਨ ਮਾਰੋ, ਅੰਦਰ ਤੁਹਾਡੀ ਸੁਰਤ ਕਿੱਥੇ ਖੜੀ ਹੈਗੀ। ਤੁਸੀਂ ਤੇ ਪੰਜਾਂ ਵਿਕਾਰਾਂ ਤੋਂ ਅੱਗੇ ਨਹੀਂ ਨਿਕਲ ਪਾਏ, ਤੁਸੀਂ ਮੇਰੇ ਸਿੱਖ ਕਿੱਥੋਂ ਬਣ ਗਏ। ਮਹਾਰਾਜ ਕਹਿੰਦੇ ਤੁਸੀਂ ਤੇ ਆ ਦੋ ਪੈਗਾਂ ਦੇ ਗੁਲਾਮੀ ਨਹੀਂ ਕੱਟ ਸਕੇ, ਇਹਨੂੰ ਪਰੇ ਬੋਤਲ ਨੂੰ ਘਰੋਂ ਨਹੀਂ ਸੁੱਟ ਸਕੇ ਪਰੇ। ਕਾਹਦੇ ਸਿੱਖ ਹੈਗੇ ਜੀ, ਕਾਹਦੇ ਬਹਾਦਰ ਜੀ, ਕਾਹਦੇ ਸੂਰਮੇ। ਇਹ ਜਦੋਂ ਨਿਸ਼ਚੈ ਕਰ ਆਪਣੀ ਜੀਤ ਕਰੋ, ਖੇਡ ਦੇ ਅੰਦਰ ਦੀ ਹੈਗੀ ਵੀ ਅੰਦਰੋਂ ਚੱਲਣੀ ਆ। ਖਾਲਸਾ ਸੋਜੋ ਚੜੇ ਤਰੰਗ, ਇਹ ਮਨ ਦੇ ਘੋੜੇ ਤੇ ਸਵਾਰੀ ਕਰੇ ਤੇ ਦੀਆਂ ਲਗਾਮਾਂ ਸਿਗਰੇ ਆਪ ਹੱਥ 'ਚ ਫੜੀਆਂ ਹੋਣ। ਪਰ ਸਾਡੀਆਂ ਲਗਾਮਾਂ ਤੇ ਸਾਡੇ ਮਨ ਨੇ ਆਪਣੇ ਹੱਥ 'ਚ ਫੜੀਆਂ। ਕਹਿੰਦਾ ਜਿੱਧਰ ਮੈਂ ਚਲਾਉਣਾ ਉੱਧਰ ਤੁਸੀਂ ਚੱਲੋ। ਮਹਾਰਾਜ ਦੇ ਖਾਲਸਾ ਉਹ ਆ ਜਿਹੜਾ ਆਪਣੇ ਮਨ ਦੇ ਘੋੜੇ ਤੇ ਸਵਾਰ ਹੋ ਕੇ ਉਹਨੂੰ ਚਾਬਕ ਮਾਰ ਕੇ ਕਹੇ ਵੀ ਜਿਵੇਂ ਤੂੰ ਚੱਲਣਾ ਚਾਹੁੰਦਾ ਐਵੇਂ ਨਹੀਂ, ਜਿਵੇਂ ਮੈਂ ਲਗਾਮਾਂ ਮੋੜਦਾ ਉਵੇਂ ਚੱਲਣਾ। ਬਈ ਖਾਲਸਾ ਸੋ ਕਰੇ ਨਿਤ ਜੰਗ। ਹੁਣ ਜੰਗ ਵੀ ਸਿੰਘ ਰੋਜ਼ ਦੇ ਜੰਗ ਕਰਦੇ ਨਹੀਂ ਹੈਗੇ ਉੱਥੇ ਮੈਦਾਨੇ ਜੰਗ 'ਚ। ਇਹ ਤੇ ਇਤਿਹਾਸ ਕਦੀ ਕਦੀ ਵਾਪਰਿਆ ਜਿਹੜੀਆਂ ਮਹਾਰਾਜ ਦੀਆਂ ਜੰਗਾਂ ਹੋਈਆਂ ਨੇ। ਪਰ ਮਹਾਰਾਜ ਕਹਿੰਦੇ ਨਿਤ ਜੰਗ ਕਰੇ। ਫਿਰ ਨਿਤ ਜੰਗ ਦੀ ਗੱਲ ਕਰਦੇ ਜਦੋਂ ਨਿਤ ਜੰਗ ਦੀ ਮਤਲਬ ਥੋੜ੍ਹਾ ਵੀ ਜਿਹਦੇ ਨਾਲ ਗੁਆਂਢੀਆਂ ਦੇ ਨਾਲ ਲੜੀ ਜਾਣਾ। ਉਹ ਜੰਗ ਦਾ ਮਤਲਬ ਆਪਣੇ ਮਨ ਦੇ ਨਾਲ ਹੀ ਕਰਨੀ ਹੈ ਜੀ। ਜਿਹੜੀ ਨਿਤ ਜੰਗ ਕਰਨੀ ਹੈ ਉਹ ਤੇ ਆਪਣੀ ਮਨ ਦੇ ਨਾਲ ਹੀ ਅੰਦਰ ਕਰਨੀ ਪੈਣੀ ਪਈ। ਇਹਨੂੰ ਜਿੱਤਣਾ ਪੈਣਾ, ਇਸ ਘੋੜੇ ਤੇ ਸਵਾਰ ਹੋਣਾ ਪੈਣਾ। ਜੇਕਰ ਅਸੀਂ ਇਸ ਨੂੰ ਜਿੱਤ ਜਾਵਾਂਗੇ ਤੇ ਜੱਗ ਵੀ ਜਿੱਤ ਜਾਵਾਂਗੇ, ਜੇ ਨਹੀਂ ਤੇ ਫਿਰ ਅਸੀਂ ਤੇ ਆਪ ਹੀ ਹਾਰੇ ਪਏ ਹਾਂ। ਫਿਰ ਪੰਜਾਂ ਵਿਕਾਰਾਂ ਤੋਂ ਹਾਰੇ ਪਏ ਹਾਂ, ਕਿਸੇ ਨੂੰ ਵੀ ਜਿੱਤਣਾ ਹੈ। ਨਿਸ਼ਚੈ ਕਰ ਆਪਣੀ ਜੀਤ ਕਰੋ। ਕਿ ਮਹਾਰਾਜ ਨੂੰ ਅਰਦਾਸ ਕਰੀਏ, ਮਹਾਰਾਜ ਅਸੀਂ ਨਿਸ਼ਚਾ ਕਰਕੇ ਜਿੱਤ ਕਰੀਏ ਵੀ ਆਹ ਬੋਤਲ ਘਰ ਤੋਂ ਮਾਰੀ ਚੁੱਕ ਕੇ ਬਾਹਰ। ਅੱਜ ਤੋਂ ਬਾਅਦ 'ਚ ਨਿੰਦਿਆ ਨਹੀਂ ਕਰਨੀ, ਅੱਜ ਤੋਂ ਬਾਅਦ 'ਚ ਕਿਸੇ ਨਾਲ ਈਰਖਾ ਨਹੀਂ ਕਰਨੀ। ਅੱਖਾਂ ਦੇ ਨਾਲ ਮੰਦਾ ਤੱਕਣਾ ਨਹੀਂ ਹੈ, ਕੰਨਾਂ ਦੇ ਨਾਲ ਮੰਦਾ ਸੁਣਨਾ ਨਹੀਂ ਹੈ, ਜ਼ੁਬਾਨ ਦੇ ਨਾਲ ਮੰਦਾ ਕਹਿਣਾ ਨਹੀਂ ਹੈ, ਸੁਰਤ ਦੇ ਨਾਲ ਮੰਦਾ ਸੋਚਣਾ ਨਹੀਂ ਹੈ, ਤੇ ਅੱਖਾਂ ਦੇ ਨਾਲ ਦੇਖਣਾ ਨਹੀਂ। ਧੰਨ ਗੁਰੂ ਨਾਨਕ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ, ਜਗਤ ਜਲੰਦੇ ਨੂੰ ਤਾਰਦੇ ਹੋਏ, ਜਨਮ ਸਾਖੀ ਦਾ ਕਰਤਾ ਕਹਿੰਦਾ ਵੀ ਤੁਰਦਿਆਂ ਤੁਰਦਿਆਂ ਮਹਾਰਾਜ ਜੀ ਸਮੁੰਦਰ ਤੇ ਕੰਢੇ ਪਹੁੰਚ ਗਏ। ਸਮੁੰਦਰ ਦੇ ਕੰਢੇ ਤੇ ਸਮੁੰਦਰ ਪਾਰ ਕਰਕੇ ਤੇ ਉਹ ਪਾਰਲੇ ਪਾਸੇ ਜਾਣਾ ਹੈ ਟਾਪੂ ਦੇ ਉੱਤੇ। ਗੁਰੂ ਨਾਨਕ ਪਾਤਸ਼ਾਹ ਜੀ ਸਮੁੰਦਰ ਦੇ ਵਿੱਚ ਉਤਰੇ ਤੇ ਪਾਣੀ ਦੇ ਉੱਪਰ ਜਦੋਂ ਕਦਮ ਧਰਿਆ ਤੇ ਪਾਣੀ ਦੇ ਵਿੱਚ ਡੁੱਬਿਆ ਨਹੀਂ, ਉਹਨਾਂ ਨੇ ਪਾਣੀ ਦੇ ਉੱਪਰ ਤੁਰਨਾ ਚਾਲੂ ਕਰ ਦਿੱਤਾ। ਇਹ ਗੱਲ ਅਖੀਰ ਤੱਕ ਸੁਣਿਓ। ਸਮੁੰਦਰ ਦੇ ਉੱਪਰ ਉੱਪਰ ਗੁਰੂ ਨਾਨਕ ਸਾਹਿਬ ਨੇ ਤੁਰਨਾ ਚਾਲੂ ਕਰ ਦਿੱਤਾ। ਭਾਈ ਮਰਦਾਨਾ ਪਿੱਛੇ। ਭਾਈ ਮਰਦਾਨਾ ਜੀ ਨੇ ਪਹਿਲਾ ਕਦਮ ਹੀ ਪੁੱਟਿਆ ਤੇ ਉਹਨਾਂ ਦਾ ਪਹਿਲਾ ਕਦਮ ਪਾਣੀ ਦੇ ਵਿੱਚ ਡੁੱਬ ਗਿਆ। ਦੂਸਰਾ ਪੁੱਟਿਆ, ਗੋਡੇ ਗੋਡੇ ਪਾਣੀ ਆ ਗਿਆ। ਭਾਈ ਮਰਦਾਨਾ ਜੀ ਕਹਿੰਦੇ ਮਹਾਰਾਜ ਜੀ, ਬਾਬਾ ਜੀ ਮੈਂ ਤਾਂ ਡੁੱਬਦਾ ਪਿਆ। ਸਾਖੀਕਾਰ ਕਹਿੰਦਾ ਭਾਈ ਮਰਦਾਨਾ ਕਹਿੰਦੇ ਬਾਬਾ ਮੈਂ ਤਾਂ ਡੁੱਬਦਾ ਪਿਆ ਹੈਗਾ। ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਮੁੜ ਕੇ ਪਿੱਛੇ ਦੇਖਦੇ ਤੇ ਕਹਿੰਦੇ ਮਰਦਾਨਿਆ ਮੂਲ ਮੰਤਰ ਦਾ ਜਾਪ ਕਰਨਾ ਚਾਲੂ ਕਰਦੇ। ਤੇ ਜਾਪ ਕਰਦਾ ਕਰਦਾ ਮੂਲ ਮੰਤਰ ਦਾ ਮੇਰੇ ਮਗਰ ਤੁਰਿਆ, ਤੂੰ ਡੁੱਬੇਗਾ ਨਹੀਂ। ਕਹਿੰਦੇ ਭਾਈ ਮਰਦਾਨੇ ਨੇ ਮੂਲ ਮੰਤਰ ਦਾ ਜਾਪ ਚਾਲੂ ਕੀਤਾ ਤੇ ਸਮੁੰਦਰ ਦੇ ਉੱਪਰ ਤੁਰਨਾ ਚਾਲੂ ਕਰ ਦਿੱਤਾ ਭਾਈ ਮਰਦਾਨੇ ਨੇ।
ਹੁਣ ਜਿਹੜੇ ਬੰਦੇ ਤਕਰਾਰ ਕਰਨ ਵਾਲੇ ਆ ਨਾ, ਜਿਹੜੇ ਦਿਮਾਗੀ ਤਲ ਤੋਂ ਇਹਨਾਂ ਸਾਖੀਆਂ ਨੂੰ ਤੱਕਦੇ, ਉਹ ਕਹਿੰਦੇ ਵੀ ਇਹ ਮਿਥਿਹਾਸ ਹੈਗਾ। ਸਾਡੇ ਸਿੱਖ ਧਰਮ ਦੇ ਇੱਕ ਫਿਲਾਸਫਰ ਹੋਏ ਡਾਕਟਰ ਤਾਰਨ ਸਿੰਘ ਜੀ, ਉਹ ਕਹਿੰਦੇ ਜਨਮ ਸਾਖੀਆਂ ਦੇ ਪਿੱਛੇ ਬੜੇ ਵੱਡੇ ਸੰਕੇਤ ਛੁਪੇ ਹੁੰਦੇ ਆ। ਕਹਿੰਦੇ ਕਿਹੜਾ ਸਮੁੰਦਰ ਆ ਜਿੱਥੇ ਗੁਰੂ ਨਾਨਕ ਡੁੱਬਦਾ ਨਹੀਂ ਸੀ, ਭਾਈ ਮਰਦਾਨਾ ਡੁੱਬਦਾ ਜਾਂਦਾ ਸੀ, ਫਿਰ ਉਹਨੇ ਮੂਲ ਮੰਤਰ ਪੜ੍ਹਿਆ ਤੇ ਉੱਪਰ ਤੁਰਨਾ ਚਾਲੂ ਕਰ ਦਿੱਤਾ, ਤੇ ਦੋਵੇਂ ਹੀ ਬਾਬਾ ਨਾਨਕ ਤੇ ਬਾਬਾ ਮਰਦਾਨਾ ਜਿਹੜਾ ਤੁਰਦੇ ਤੁਰਦੇ ਸਮੁੰਦਰ ਪਾਰ ਕਰਕੇ, ਕਿਹੜਾ ਹੈਗਾ ਉਹ ਭਾਵ ਸਾਗਰ ਦਾ ਸਮੁੰਦਰ ਹੈਗਾ ਭਾਈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਸਾਡੇ ਅੰਦਰ ਦਾ ਸਮੁੰਦਰ ਆ, ਜਿਹੜਾ ਅਸੀਂ ਰੋਜ਼ ਡੁੱਬਦੇ ਪਏ। ਮੈਂ ਸਾਖੀ ਹਰ ਜਗ੍ਹਾ ਸੁਣਾਉਣਾ, ਮਸਕੀਨ ਜੀ ਕਹਿੰਦੇ ਹੁੰਦੇ ਆ ਵੀ ਆਹ ਜਿਹੜਾ ਸੰਸਾਰ ਦਾ ਸਮੁੰਦਰ ਹੈ ਨਾ, ਜਿਹੜਾ ਧਰਤੀ ਦਾ ਜਿਹੜਾ 75% ਸਮੁੰਦਰ ਹੈਗਾ, ਇਹਦੇ ਵਿੱਚ ਸ਼ਿਪ ਕੋਈ ਬੋਟ ਜਦੋਂ ਡੁੱਬਦੀ ਹੈ ਤੇ ਕਿਤੇ ਟਾਵੀਂ ਟਾਵੀਂ ਡੁੱਬਦੀ ਹੈ, ਕਿਤੇ ਪਤਾ ਲੱਗਦਾ ਤੇ ਖਬਰ ਆਉਂਦੀ ਕਿਤੇ ਟਾਵੀਂ ਟਾਵੀਂ ਵੀ ਕੋਈ ਸ਼ਿਪ ਡੁੱਬ ਗਿਆ, ਕੋਈ ਬੋਟ ਡੁੱਬ ਗਈ ਹੈਗੀ। ਪਰ ਜਿਹੜਾ ਧਰਤੀ ਦੇ ਉੱਪਰ ਸਾਡੇ ਅੰਦਰ ਦਾ ਸਮੁੰਦਰ ਨਾ, ਭਾਵ ਸਾਗਰ ਦਾ ਸਮੁੰਦਰ, 5 ਵਿਕਾਰਾਂ ਦਾ ਸਮੁੰਦਰ, ਮਹਾਰਾਜ ਕਹਿੰਦੇ ਇਹ ਸਮੁੰਦਰ ਦੇ ਵਿੱਚ ਅਸੀਂ ਹਰ ਪਲ ਡੁੱਬਦੇ ਪਏ ਆ, ਸਾਨੂੰ ਪਤਾ ਨਹੀਂ ਲੱਗਦਾ, ਚੀਕਾਂ ਹੀ ਨਹੀਂ ਮਾਰਦੇ ਹੈਗੇ ਤੇ ਇਹਦੀ ਖਬਰ ਵੀ ਨਹੀਂ ਦਿੰਦੇ ਹੈਗੇ ਕਿਸੇ ਨੂੰ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗਾ ਮਤ ਜਾਈ। ਮਹਾਰਾਜ ਕਹਿੰਦੇ ਗੁਰ ਤਾਰ ਤਾਰਨ ਹਾਰਿਆ, ਅਸੀਂ ਡੁੱਬਦੇ ਪਏ ਹਾਂ। ਆ ਫਿਰ ਮਹਾਰਾਜ ਤਰੀਕਾ ਦੱਸਦੇ ਵੀ ਹੁਣ ਨਿਸ਼ਚਾ ਕਰ ਲਓ ਕਿ ਇਹ ਭਾਵ ਸਾਗਰ ਜਿਹੜਾ ਤਰਨਾ ਕਿਵੇਂ ਹੈਗਾ। ਅਸੀਂ ਕਿਸ ਵਕਤ ਨਾ ਬਾਹਰ ਮੁਖੀ ਆ ਸ਼ਬਦਾਂ ਦੇ ਅਰਥ ਕਰਦੇ ਰਹਿੰਦੇ ਹਾਂ। ਗੇਮ ਸਾਰੀ ਅੰਦਰ ਦੀ ਹੈਗੀ, ਅੰਦਰੋਂ ਤਿਆਰੀ ਨਹੀਂ ਤੇ ਕੋਈ ਗੁਰ ਸਿੱਖੀ ਨਹੀਂ। ਅੰਦਰੋਂ ਤਿਆਰੀ ਹੈਗੀ ਆ ਤੇ ਬਾਹਰ ਦੇ ਦਮਾਲੇ ਵੀ ਪ੍ਰਵਾਨ ਹੈਗੇ। ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਮਾਰੇ ਕਹਿੰਦੇ ਚੇਰਾ ਉਹਦਾ ਜਿਹੜਾ ਰਹਿਣੀ ਰਹੇਗਾ। ਰਹਿਣੀ ਰਹਿਣ ਤੋਂ ਭਾਵ ਜਿਹੜਾ ਭਾਵ ਸਾਗਰ ਸੰਸਾਰ ਨੂੰ ਪਾਰ ਕਰੇਗਾ, ਜਿਹੜਾ ਮਨ ਦੇ ਘੋੜੇ ਤੇ ਸਵਾਰ ਹੋ ਜਾਏਗਾ। ਆਓ ਪ੍ਰਣ ਕਰੀਏ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ। ਭਾਈ ਬੁਰਾਈਆਂ ਛੱਡ ਦੇਣੀਆਂ ਨੇ, ਗੁਰੂ ਵਾਲੇ ਬਣ ਜਾਣਾ। ਨਿਸ਼ਚੈ ਕਰ ਆਪਣੀ ਜੀਤ ਕਰੋ, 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 ਆਪਣੀ ਜੀਤ ਕਰੋ, ਜੀਤ ਕਰੋ, ਆਪਣੀ ਜੀਤ ਕਰੋ, ਆਪਣੀ ਜੀਤ ਕਰੋ। ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਤ ਹੀ ਰਣ ਮੈਂ ਤਬ ਜੂਝ ਮਰੂੰ, ਅਤ ਹੀ ਰਣ ਮੈਂ ਤਬ ਜੂਝ ਮਰੂੰ, ਅਤ ਹੀ ਰਣ ਮੈਂ ਤਬ ਜੂਝ ਮਰੂੰ, ਅਤ ਹੀ ਰਣ ਤਬ ਜੂਝ ਮਰੂੰ, ਅਤ ਹੀ ਰਣ ਮੈਂ ਤਬ ਜੂਝ ਮਰੂੰ, ਅਤ ਹੀ ਰਣ ਮੈਂ ਤਬ ਜੂਝ ਮਰੂੰ, ਅਤ ਹੀ ਰਣ ਜਦੋਂ 1984 84 ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਤੇ ਜਿਹੜਾ ਚੀਫ ਕਮਾਂਡਰ ਸੀ ਜਿਹਨੇ ਹੁਕਮ ਕਰਕੇ ਦਰਬਾਰ ਸਾਹਿਬ ਤੇ ਟੈਂਕ ਚਲਾਏ ਸੀ, ਜਨਰਲ ਵੈਦਿਆ, ਕੁਝ ਸਮਾਂ ਪਾ ਕੇ ਤੇ ਭਾਈ ਹਰਜਿੰਦਰ ਸਿੰਘ ਜਿੰਦਾ ਨੇ, ਸੁਖਦੇਵ ਸਿੰਘ ਸੁੱਖਾ ਨੇ ਉਹਨੂੰ ਸੋਧਾ ਲਾਇਆ। ਫਿਰ ਜੇਲ੍ਹ ਦੇ ਵਿੱਚ ਜੱਜ ਦੇ ਸਾਹਮਣੇ ਕਬੂਲ ਕੀਤਾ ਵੀ ਇਹ ਸੋਧਾ ਅਸੀਂ ਲਾਇਆ ਹੈ। ਇਹ ਤੁਸੀਂ ਇਤਿਹਾਸ ਸਾਰਿਆਂ ਨੇ ਸੁਣਿਆ, ਮੈਂ ਉਹਨਾਂ ਨੂੰ ਸੁਣਾ ਰਿਹਾ ਜਿਨ੍ਹਾਂ ਨੇ ਨਹੀਂ ਸੁਣਿਆ। ਕਹਿੰਦੇ ਉਹਨਾਂ ਨੂੰ ਜਦੋਂ ਫਾਂਸੀ ਸੁਣਾਈ
ਕੋਰਟ ਦੇ ਵਿੱਚ ਜੱਜ ਨੇ ਤੇ ਜੇਲ੍ਹ ਵਿੱਚ ਆ ਕੇ ਉਹਨਾਂ ਨੇ ਨਾ ਆਰਡਰ ਕਰ ਦਿੱਤਾ ਸੀ ਕਿ ਵੀ ਟੋਕਰਾ ਭਰ ਕੇ ਲੱਡੂਆਂ ਦਾ ਲਿਆਓ। ਬਹੁਤ ਸਾਰੇ ਲੱਡੂ ਲਿਆਂਦੇ ਤੇ ਉਹਨਾਂ ਜੇਲ੍ਹ 'ਚ ਜਿੰਨੇ ਕੈਦੀ ਸਾਰੇ ਹੋਰ ਵੀ ਕਈ ਤਰ੍ਹਾਂ ਦੇ ਕੈਦੀ ਉੱਥੇ ਹੁੰਦੇ ਸਾਰਿਆਂ ਨੂੰ ਲੱਡੂ ਵੰਡਣਾ ਚਾਲੂ ਕਰਦੇ। ਤੇ ਉੱਥੇ ਲੱਡੂ ਜਾਂ ਬਰਫੀ ਉਹ ਵੰਡਦਾ ਹੈਗਾ ਵੀ ਜਿਹੜਾ ਜੇਲ੍ਹ 'ਚੋਂ ਬਰੀ ਹੋ ਜਾਂਦਾ ਸੀ। ਉਹ ਸਾਰੇ ਕੈਦੀ ਸਮਝਦੇ ਵੀ ਤੁਸੀਂ ਇਹ ਲੱਗਦਾ ਬਰੀ ਹੋ ਗਏ ਆ ਜਿਹੜਾ ਲੱਡੂ ਵੰਡ ਰਹੇ। ਉਹ ਕਹਿੰਦੇ ਕਾਹਦੀ ਖੁਸ਼ੀ ਵਿੱਚ? ਉਹ ਕਹਿੰਦੇ ਫਾਂਸੀ ਹੋਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ। ਭਾਵੇਂ ਪੁਰਾਤਨ ਇਤਿਹਾਸ ਪੜ੍ਹ ਲਓ, ਭਾਵੇਂ ਨਵੀਨ ਇਤਿਹਾਸ ਪੜ੍ਹ ਲਓ, ਮਰਜੀ ਬੜੇ ਥੋੜੇ ਹੈਗੇ ਆ। ਜਿਹੜੇ ਥੋੜੇ ਆ ਨਾ ਉਹਨਾਂ ਦੇ ਸਿਰ ਤੇ ਸਾਡੀ ਕੌਮ ਸਦਾ ਖੜੀ ਰਹਿਣੀ ਹੈਗੀ। ਲੱਖ ਯਤਨ ਕਰ ਲੈਣ ਮਾਰਨ ਵਾਲੇ, ਖਤਮ ਕਰਨ ਵਾਲੇ ਖਤਮ ਨਹੀਂ ਹੋਣੀ ਕੌਮ। ਫਾਂਸੀ ਤੋਂ ਇੱਕ ਦਿਨ ਪਹਿਲਾਂ ਜੇਲ੍ਹ ਦਾ ਸੁਪਰਡੈਂਟ ਤੇ ਸਾਰਾ ਜਿੰਨਾ ਸਟਾਫ ਸੀਗਾ ਭਾਈ ਸਾਹਿਬਾਨਾਂ ਨੂੰ ਮਿਲਣ ਆਇਆ। ਉਹਨਾਂ ਆਪਣੀ ਜੇਲ੍ਹ ਚਿੱਠੀਆਂ ਦੇ ਵਿੱਚ ਇੱਕ ਚਿੱਠੀ, ਆਖਰੀ ਚਿੱਠੀ ਦੇ ਵਿੱਚ ਲਿਖਿਆ ਹੈਗਾ ਵਚਨ, ਜਿਹੜੀ ਘਰ ਚਿੱਠੀ ਪਾਈ। ਸੁਪਰਡੈਂਟ ਮਿਲਣ ਵਾਸਤੇ ਆਇਆ ਤੇ ਉਹਨਾਂ ਦੇ ਚਿਹਰੇ ਉਦਾਸ ਆ ਸਾਰਿਆਂ ਦੇ ਜਿਹੜੇ ਮਿਲਣ ਆਏ ਕੋਠੜੀ ਦੇ ਬਾਹਰ ਤੇ ਕਹਿੰਦੇ ਤੁਹਾਨੂੰ ਮਿਲਣਾ ਚਾਹੁੰਦੇ ਆ। ਭਾਈ ਜਿੰਦਾ ਸੁੱਖਾ ਕਹਿੰਦੇ ਵੀ ਯਾਰ ਤੁਸੀਂ ਸਾਰੀ ਜ਼ਿੰਦਗੀ ਜਦੋਂ ਦੇ ਅਸੀਂ ਜੇਲ੍ਹ 'ਚ ਆਏ ਤੁਸੀਂ ਸਾਨੂੰ ਅੱਤਵਾਦੀ ਵੱਖਵਾਦੀ ਕਹਿੰਦੇ ਰਹੇ ਜੇ, ਅੱਜ ਤੁਹਾਨੂੰ ਕੀ ਹੋ ਗਿਆ? ਤੁਸੀਂ ਸਾਨੂੰ ਮਿਲ ਕੇ ਅੱਜ ਕੀ ਲੈਣਾ? ਉਹ ਕਹਿੰਦੇ ਬਸ ਅਸੀਂ ਮਿਲਣਾ ਚਾਹੁੰਦੇ ਹਾਂ। ਕਹਿੰਦੇ ਕੁਝ ਪ੍ਰਸ਼ਨ ਹੈਗੇ ਸਾਡੇ, ਉਹਦਾ ਜਵਾਬ ਲੈਣਾ ਚਾਹੁੰਦੇ ਆ। ਧਿਆਨ ਦਿਓ ਸੰਗਤ ਜੀ, ਇੱਧਰ ਧਿਆਨ ਨਾ ਦਿਓ ਪਲੀਜ਼ ਭਾਂਡਿਆਂ ਵਾਲਾ। ਉਹ ਕਹਿੰਦੇ ਵੀ ਅਸੀਂ ਤੁਹਾਡੇ ਕੋਲ ਇੱਕ ਦੋ ਸਵਾਲ ਪੁੱਛਣਾ ਚਾਹੁੰਦੇ ਹਾਂ। ਉਹ ਸਵਾਲ ਪਤਾ ਕਿਹੜੇ ਹੈਗੇ? ਉਹ ਕਹਿੰਦੇ ਵੀ ਸਾਨੂੰ ਇਸ ਗੱਲ ਦਾ ਜਵਾਬ ਦਿਓ ਵੀ ਜਿਸ ਦਿਨ ਦੀ ਤੁਹਾਨੂੰ ਫਾਂਸੀ ਹੋਈ ਆ ਤੁਹਾਡੇ ਚਿਹਰੇ ਜਿਹੜੇ ਹੋਰ ਵੀ ਦਗ-ਦਗ ਕਰਦੇ, ਤੁਹਾਡੀ ਪ੍ਰਸੰਨਤਾ, ਤੁਹਾਡੀ ਖੁਸ਼ੀ ਹੋਰ ਵੱਧ ਗਈ ਆ। ਅਸੀਂ ਇਸੇ ਜੇਲ੍ਹ ਦੇ ਵਿੱਚ ਹੀ ਲੋਕਾਂ ਨੂੰ ਫਾਂਸੀ ਹੁੰਦੇ ਹੀ ਦੇਖੀ ਹੈਗੀ ਆ, ਜਿਹੜੇ ਫਾਂਸੀ ਤੋਂ ਪਹਿਲਾਂ ਹੀ ਲੋਕ ਮਰ ਜਾਂਦੇ ਹੈਗੇ। ਪਰ ਤੁਹਾਡੇ ਚਿਹਰੇ ਦਾ ਜਲਾਲ ਤੇ ਤੁਹਾਡੀ ਖੁਸ਼ੀ ਦਾ ਕਾਰਨ ਕੀ ਹੈਗਾ? ਉਹ ਕਹਿੰਦੇ ਫਿਰ ਤੁਹਾਨੂੰ ਦੱਸੀਏ ਸਾਡੀ ਖੁਸ਼ੀ ਦਾ ਕਾਰਨ ਕੀ ਹੈਗਾ? ਕਹਿੰਦੇ ਦੱਸੋ। ਕਹਿੰਦੇ ਕੱਲ ਜਦੋਂ ਤੁਸੀਂ ਫਾਂਸੀ ਦੇ ਤਖਤੇ ਤੇ ਉੱਥੇ ਚੱਲ ਕੇ ਉਧਰੋਂ ਰੱਸਾ ਖਿੱਚਣਾ ਤੇ ਉਹ ਫਾਂਸੀ ਵਾਲੇ ਖੂਹ ਦੇ ਪਰਲੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਹਾਂ ਪਸਾਰ ਕੇ ਸਾਨੂੰ ਰਿਸੀਵ ਕਰਨ ਵਾਸਤੇ ਖੜੇ ਹੋਣੇ ਆ। ਹੁਣ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਵਾਲ ਕਟਾ ਕੇ ਵਿਚਾਰੇ ਰੋਜ਼ ਸ਼ਰਾਬਾਂ ਉਡਾ ਕੇ ਵਿਆਹਾਂ ਦੇ ਵਿੱਚ ਸ਼ੋਰ ਮਚਾ ਕੇ ਨੌਜਵਾਨ ਪੰਜਾਬ ਦੇ ਆਪਣੇ ਆਪ ਨੂੰ ਬਹਾਦਰ ਸਮਝਦੇ ਆ, ਉਹ ਇਹਨਾਂ ਬਹਾਦਰ ਦੀ ਜੁੱਤੀ ਵਰਗੇ ਨਹੀਂ ਬਣ ਸਕਦੇ ਬਈ। ਜਿਹੜੇ ਕਹਿੰਦੇ ਸਾਨੂੰ ਸਿੰਗਰਾਂ ਤੋਂ ਮੋਟੀਵੇਸ਼ਨ ਮਿਲਦੀ, ਉਹ ਕਮਲਿਓ ਜੇ ਪ੍ਰੇਰਨਾ ਲੈਣੀ ਤੇ ਇਹਨਾਂ ਸ਼ਹੀਦਾਂ ਤੋਂ ਲਓ। ਉਹ ਕਹਿੰਦੇ ਸਾਨੂੰ ਪੱਕਾ ਵਿਸ਼ਵਾਸ ਤੇ ਭਰੋਸਾ ਵੀ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਕਲਾਵੇ ਵਿੱਚ ਸਾਨੂੰ ਰਿਸੀਵ ਕਰਨਾ ਹੈਗਾ। ਇਹ ਸਿਖਰ ਦਾ ਭਰੋਸਾ ਹੈਗਾ ਜੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਦੇ ਵੀ ਹੈਗੇ। ਜਿਨ੍ਹਾਂ 40 ਨੇ ਚਮਕੌਰ ਸਾਹਿਬ ਸੀਸ ਭੇਟ ਕੀਤਾ ਨਾ, ਉਹ ਦੁਨੀਆ ਦੀ ਸਭ ਤੋਂ ਉੱਤਮ ਡਿਗਰੀ ਜਿਹੜੀ ਹੁੰਦੀ ਹੈ ਨਾ, ਗੁਰੂ ਨਾਨਕ ਦੀਆਂ ਨਜ਼ਰਾਂ 'ਚ, ਗੁਰੂ ਕਲਗੀਧਰ ਦੀਆਂ ਨਜ਼ਰਾਂ 'ਚ ਉਹ ਡਿਗਰੀਆਂ ਲੈ ਕੇ ਗਏ। ਉਹੀ ਡਿਗਰੀ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਲਈ, ਉਹੀ ਜਿੰਦੇ ਸੁੱਖੇ ਨੇ ਲਈ ਹੈ, ਉਹ 84 ਦੇ ਸਾਰੇ ਸ਼ਹੀਦਾਂ ਨੇ ਲਈ। ਉਹੀ ਡਿਗਰੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਲਈ। ਆਓ ਮਨ ਬਿਰਤੀਆਂ ਕਾਗਰ ਕਰਦੇ ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਸਾਰੇ ਜਪੋ ਜੀ। ਵਾਹਿਗੁਰੂ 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 ਵਾਹਿਗੁਰੂ
ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ऐसी मरनी जो मरै बहुर न मरना होए। ऐसी मरनी जो मरै बहुर न मरना होए। ऐसी मरनी जो बहुर ना मरना होए। बहुर ना मरना होए। जी बहुर न मरना होए। बहुर ना मरना होए। ऐसी मरनी जो मरै बहुर न मरना हो। ऐसी मरनी जो मरै बहुर न मरना हो। बहुर न मरना होए। बहुर न मरना होए। जी बहुर न मरना होए। ऐसी मरनी जो मरै बहुर न मरना हो। सारे जपो जी। ऐसी मरनी जो मरै बहुर न मरना हो। कबीर मरता मरता जग मुआ। कबीर मरता मरता जग मुआ। मर भी न जाने कोई। मर भी न जाने कोई। कबीर मरता मरता जग मुआ। कबीर मरता मरता जग मुआ। मर भी न जाने कोई। मर भी न जाने कोई। ऐसी मरनी जो मरै
ਬਹੁਰ ਨ ਮਰਨਾ ਹੋ, ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, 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 ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ ਹੋਏ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ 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 ਧੰਨ ਬਾਬਾ ਅਜੀਤ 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 ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ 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 ਧੰਨ ਬਾਬਾ ਫਤਿਹ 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 ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, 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 ਧੰਨ ਧੰਨ ਬਾਬਾ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, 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 ਗੌਰ ਨ ਮਰਨਾ ਹੋਏ, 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 ਐਸੀ ਮਰਨੀ ਜੋ ਮਰੈ, ਗੌਰ ਨ ਮਰਨਾ ਹੋਏ, ਐਸੀ
ਮਹਾਰਾਜ ਕਹਿੰਦੇ ਧੁਰ ਖਸਮੇ ਕਾ ਹੁਕਮ ਪਿਆ ਬਿਨ ਸਤਿਗੁਰ ਚੇਤਿਆ ਨਾ ਜਾਏ। ਇਹ ਦਰਗਾਹ ਤੋਂ ਲਾਜ਼ਮੀ ਹੋ ਗਿਆ ਵੀ ਗੁਰੂ ਤੋਂ ਬਿਨਾਂ ਸੱਚੇ ਮਾਰਗ ਤੇ ਕੋਈ ਨਹੀਂ ਚੱਲ ਸਕਦਾ, ਉਹਦੀ ਬੰਦਗੀ ਨਹੀਂ ਕਰ ਸਕਦਾ। ਧੁਰ ਖਸਮੇ ਕਾ ਹੁਕਮ ਪਿਆ ਬਿਨ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰ ਮਿਲਿਆ ਅੰਤਰ ਰਵ ਰਹਿਆ ਸਦਾ ਰਹਿਆ ਲਿਵਲਾਏ। ਜਦੋਂ ਗੁਰੂ ਦੀ ਕਿਰਪਾ ਹੋ ਜੇ, ਫਿਰ ਜੇ ਤੇ ਗੁਰੂ ਦੀ ਕਿਰਪਾ ਹੋ ਜੇ, ਉਹ ਫਿਰ ਕੀ ਕਰਦਾ? ਦਮ ਦਮ ਸਦਾ ਸੰਭਾਲਦਾ। ਉਹ ਹਰ ਦਮ ਦੇ ਵਿੱਚ ਵਾਹਿਗੁਰੂ ਜੀ ਨੂੰ ਚੇਤੇ ਰੱਖਦਾ ਏ। ਦਮ ਨਾ ਬਿਰਥਾ ਜਾਏ, ਉਹਦਾ ਇੱਕ ਦਮ ਵੀ ਸਿਮਰਨ ਤੋਂ ਬਿਨਾਂ ਬਿਰਥਾ ਨਹੀਂ ਜਾਂਦਾ। ਮਹਾਰਾਜ ਜੀ ਕਹਿਣ ਲੱਗੇ ਜਿਹਦਾ ਇੱਕਦਮ ਵੀ ਉਹਦੀ ਯਾਦ ਤੋਂ ਬਿਨਾਂ ਬਿਰਥਾ ਨਹੀਂ ਜਾਂਦਾ, ਫਿਰ ਉਹ ਤੇ ਬਖਸ਼ਿਸ਼ ਕੀ ਹੁੰਦੀ? ਉਹਨੂੰ ਇੱਕ ਡਿਗਰੀ ਮਿਲਦੀ ਹੈ। ਉਹਨੂੰ ਡਿਗਰੀ ਮਿਲਦੀ ਜਨਮ ਮਰਨ ਕਾ ਭਉ ਗਿਆ ਜੀਵਨ ਪਦਵੀ ਪਾਏ। ਜਿਹੜੀ ਡਿਗਰੀ ਕਲਗੀਧਰ ਪਾਤਸ਼ਾਹ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਦਿੱਤੀ, 40 ਨੂੰ ਦਿੱਤੀ, ਬੇਅੰਤ ਸ਼ਹੀਦਾਂ ਨੂੰ ਦਿੱਤੀ, ਧੰਨ ਧੰਨ ਭਾਈ ਤਾਰੂ ਸਿੰਘ ਸਾਹਿਬ ਜੀ, ਧੰਨ ਧੰਨ ਭਾਈ ਮਨੀ ਸਿੰਘ ਸਾਹਿਬ ਜੀ। ਜਦੋਂ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਉਦੋਂ ਸਿੰਘ ਸਾਹਿਬ ਜੀ ਕਿਹਾ ਕਰੋ। ਅੱਜ ਕੱਲ੍ਹ ਜਣਾ ਖਾਣਾ ਹੀ ਸਿੰਘ ਸਾਹਿਬ ਬਣਿਆ ਫਿਰਦਾ, ਨਾ ਕੋਈ ਕਰਨੀ ਹੈਗੀ। ਜਿਨ੍ਹਾਂ ਬੰਦ ਕਟਵਾਇਆ, ਜਿਨ੍ਹਾਂ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਕਿਹਾ ਕਰੋ ਧੰਨ ਧੰਨ ਭਾਈ ਮਨੀ ਸਿੰਘ ਸਾਹਿਬ ਜੀ, ਧੰਨ ਧੰਨ ਭਾਈ ਤਾਰੂ ਸਿੰਘ ਸਾਹਿਬ ਜੀ। ਸਿੰਘ ਸਾਹਿਬ ਜਿਹੜੇ ਹੋਏ ਆ, ਜਿਨ੍ਹਾਂ ਸੱਚਮੁੱਚ ਹੀ ਗੁਰੂ ਨੂੰ ਸਮਰਪਿਤ ਕਰ ਦਿੱਤਾ। ਭਾਈ ਆ ਸਾਰੇ ਸ਼ਹੀਦਾਂ ਨੂੰ ਡਿਗਰੀਆਂ ਮਿਲੀਆਂ। ਸਾਡੇ ਬੱਚੇ ਡਿਗਰੀਆਂ ਪਾਉਂਦੇ ਹੈਗੇ ਨਾ, ਉਹ ਡਿਗਰੀ ਵੱਧ ਤੋਂ ਵੱਧ ਜੋਬ ਵੀ ਮਿਲ ਜਾਂਦੀ ਹੈ। ਸਾਰੀ ਜ਼ਿੰਦਗੀ ਕਿਸੇ ਨੌਕਰੀ ਕਰ ਲੈਣਗੇ, ਉਹਦੇ ਨਾਲ ਨਾ ਜੋਬ ਕਰਨੀ, ਨੌਕਰੀ ਕਰਨੀ ਸਾਰੀ ਜ਼ਿੰਦਗੀ। ਡਿਗਰੀਆਂ ਪਾ ਕੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਪਰ ਕਲਗੀਧਰ ਪਾਤਸ਼ਾਹ ਆਪਣੇ ਪੁੱਤਰਾਂ ਨੂੰ ਇਹ ਜੀਵਨ ਪਦਵੀ ਦੇ ਕੇ, ਇਹ ਡਿਗਰੀ ਦੇ ਕੇ ਤੇ ਖੁਸ਼ ਹੁੰਦਾ ਹੈ। ਜਿਵੇਂ ਸਾਡੇ ਮਾਪੇ ਆਪਣੇ ਪੁੱਤਰਾਂ ਦੀਆਂ ਡਿਗਰੀਆਂ ਦੇਖ ਕੇ ਦੁਨਿਆਵੀ ਖੁਸ਼ ਹੁੰਦੇ ਆ, ਮਹਾਰਾਜ ਜੀ ਬਾਬਾ ਅਜੀਤ ਸਿੰਘ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਤੇ ਡਿਗਰੀ ਦਿੰਦੇ, ਕਹਿੰਦੇ ਆ ਮੇਰਾ ਪੁੱਤਰ ਕਾਬਲ ਪੁੱਤਰ ਹੈਗਾ ਜੀ, ਕਾਬਲ ਪੁੱਤਰ ਹੈਗਾ। ਮੇਰੇ ਕਾਬਲ ਪੁੱਤਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਆ ਸਾਡੀਆਂ ਡਿਗਰੀਆਂ ਤੇ ਜਿਹੜੀਆਂ ਇੱਥੇ ਹੀ ਨਾਸ ਹੋ ਜਾਣੀਆਂ। ਜਿਹੜੀਆਂ ਡਿਗਰੀਆਂ ਉਹਨਾਂ ਨੂੰ ਮਿਲ ਗਈਆਂ, ਉਹਨਾਂ ਡਿਗਰੀਆਂ ਦੇ ਕੇ ਸਾਰਾ ਸੰਸਾਰ ਨਮਸਕਾਰਾਂ ਕਰਦਾ ਜੇ ਝੁਕਦਾ। ਸਾਡੀਆਂ ਡਿਗਰੀਆਂ ਕੇ ਕੋਈ ਸਜਦੇ ਕਰਦਾ ਨਹੀਂ ਕਰਦਾ। ਇਹ ਦਰਗਾਹੀ ਡਿਗਰੀਆਂ, ਇਹ ਗੁਰੂ ਦੀਆਂ ਡਿਗਰੀਆਂ, ਜੀਵਨ ਪਦਵੀ ਪਾਏ। ਮਹਾਰਾਜ ਜੀ ਕਿਰਪਾ ਕਰਨ, ਅਸੀਂ ਆਪਣੇ ਮਨ ਦੇ ਨਾਲ ਫਾਈਟ ਕਰ ਸਕੀਏ, 5 ਵਿਕਾਰਾਂ ਤੋਂ ਅੱਗੇ ਇਹਨੂੰ ਜਿੱਤ ਸਕੀਏ, ਇਹਨਾਂ ਨੂੰ ਜਿੱਤ। ਮਾਰੇ ਕਹਿੰਦੇ ਹਲੇ ਫੇਲ ਆ, ਤੁਸੀਂ 5 ਨੂੰ ਜਿੱਤ ਲਓ, ਇੰਨਾ ਹੀ ਬੜਾ ਹੈਗਾ। ਤੁਹਾਡੀ ਜੰਗ ਦੇ ਵਿੱਚ ਮੈਨੂੰ ਜ਼ਰੂਰਤ ਹੈ ਨਹੀਂ ਹੈ। ਉਹ ਜਦੋਂ ਜ਼ਰੂਰਤ ਹੋਣੀ ਹੈ, ਜਿੰਨਾ ਜਿੱਤਿਆ ਬੇਅੰਤ ਹੈਗੇ। ਮਹਾਰਾਜ ਕਹਿੰਦੇ ਮੇਰੇ ਕੋਲ ਜਿਹੜੇ ਮੇਰੇ ਤੋਂ ਸਿਰ ਕੁਰਬਾਨ ਕਰ ਸਕਦੇ। ਮਹਾਰਾਜ ਜੀ ਕਿਰਪਾ ਕਰਨ। ਸਿੱਖ ਚੈਨਲ ਵਾਲੇ ਵੀਰਾਂ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਬੜਾ ਵਧੀਆ ਉਪਰਾਲਾ ਕੀਤਾ ਇਹਨਾਂ ਅਲੱਗ-ਅਲੱਗ ਜਗ੍ਹਾ ਜਾ ਕੇ ਗੁਰੂ ਕੀ ਸੰਗਤ ਨੂੰ ਮਹਾਰਾਜ ਦੇ ਚਰਨਾਂ ਨਾਲ ਜੋੜ ਰਹੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਜੀ ਕਿਰਪਾ ਕਰਨ, ਸਾਰੀ ਸੰਗਤ ਦਾਸਾਂ ਨੂੰ ਸੀਸਾਂ ਬਖਸ਼ੋ ਵੀ ਆਖਰੀ ਦਮ ਤੱਕ ਮਹਾਰਾਜ ਆਪਣੇ ਦਰ ਦੀ ਸੇਵਾ ਲੈਣ, ਆਪਣੀ ਗੁਰਸਿੱਖੀ ਬਖਸ਼ਣ, ਆਪਣਾ ਕੀਰਤਨ ਕਰਾਉਣ ਆਖਰੇ ਦਮ ਤੱਕ। ਤੇ ਇਹ ਵੀ ਸੀਸ ਬਖਸ਼ਿਓ ਵੀ ਜੋ ਬਚਨ ਅਸੀਂ ਸੰਗਤ ਦੇ ਵਿੱਚ ਉਪਦੇਸ਼ ਕਰਦੇ, ਗੁਰੂ ਦਾ ਉਪਦੇਸ਼ ਪਹੁੰਚਾਉਂਦੇ ਹੈਗੇ, ਉਹਦੇ 'ਤੇ ਆਪ ਅਮਲ ਕਰ ਸਕੀਏ, ਗੁਰੂ ਦੇ ਸ਼ਬਦ ਦੀ ਆਪ ਵੀ ਕਮਾਈ ਕਰ ਸਕੀਏ। ਸੀਸ ਬਖਸ਼ਿਓ ਜੀ। ਇੰਨੀ ਸੇਵਾ ਪ੍ਰਵਾਨ ਕਰਦੇ ਕਰੋ। ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਰਚਰਨ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਰਸਪੰਨਾ ਕੀਰਤਨ ਸਖਤਨ ਸਰਵਣ ਕਰਵਾਇਆ। ਹੁਣ ਜੋ ਇੱਕ ਸ਼ਬਦ ਦੀ ਹਾਜ਼ਰੀ ਬਚੀਆਂ ਉਹ ਭਰਨਗੀਆਂ 10 ਮਿੰਟ ਵਾਸਤੇ। ਉਸ ਤੋਂ ਉਪਰੰਤ ਕਵੀਸ਼ਰ ਜਥਾ, ਉਹਨਾਂ ਤੋਂ ਉਪਰੰਤ ਸਾਡੇ ਭਾਈ ਤੇਜਿੰਦਰ ਸਿੰਘ ਜੀ, ਬਾਬਾ ਬੁੱਢਾ ਜੀ ਗੁਰਮਤਿ ਵਿਦਿਆਲਿਆ ਜੋ ਗੁਰੂ ਘਰ ਚੱਲਦਾ ਹੈ, ਉਹਨਾਂ ਦੇ ਸਟੂਡੈਂਟ ਜਿਹੜੇ ਹਾਜ਼ਰੀ ਭਰਨਗੇ। ਸੋ ਇਸੇ ਤਰ੍ਹਾਂ ਜਿਹੜਾ ਹੈ ਦੀਵਾਨ ਅੱਗੇ ਚੱਲੂਗਾ। ਸੋ ਜਿਸ ਤਰ੍ਹਾਂ ਕਿ ਹੁਣ ਜਥਾ ਅੱਗੇ ਬੱਚੀਆਂ ਤਿਆਰ ਅੱਗੇ ਆਉਂਦੀਆਂ ਹੈਗੀਆਂ ਸਟੇਜ 'ਤੇ, ਸਾਡੇ ਬੜੀ ਸਤਿਕਾਰਯੋਗ ਅੰਕਲ ਭਾਈ ਹਰਜਿੰਦਰ ਸਿੰਘ ਜੀ ਸਹਿਬੀ, ਉਹ ਕੁਝ ਸ਼ਬਦ ਸੰਗਤਾਂ ਦੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਯਾਦ 'ਚ ਜੁੜ ਬੈਠੀ ਗੁਰਪਿਆਰ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਸਾਂਝੀ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਜੁੜ ਬੈਠੇ ਹਾਂ ਜਿਨ੍ਹਾਂ ਨੇ ਆਪਣੀ ਬਲੀਦਾਨੀ ਦਿੱਤੀ। ਨਮਸਕਾਰ ਹੈ ਗੜੀ ਚਮਕੌਰ ਦੀ ਨੂੰ ਜੂਝੇ ਸੋਹਣੇ ਅਜੀਤ ਜੁਝਾਰ ਜਿੱਥੇ। ਨਮਸਕਾਰ ਹੈ ਖੂਨੀ ਸਰਹੰਦ ਤਾਈਂ ਲਾਲ ਕੰਧਾਂ 'ਚ ਬਣੇ ਸ਼ਿੰਗਾਰ ਜਿੱਥੇ। ਸੋ ਭਾਈ ਅੱਜ ਅਸੀਂ ਉਹ ਯਾਦ ਮਨਾ ਰਹੇ ਹਾਂ ਉਹਨਾਂ ਦੀ ਜਿਨ੍ਹਾਂ ਨੇ ਆਪਣਾ ਖੂਨ ਡੋਲ ਕੇ ਸਿੱਖੀ ਦਾ ਨਾਮ ਬੁਲੰਦ ਕੀਤਾ ਅਤੇ ਅੱਜ ਅਸੀਂ ਸਾਰੇ ਸੰਸਾਰ ਵਿੱਚ ਆਪਣਾ ਸਿਰ ਉੱਚਾ ਕਰਕੇ ਤੁਰ ਰਹੇ ਹਾਂ। ਸੋ ਆਪ ਸੰਗਤਾਂ ਧੰਤਾਂ ਦੇ ਯੋਗ ਹੋ ਜੋ ਕਿ ਇਸ ਗੁਰੂ ਘਰ ਵਿਖੇ ਇਸ ਸਾਲ ਸਾਕਾ ਸਰਹੰਦ ਦਾ ਇਹ ਪ੍ਰੋਗਰਾਮ ਜੋ ਲਿਖਿਆ ਹੈ ਅਤੇ ਮਨਾ ਰਹੇ ਹੋ ਇਸ ਗੁਰੂ ਪ੍ਰਬੰਧਕ ਕਮੇਟੀ ਦੇ ਵੀ, ਕਿਉਂਕਿ ਪਿਛਲੇ ਸਾਲ ਅਸੀਂ ਰਾਮਗੜੀਆ ਗੁਰਦੁਆਰਾ ਕੋਵੈਂਟਰੀ ਵਿਖੇ ਇਹ ਪ੍ਰੋਗਰਾਮ ਕੀਤਾ ਸੀ। ਸੰਗਤ ਦਾ ਇੰਨਾ ਉਤਸ਼ਾਹ ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ ਹੈ। ਕਿਉਂਕਿ ਦੇਖੋ ਜਦੋਂ ਨਗਰ ਕੀਰਤਨ ਹੁੰਦਾ ਹੈ ਤਾਂ ਹਜ਼ਾਰਾਂ ਦੀ ਸੰਗਤ ਪਹੁੰਚਦੀ ਹੈ। ਇਸ ਸਮੇਂ 'ਤੇ ਵੀ ਸੰਗਤ ਨੂੰ ਪਹੁੰਚਣਾ ਚਾਹੀਦਾ ਹੈ ਕਿ ਭਾਈ ਆ ਕੇ ਅਸੀਂ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕਰੀਏ, ਉਹਨਾਂ ਸ਼ਹੀਦਾਂ ਦੀ ਯਾਦ ਮਨਾਈਏ ਜਿਨ੍ਹਾਂ ਨੇ ਸਾਡਾ ਸਿਰ ਇਸ ਦੁਨੀਆ 'ਚ ਉੱਚਾ ਕੀਤਾ ਹੈ। ਜੇ ਉਹ ਸ਼ਹਾਦਤ ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਤਾਂ ਭਾਈ ਅੱਜ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ 'ਚ ਕਿੱਥੇ ਹੋਣਾ ਸੀ। ਸੋ ਅੱਜ ਅਸੀਂ ਉਹਨਾਂ ਦੇ ਭਾਈ ਬੁਲੰਦ ਜੋ ਆਵਾਜ਼, ਬੁਲੰਦ ਸੇਵਾ ਅਤੇ ਬੁਲੰਦ ਕੁਰਬਾਨੀਆਂ ਦਾ ਸਦਕਾ ਅੱਜ ਅਸੀਂ ਸਾਰੇ ਹੀ ਇਹਨਾਂ ਮੁਲਕਾਂ 'ਚ ਤੁਰੇ ਫਿਰਦੇ ਹਾਂ। ਸੋ ਆਓ ਉਹਨਾਂ ਸ਼ਹੀਦਾਂ ਨੂੰ ਯਾਦ ਕਰੋ, ਉਹਨਾਂ ਨੂੰ ਜੋ ਸ਼ਰਧਾ ਦੇ ਫੁੱਲ ਭੇਟਾ ਕਰੋ। ਸੋ ਮੈਂ ਧੰਨਵਾਦੀ ਹਾਂ ਸਿੱਖ ਚੈਨਲ ਦਾ, ਸਾਡੇ ਬੜੇ ਹੀ ਪਿਆਰੇ ਕੈਮ ਸਿੰਘ ਜੀ, ਸਾਡੀ ਟੀਮ ਸਾਰੀ ਇੱਥੇ ਪਹੁੰਚੀ ਹੋਈ ਹੈ, ਸਾਡੇ ਕਾਤਰਿਕ ਜੀ, ਲਾਲੀ ਜੀ ਅਤੇ ਨਿੱਜਰ ਸਾਹਿਬ ਸਾਰੇ ਪਹੁੰਚੇ ਹੋਏ ਹਨ। ਸੋ ਆਪ ਨੂੰ ਦੱਸ ਦਿਆਂ ਕਿ ਸਿੱਖ ਚੈਨਲ ਜੋ ਹੈ ਪਿਛਲੇ 13 ਸਾਲ ਤੋਂ ਇਹ ਸੇਵਾ ਕਰ ਰਿਹਾ ਹੈ ਅਤੇ ਹੁਣ ਅਸੀਂ ਨਵਾਂ ਸਟੂਡੀਓ ਜੋ ਵੈਸਟ ਪਲੋਮੀ ਵਿੱਚ ਲੈ ਲਿਆ ਹੈ, ਜਿਹੜਾ ਕਿ ਅਪ੍ਰੈਲ ਤੱਕ ਉਹ ਸਟੂਡੀਓ ਨਵਾਂ ਬਣ ਜਾਵੇਗਾ। ਸੋ ਫਿਰ ਇਸੇ ਹੀ ਤਰ੍ਹਾਂ ਜੋ ਪ੍ਰੋਗਰਾਮ ਹੁੰਦੇ ਰਹਿਣਗੇ। ਇੱਕ ਹੋਰ ਬੇਨਤੀ ਦਾਸ ਕਰ ਦਵੇ, ਕੱਲ੍ਹ ਦਾਸ ਦਾ ਪ੍ਰੋਗਰਾਮ ਰੇਡੀਓ 5 ਦੇ ਉੱਤੇ 1 ਤੋਂ ਲੈ ਕੇ 3 ਵਜੇ ਤੱਕ ਹੈ। ਜੋ ਇਸੇ ਪ੍ਰਥਾਏ ਸ਼ਹੀਦਾਂ ਦੇ ਪ੍ਰਥਾਏ ਦਾਸ ਉਹ ਸੇਵਾ ਕਰੇਗਾ। ਕੱਲ੍ਹ 1 ਤੋਂ ਲੈ ਕੇ 3 ਵਜੇ ਤੱਕ 1521 AM ਦੇ ਉੱਤੇ ਜ਼ਰੂਰ ਉਹ ਪ੍ਰੋਗਰਾਮ ਸੁਣਨ ਦੀ ਕੋਸ਼ਿਸ਼ ਕਰਨੀ, ਕਿਉਂਕਿ ਦਾਸ ਦਾ ਪ੍ਰੋਗਰਾਮ ਐਵਰੀ ਬੁੱਧਵਾਰ ਹੁੰਦਾ ਹੈ, ਪਰ ਕੱਲ੍ਹ ਵੀਰਵਾਰ 1 ਤੋਂ ਲੈ ਕੇ 3 ਵਜੇ ਤੱਕ ਉਹ ਪ੍ਰੋਗਰਾਮ ਹੋਵੇਗਾ। ਸੋ ਇੱਕ ਵਾਰੀ ਫਿਰ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹੋਇਆ 2 ਲਾਈਨਾਂ ਲਿਖੀਆਂ ਹਨ। ਜਦ ਤੱਕ ਹੈ ਸਾਡੇ 'ਚ ਸਾਹਾਂ ਦੀ ਬਸਤੀ, ਮੌਤ ਨਾਲ ਕਰਦੇ ਰਹਾਂਗੇ ਅਸੀਂ ਮਸਤੀ। ਜਦ ਤੱਕ ਹੈ ਸਾਡੇ 'ਚ ਸਾਹਾਂ ਦੀ ਬਸਤੀ, ਮੌਤ ਨਾਲ ਕਰਦੇ ਰਹਾਂਗੇ ਅਸੀਂ ਮਸਤੀ। ਸ਼ਹੀਦਾਂ ਦੀ ਯਾਦ ਅਸੀਂ ਮਨਾਉਂਦੇ ਰਹਾਂਗੇ, ਸ਼ਹਾਦਤ ਦੇ ਨਗਮੇ ਅਸੀਂ ਗਾਉਂਦੇ ਰਹਾਂਗੇ। ਦੇਸ਼ ਕੌਮ ਲਈ ਜਿਨ੍ਹਾਂ ਸ਼ਹਾਦਤ ਦਿੱਤੀ ਸੀ ਉਹਨਾਂ ਦੇ ਕਦਮਾਂ 'ਚ ਨਿਵਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਫਤਿਹ।
Gama pama ga ga re sa veer nida nida pa ga re sa veer par veer par जब लग खालसा रहे नियारा तब लग तेज दियो मैं सारा जब एक है बेबरन की रीत मैं ना करो खालसा मेरो रूप है खास खालसा मेरो रूप है खास खालसा मेरो सारे जपो रूप है खास खालसा मेरो रूप है खास खालसा मेरो रूप है खास खालसा मेरो रूप
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੋ ਬੱਚੀਆਂ ਨੇ ਪੁਰਾਤਨ ਸ਼ਾਸਤਰ ਜਿਹੜੇ ਹੈਗੇ ਆ ਨਾਲ ਤਾਂਤੀ ਸ਼ਾਦਾਂ ਨਾਲ ਜਿਹੜਾ ਹੈਗਾ ਕੀਰਤਨ ਸਰਵਣ ਕਰਵਾਇਆ। ਬੱਚੀਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਬੱਚੀਆਂ ਦੇ ਆਪਣਾ ਮਿਹਰ ਭਰਿਆ ਹੱਥ ਰੱਖਣ। ਸੋ ਹੁਣ ਸਾਡੇ ਕੋਲ ਭਾਈ ਬਲਵਿੰਦਰ ਸਿੰਘ ਬਹਿਲਾ ਦਾ ਪੰਜਾਬ ਤੋਂ ਜੋ ਜਥਾ ਜੋ ਇਸ ਸਮੇਂ ਧਾਰਮਿਕ ਫੇਰੀ 'ਤੇ ਹਰ ਪੰਜਾਬ ਤੋਂ ਪਹੁੰਚੇ ਹਨ, ਉਹਨਾਂ ਨੇ ਜਿਹੜਾ ਹੈਗਾ 1 ਘੰਟੇ ਵਾਸਤੇ 12 ਵਜੇ ਤੱਕ ਜਿਹੜਾ ਹੈਗਾ ਉਹ ਕਵੀਚਰ ਰਾਹੀਂ ਜਿਹੜਾ ਹੈਗਾ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਤੋਂ ਉਪਰੰਤ ਭਾਈ ਤੇਜਿੰਦਰ ਸਿੰਘ ਜੀ ਗੁਰਮਤਿ ਵਿਦਿਆਲਿਆ ਜੋ ਬਾਬਾ ਬੁੱਢਾ ਜੀ ਗੁਰਮਤਿ ਵਿਦਿਆਲਿਆ ਦੇ ਸਟੂਡੈਂਟ, ਉਹਨਾਂ ਨੇ ਜਿਹੜਾ ਹੈਗਾ 1 ਘੰਟੇ ਵਾਸਤੇ ਜਿਹੜਾ ਸੰਗਤਾਂ ਨੂੰ ਜਿਹੜਾ ਹੈਗਾ ਕਥਾ ਕੀਰਤਨ ਦੇ ਨਾਲ ਨਿਹਾਲ ਕਰਨਗੇ। ਉਹਨਾਂ ਤੋਂ ਉਪਰੰਤ ਸਾਡੇ ਕੋਲ ਜੋ ਭਾਈ ਮਨਦੀਪ ਸਿੰਘ ਜੀ ਵਿਸ਼ੇਸ਼ ਕਰਕੇ ਪਹੁੰਚ ਰਹੇ ਹਨ, ਉਹਨਾਂ ਨੇ ਵੀ ਜਿਹੜਾ ਹੈਗਾ ਅੱਗੇ ਜਿਹੜਾ ਕੀਰਤਨ ਕਰਕੇ ਜੋ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਇਸੇ ਹੀ ਤਰ੍ਹਾਂ ਜਿਹੜਾ ਹੈਗਾ ਅੰਮ੍ਰਿਤ ਵੇਲੇ ਤੱਕ ਜਿਹੜਾ ਇਹ ਦੀਵਾਨ ਸਜਣੇ ਹਨ। 3 ਵਜੇ ਆਸਾ ਦੀ ਦੀਵਾਰ ਦੇ ਕੀਰਤਨ ਹੋਣਗੇ। ਉਸ ਤੋਂ ਉਪਰੰਤ 5 ਬਾਣੀਆਂ ਦੇ ਜਾਪ ਹੋਣਗੇ। ਸੋ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਜਿਹੜਾ ਇਹ ਪ੍ਰੋਗਰਾਮ ਸਮਾਪਤ ਕੀਤਾ ਜਾਊਗਾ। ਸੋ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਇਸੇ ਤਰ੍ਹਾਂ ਆਪਾਂ ਜਿਹੜਾ ਰਲ ਮਿਲ ਕੇ ਇੱਕ ਪਰਿਵਾਰ ਵਾਂਗੂ ਬੈਠ ਕੇ ਜਿਹੜਾ ਸਾਰਾ ਇਹ ਪ੍ਰੋਗਰਾਮ ਸਰਵਣ ਕਰਨਾ ਹੈ। ਸੋ ਜਥਾ ਤਿਆਰ ਹੈਗਾ। ਸੋ ਦਾਸ ਇੱਥੇ ਹੀ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਠੀਕ ਹੈ। ਵਾਹਿਗੁਰੂ ਵਾਹਿਗੁਰੂ। ਮਾਂ ਗੁਜਰੀ ਨੇ ਦੁਨੀਆ ਅੰਦਰ ਇੱਕ ਐਸਾ ਪੁੱਤਰ ਜਣਿਆ ਜਿਸ ਦੇ ਜਹਾਨਾ ਹੋਣਾ ਕੋਈ ਨਾ ਕੋਈ ਪਿੱਛੇ ਬਣਿਆ। ਹਰ ਸੁਖ ਕੋਲੋਂ ਦੂਰ ਰਿਹਾ ਹਰ ਦੁੱਖ ਦੇ ਪਰ ਨੇੜੇ ਹਰ ਮਜਲੂਮ ਦੀ ਰਾਖੀ ਖਾਤਰ ਜ਼ਾਲਮ ਸਾਵੇਂ ਤਣਿਆ ਜ਼ਾਲਮ ਸਾਵੇਂ ਤਣਿਆ। ਦਸਮ ਪਿਤਾ ਨੇ ਪਿਤਾ ਦੀ ਬਲੀ ਦੇ ਕੇ ਰੁੜਦਾ ਦੇਸ਼ ਦਾ ਧਰਮ ਬਚਾ ਲਿਆ ਏ। ਪੁੱਤਰ ਵਾਰਨੇ ਦੀ ਤਰਤੀਬ ਵੇਖੋ ਦੋਵਾਂ ਦੋਵਾਂ ਦਾ ਜੋੜਾ ਬਣਾ ਲਿਆ ਏ। ਦੋਨੋਂ ਵਿੱਚ ਚਮਕੌਰ ਦੇ ਵਾਰ ਕੇ ਤੇ ਦੋਨੋਂ ਨੀਆਂ ਦੇ ਵਿੱਚ ਚਨਵਾ ਲਿਆ ਏ। ਰੋਸ਼ਨ ਕਰਨ ਲਈ ਦੇਸ਼ ਦੇ ਚਾਰ ਕੋਨੇ ਹੋ ਦੀਵਾ ਆਪਣਾ ਚਮਖੀਆਂ ਬਜਾ ਲਿਆ ਏ। ਜਿਨੇ ਹਰ ਦਮ ਪੂਜਿਆ ਅਕਾਲ ਨੂੰ ਜਿਨੇ ਹਰ ਦਮ ਪੂਜਿਆ ਅਕਾਲ ਨੂੰ ਸਿਰ ਝੁਕਦਾ ਹੈ ਗੁਜਰੀ ਦਲਾਲ ਨੂੰ ਸਿਰ ਝੁਕਦਾ ਹੈ ਗੁਜਰੀ ਦਲਾਲ ਨੂੰ ਉਹ ਤਨ ਕੁਰਬਾਨੀਆਂ ਛੈਣ ਛਾ ਦਾਤਿਆ
ਧਨ ਕੁਰਬਾਨੀਆਂ ਪੁੱਤਰਾਂ ਦੇ ਦਾਨੀਆਂ। ਓ ਬਾਪੂ ਦਿੱਲੀ ਵਾਲੇ ਹੱਸ ਹੱਸ ਤੋਰਿਆ, ਬਾਪੂ ਦਿੱਲੀ ਵਾਲੇ ਹੱਸ ਹੱਸ ਤੋਰਿਆ, ਬਾਪੂ ਦਿੱਲੀ ਵਾਲੇ ਹੱਸ ਹੱਸ ਤੋਰਿਆ। ਓ ਜਦੋਂ ਵੇਖੇ ਸੀ ਤੂੰ ਰੋਂਦੇ ਕਮਜ਼ੋਰਿਆ, ਜਦੋਂ ਵੇਖੇ ਸੀ ਤੂੰ ਰੋਂਦੇ ਕਮਜ਼ੋਰਿਆ। ਓ ਕੀਤੀ ਮਿਹਰਬਾਨੀਆਂ ਛੈਣ ਛਾ ਦਾਤਿਆ, ਧਨ ਕੁਰਬਾਨੀਆਂ ਪੁੱਤਰਾਂ ਦੇ ਦਾਨੀਆਂ। ਆ ਪੁੱਤ ਲਾਡਲੇ ਕਹਾਲ ਸਾਵੇਂ ਅੱਖਾਂ ਦੇ ਦੁੱਖ ਚੱਲ ਕੇ ਬਚਾਏ ਪੁੱਤ ਲੱਖਾਂ ਦੇ। ਪੁੱਤ ਲਾਡਲੇ ਕਹਾਲ ਸਾਵੇਂ ਅੱਖਾਂ ਦੇ, ਓ ਪੁੱਤ ਲਾਡਲੇ ਕਹਾਲ ਸਾਵੇਂ ਅੱਖਾਂ ਦੇ। ਓ ਦੁੱਖ ਝੱਲ ਕੇ ਬਚਾਏ ਪੁੱਤ ਲੱਖਾਂ ਦੇ, ਓ ਦੁੱਖ ਝੱਲ ਕੇ ਬਚਾਏ ਪੁੱਤ ਲੱਖਾਂ ਦੇ। ਓ ਲਾਉਣ ਲਈ ਗੁਲਾਮੀਆਂ ਛੈਣ ਛਾ ਦਾਤਿਆ, ਧਨ ਕੁਰਬਾਨੀਆਂ ਪੁੱਤਰਾਂ ਦੇ ਦਾਨੀਆਂ। ਓ ਛੋਟੇ ਲਾਲ ਦੋਵੇਂ ਧਰਮ ਨਿਭਾ ਗਏ, ਹੋ ਛੋਟੇ ਲਾਲ ਦੋਵੇਂ ਧਰਮ ਨਿਭਾ ਗਏ, ਛੋਟੇ ਲਾਲ ਦੋਵੇਂ ਧਰਮ ਨਿਭਾ ਗਏ। ਓ ਆਪਾਂ ਹੱਸ ਹੱਸ ਨੀਆਂ ਚ ਚਣਾ ਗਏ, ਓਏ ਆਪਾਂ ਹੱਸ ਹੱਸ ਨੀਆਂ ਚ ਚਨਾ ਗਏ। ਓ ਰੱਖੀ ਨਾ ਨਿਸ਼ਾਨੀਆਂ ਛੈਣ ਛਾ ਦਾਤਿਆ, ਧਨ ਕੁਰਬਾਨੀਆਂ ਪੁੱਤਰਾਂ ਦੇ ਦਾਨੀਆਂ। ਓ ਮਾਤਾ ਗੁਜਰੀ ਧਰਮ ਵਾਲੇ ਖਿਲਾ ਦਿੱਤੀ, ਮਾਤਾ ਗੁਜਰੀ ਧਰਮ ਵਾਲੇ ਖਿਲਾ ਦਿੱਤੀ। ਓ ਦੁਖੀ ਹਿੰਦ ਵਾਲੀ ਆਬਰੂ ਬਚਾ ਦਿੱਤੀ, ਓ ਦੁਖੀ ਹਿੰਦ ਵਾਲੀ ਆਬਰੂ ਬਚਾ ਦਿੱਤੀ। ਓ ਪੰਥ ਦੇ ਆਬਾਨੀਆਂ ਛੈਣ ਛਾ ਦਾਤਿਆ, ਧਨ ਕੁਰਬਾਨੀਆਂ ਪੁੱਤਰਾਂ ਦੇ ਦਾਨੀਆਂ। ਆ ਧਨ ਮੌਜੀਆ ਹੈ ਜਿਗਰਾ ਦਤਾਰ ਦਾ, ਸੁੱਤਾ ਰੋੜਾ ਉੱਤੇ ਛੁੱਕਾਰ ਗੁਜ਼ਾਰਦਾ। ਧਨ ਮੌਜੀਆ ਹੈ ਜਿਗਰਾ ਦਤਾਰ ਦਾ, ਧਨ ਮੌਜੀਆ ਹੈ ਜਿਗਰਾ ਦਤਾਰ ਦਾ। ਓ ਸੁੱਤਾ ਰੋੜਾ ਉੱਤੇ ਸ਼ੁਕਰ ਗੁਜ਼ਾਰਦਾ, ਓ ਸੁੱਤਾ ਰੋੜਾ ਉੱਤੇ ਸ਼ੁਕਰ ਗੁਜ਼ਾਰਦਾ। ਓ ਕੋਈ ਨਾ ਤੇਰਾ ਸਾਨੀਆਂ ਛੈਣ ਛਾ ਦਾਤਿਆ, ਧਨ ਕੁਰਬਾਨੀਆਂ ਪੁੱਤਰਾਂ ਦੇ ਦਾਨੀਆਂ। ਪੰਥ ਵਸੇ ਮੈਂ ਉਜੜਾ ਮਨ ਚਾਉ ਕਨੇਰਾ, ਵਾਹੋ ਵਾਹੋ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਕੈਸੇ ਨੇ ਗੁਰਦੇਵ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਅਸੀਂ ਸੁੱਖ ਆਰਾਮ ਦੀ ਨੀਂਦ ਸੌਂ ਸਕੀਏ, ਸਾਡੇ ਪੁੱਤ ਹੱਸਦੇ ਵਸਦੇ ਖੇਡਦੇ ਆਨੰਦ ਦੁਨੀਆ ਦਾ ਮਾਣਨ। ਇਹ ਸਾਰਾ ਕੁਝ ਬੈਕਗ੍ਰਾਉਂਡ ਹੈ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ
ਆਪਣੇ ਪੁੱਤਰਾਂ ਨੂੰ ਸਾਡੇ ਤੋਂ ਕੁਰਬਾਨ ਕੀਤਾ ਤੇ ਸ਼ੁਕਰਾਨਾ ਕੀਤਾ ਉਸ ਅਕਾਲ ਪੁਰਖ ਦਾ। ਇਹੀ ਕਾਰਨ ਹੈ ਕਵੀ ਦੀ ਕਲਮ ਹਰਕਤ ਵਿੱਚ ਆਈ। ਅਸੀਂ ਕਿਉਂ ਯਾਦ ਕਰਦੇ ਹਾਂ? ਕੀ ਕਾਰਨ ਹੈ? ਕਿਹੜੀ ਅਰਦਾਸ ਆਪਣੇ ਪਰਿਵਾਰ ਨੂੰ ਵੀ ਵਾਰ ਕੇ ਸਾਡੇ ਸੁੱਖਾਂ ਪ੍ਰਤੀ ਗੁਰਦੇਵ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕਰਦੇ ਨੇ? 4 ਲਾਈਨਾਂ ਸ਼ੇਰ ਦੀਆਂ ਕਹਿ ਕੇ ਫਿਰ ਆਪਾਂ ਗੁਰਫਤਿਹ ਦੀ ਸਾਂਝ ਕਰਾਂਗੇ। ਕੁੰਜਾ ਬਾਗ ਕੁਰਲਾ ਕੇ ਲੋਕ ਸਾਰੇ, ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤੇ ਸੁਖਣਾ ਐ ਹੋਈ ਸੁਖ ਦੇ ਸੀ, ਮੇਰੀ ਮਾਲਕਾ ਪੂਰੀ ਫਰਿਆਦ ਕਰਦੇ। ਮੇਰਾ ਪਿਤਾ ਲਿਆ ਮੇਰੇ ਪੁੱਤ ਲੈ ਲੈ, ਮੇਰਾ ਵਸ ਦਾ ਘਰ ਬਰਬਾਦ ਕਰ ਦੇ। ਚੁਣ ਲੈ ਨੌਹਾਂ ਦੇ ਨਾਲ ਪਰਿਵਾਰ ਮੇਰਾ, ਆ ਮੇਰਾ ਖਾਲਸਾ ਪੰਥ ਆਬਾਦ ਕਰ ਦੇ। ਸਤਿ ਸ੍ਰੀ ਅਕਾਲ। ਅੱਜ ਆਬਾਦ ਖਾਲਸਾ ਵਿਸ਼ਵ ਭਰ ਦੀ ਦੁਨੀਆ ਵਿੱਚ ਜਿਹਦੀ ਜੈ ਜੈਕਾਰ ਹੈ, ਉਹਦੇ ਮਗਰ ਇੱਕੋ ਹੀ ਬੈਕਗਰਾਉਂਡ ਹੈ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ। ਆਓ ਉਹਨਾਂ ਦੀ ਕੁਰਬਾਨੀ ਨੂੰ ਮੱਥਾ ਟੇਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਉਦਮ ਉਪਰਾਲਾ ਹੈ ਸਿੱਖ ਚੈਨਲ ਦਾ। ਚੈਨਲ ਦੁਨੀਆ ਤੇ ਬਹੁਤ ਨੇ, ਬੜਾ ਵੱਡਾ ਵਪਾਰ ਚੈਨਲਾਂ ਰਾਹੀਂ ਅੱਜ ਚੱਲ ਰਿਹਾ ਹੈ। ਪਰ ਜੇ ਕੋਈ ਗਿਣ ਸਕੀਏ ਉਂਗਲ ਦੇ ਪੋਟਿਆਂ ਤੇ ਵੀ ਉਹ ਕਿੰਨੇ ਕੁ ਚੈਨਲ ਨੇ ਜਿਹੜੇ ਗੁਰਮਤ ਦੀ ਗੱਲ ਕਰਦੇ ਨੇ, ਗੁਰਮਤ ਦੇ ਧਾਰਨੀ ਨੇ, ਜਾਂ ਫਿਰ ਉਹਨਾਂ ਦੇ ਜਿਹੜੇ ਡਾਇਰੈਕਟਰ ਨੇ ਜਿਹੜੇ ਸਾਰੇ ਸਿਲੇਬਸ ਨੂੰ ਚਲਾ ਰਹੇ ਨੇ, ਉਹ ਕਿੰਨੇ ਕੁ ਅੰਮ੍ਰਿਤਧਾਰੀ ਨੇ। ਤੇ ਸ਼ਾਇਦ ਪੋਟਿਆਂ ਤੇ ਨਹੀਂ ਗਿਣਨ ਦੀ ਲੋੜ, ਇਹ ਬਾਂਹ ਖੜੀ ਕਰਕੇ ਕਹਿਣਾ ਪਏਗਾ ਵੀ ਉਹ ਇੱਕੋ ਇੱਕ ਚੈਨਲ ਹੈ ਯੂਕੇ ਵਾਲਾ, ਜਿਨ੍ਹਾਂ ਦੇ ਡਾਇਰੈਕਟਰ, ਜਿਨ੍ਹਾਂ ਦੇ ਹੱਥ ਵਿੱਚ ਪੂਰੀ ਵਾਗਡੋਰ ਹੈ, ਉਹ ਅੰਮ੍ਰਿਤਧਾਰੀ ਸਿੰਘ ਹੈ। 22 ਸਾਲ ਦੀ ਉਮਰ ਹੈ, ਚੜ੍ਹਦੀ ਜਵਾਨੀ ਨੌਜਵਾਨ ਹੈ, ਪਰ ਗੁਰਮਤ ਦੀ ਐਸੀ ਕਸਵੱਟੀ ਪਿਤਾ ਪੁਰਖੀ, ਕਿਉਂਕਿ ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਗੁਰਜੰਟ ਸਿੰਘ ਸਾਹਿਬ, ਉਹਨਾਂ ਦੇ ਵੀ ਇੱਕ ਦਿਨ ਦਰਸ਼ਨ ਕਰਨ ਦਾ ਸਬੱਬ ਮਿਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਗੁਰਪੁਰਬ ਉਹਨਾਂ ਨੇ ਮਨਾਇਆ ਬੜੀ ਵੱਡੀ ਪੱਧਰ ਤੇ ਸਿੱਖ ਚੈਨਲ ਵੱਲੋਂ, ਪੂਰੀ ਟੀਮ ਵੱਲੋਂ। ਉਦੋਂ ਉਹਨਾਂ ਦੇ ਵੀ ਦਰਸ਼ਨ ਦਿਦਾਰੇ ਹੋਏ ਤੇ ਉਹਨਾਂ ਦੇ ਬਰਖਰਦਾਰ ਸਰਦਾਰ ਸਰਬਜੋਤ ਸਿੰਘ ਸਾਹਿਬ, ਜਿਹੜੇ ਇਸ ਚੈਨਲ ਨੂੰ ਚਲਾ ਰਹੇ ਨੇ, ਖੰਡੇ ਬਾਟੇ ਦੀ ਪਹੁਲ ਦਾ ਅੰਮ੍ਰਿਤ ਛਕਿਆ ਹੈ, ਮਹਾਂਪੁਰਖਾਂ ਦੇ ਸੰਗੀ ਨੇ, ਨਿਤਨੇਮੀ ਨੇ, ਗੁਰਬਾਣੀ ਨਾਲ ਜੁੜੇ ਹੋਏ ਨੇ। ਜਦੋਂ ਬੰਦੇ ਦਾ ਐਸਾ ਜੀਵਨ ਆਪਦਾ ਹੋਵੇ, ਫਿਰ ਉਹਦੀ ਜਿਹੜੀ ਆਵਾਜ਼ ਹੈ, ਉਹਦਾ ਕਹਿਆ ਹੋਇਆ, ਉਹ ਸਾਰੇ ਹੀ ਜੀਵਾਂ ਤੇ ਅਸਰ ਕਰਦਾ ਹੈ। ਇਸ ਕਰਕੇ ਵਧਾਈ ਦੇ ਪਾਤਰ ਨੇ, ਕਿਉਂਕਿ ਇਸ ਤਰਜ਼ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ, ਬਿਰਧ ਮਾਤਾ ਸਤਿਕਾਰਯੋਗ ਮਾਤਾ ਗੁਜਰੀ ਨੂੰ ਸਮਰਪਿਤ ਹੋਣਾ, ਇਹ ਸਿੱਖ ਚੈਨਲ ਦੀ ਪਹਿਲ ਕਦਮੀ ਹੋਏਗੀ। ਲੱਚਰ ਪ੍ਰੋਗਰਾਮ ਚੈਨਲਾਂ ਵਾਲੇ ਬਹੁਤ ਦਿੰਦੇ ਨੇ, ਮਾਇਆ ਆਉਂਦੀ ਹੈ, ਪਰ ਗੁਰਮਤਿ ਵਿੱਚ ਰਹਿ ਕੇ ਗੁਰਬਾਣੀ ਦੀ ਗੱਲ ਕਰਨੀ, ਇਤਿਹਾਸ ਦੀ ਗੱਲ ਕਰਨੀ, ਕੋਲੋਂ ਮਾਇਆ ਖਰਚ ਕੇ ਐਸੇ ਗੁਰਪੁਰਬ ਮਨਾਉਣੇ, ਇਹ ਚੈਨਲਾਂ ਦੇ ਵੱਸ ਦੀ ਬਾਤ ਨਹੀਂ। ਅਗਰ ਜੇ ਕੋਈ ਹੈ ਤੇ ਉਹ ਹੈ ਸਿੱਖ ਚੈਨਲ। ਤੇ ਮੈਨੂੰ ਇਹਦੇ ਵਿੱਚ ਵੀ ਕਹਿਣ ਵਿੱਚ ਕੋਈ ਝੱਕ ਨਹੀਂ ਗਾ, ਕਿਉਂਕਿ ਮੇਰੇ ਸਾਹਮਣੇ ਬੈਠੇ ਨੇ ਸਰਦਾਰ ਜਗਤਾਰ ਸਿੰਘ ਜੀ ਨਿੱਜਰ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ, ਜਿਹੜੀ ਬੜੀ ਤਨਦੇਹੀ ਨਾਲ ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ ਪਹੁੰਚਦੇ ਨੇ। ਤੇ ਇਹਨਾਂ ਦਾ ਬਹੁਤਾ ਜਿਹੜਾ ਸਫ਼ਰ ਹੈ ਉਹ ਜਹਾਜ਼ਾਂ ਰਾਹੀਂ ਰਹਿੰਦਾ, ਕਿਉਂਕਿ ਲੋੜਵੰਦਾਂ ਦੀ ਸਹਾਇਤਾ ਵੀ ਇਹ ਚੈਨਲ ਕਰਦਾ ਹੈ। ਇਸ ਕਰਕੇ ਐਸੇ ਚੈਨਲ ਜਿਹੜੇ ਬਹੁਤ ਘੱਟ ਨੇ, ਪੂਰੀ ਠੰਡ ਦੇ ਸਮੇਂ
ਅੱਜ ਤੋਂ ਨਹੀਂ ਸ਼ਾਇਦ ਪੂਰਾ ਪੰਦਰਵਾੜਾ ਜਿਹੜਾ ਹੈ ਇਸ ਗੁਰਪੁਰਬ ਨੂੰ ਮਨਾਉਂਦਿਆਂ ਸਿੱਖ ਚੈਨਲ ਹਰ ਥਾਂ ਥਾਂ ਤੇ ਜਾ ਕੇ ਵੱਖ-ਵੱਖ ਗੁਰੂ ਘਰਾਂ ਵਿੱਚ ਐਸੀ ਕਰਨੀ ਕਰ ਰਿਹਾ ਹੈ। ਅਰਦਾਸ ਕਰੀਏ ਗਰੀਬ ਨਵਾਜ ਕਿਰਪਾ ਕਰਨ, ਪੂਰੀ ਟੀਮ ਨੂੰ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ, ਔਰ ਜਿਹੜੀ ਸੋਚ ਮਨੋਰਥ ਇਸ ਨੂੰ ਲੈ ਕੇ ਚੱਲੀ ਹੈ ਉਹਦੀ ਸੇਵਾ ਗੁਰੂ ਘਰ ਵਿੱਚ ਸਦਾ ਹੀ ਪ੍ਰਵਾਨ ਹੁੰਦੀ ਰਹੇ। ਇਹ ਸਾਡੀ ਅਰਦਾਸ ਹੈ, ਬੇਨਤੀ ਹੈ। ਆਓ ਹੁਣ ਆਪਾਂ ਜਿਹੜੇ ਸਮੇਂ ਨੂੰ ਲੈ ਕੇ ਜੁੜੇ ਹੋਏ ਹਾਂ, ਜਿਹੜੀ ਯਾਦ ਨੂੰ ਅਸੀਂ ਆਪਣੇ ਮਨਾਂ ਵਿੱਚ ਤਰੋ ਤਾਜ਼ਾ ਕਰ ਰਹੇ ਹਾਂ, ਉਹਨੂੰ ਆਪਾਂ ਪ੍ਰਸੰਗ ਰਾਹੀਂ ਕਹਿ ਸਕੀਏ। ਅਸੀਂ 3 ਦਿਨ ਤੋਂ ਇੱਥੇ ਸੇਵਾ ਕਰ ਰਹੇ ਹਾਂ, ਇਸ ਕਰਕੇ ਮੈਂ ਜੋ ਕੁਝ ਹੁਣ ਤੱਕ ਮੈਨੂੰ ਪਤਾ ਸੰਗਤ ਉਹ ਨਹੀਂ ਜਿਹੜੀ ਸਾਨੂੰ ਸ਼ਾਮ ਨੂੰ ਸੁਣਦੀ ਹੈ, ਸੰਗਤ ਨਵੀਂ ਹੈ, ਪਰ ਮੈਂ ਦੁਬਾਰਾ ਗੱਲ ਕਰਨੀ ਨਹੀਂ ਕਿਉਂਕਿ ਪੇਸ਼ੀ ਦੀ ਗੱਲ ਹੋਣੀ ਹੈ। ਅੱਜ ਦੂਸਰੀ ਪੇਸ਼ੀ ਸੀ, ਕੱਲ੍ਹ ਨੂੰ ਸ਼ਹਾਦਤ ਦਾ ਹੈ। ਇੱਥੇ ਕਿ ਸਾਡਾ ਸਿਲੇਬਸ ਪਹੁੰਚਾ। ਸੂਬੇ ਦੇ ਕਹੇ ਹੋਏ ਤੇ ਹਲਕਾਰੇ ਆਏ ਨੇ ਠੰਡੇ ਬੁਰਜ ਵਿੱਚ, ਉਹਨਾਂ ਨੇ ਆ ਕੇ ਆਵਾਜ਼ ਮਾਰੀ ਸਤਿਕਾਰਯੋਗ ਬਿਰਧ ਮਾਤਾ ਨੂੰ, ਮਾਂ ਅਸੀਂ ਸੂਬੇ ਦੇ ਘੱਲੇ ਹੋਏ ਆਏ ਹਾਂ, ਤੇਰੇ ਬੱਚਿਆਂ ਨੂੰ ਕਚਹਿਰੀ ਵਿੱਚ ਖੜਨਾ ਹੈ, ਇਸ ਕਰਕੇ ਸਾਡੀ ਡਿਊਟੀ ਹੈ, ਅਸੀਂ ਭਗਤਾਉਣ ਵਾਸਤੇ ਆਏ ਹਾਂ, ਤੇ ਤੂੰ ਇਹਨਾਂ ਨੂੰ ਤਿਆਰ ਕਰ ਤੇ ਨਾਲੇ ਚੰਗੀ ਤਰ੍ਹਾਂ ਇਹਨਾਂ ਨੂੰ ਸਮਝਾ ਦੇਈਂ। ਸੂਬਾ ਬੜਾ ਨੇਕ ਦਿਲ ਹੈ, ਇਹ ਬੱਚੇ ਨੇ, ਜੇ ਆਗਿਆ ਵਿੱਚ ਰਹਿ ਕੇ ਗੱਲ ਕਰਨਗੇ ਤੇ ਉਹ ਇਹਨਾਂ ਦਾ ਸਿਰ ਪਲੋਸਣਗੇ ਕਿਉਂਕਿ ਬੜੇ ਰਹਿਮ ਦਿਲ ਨੇ। ਇਹ ਕਹਿ ਰਹੇ ਸਨ ਸਿਪਾਹੀ, ਪਰ ਮਾਤਾ ਨੇ ਜੋ ਕੁਝ ਇਹਦੋਂ ਪਹਿਲਾਂ ਸਮਝਾਇਆ ਉਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਸ਼ਾਮ ਦੇ ਦੀਵਾਨ ਵਿੱਚ ਮੈਂ ਬੇਨਤੀ ਕੀਤੀ ਸੀ, ਜਦੋਂ ਠੰਡੇ ਬੁਰਜ ਵਿੱਚ ਰਾਤ ਕੱਟੀ ਸਤਿਕਾਰਯੋਗ ਬਿਰਧ ਮਾਤਾ ਨੇ ਔਰ ਛੋਟੇ ਬੱਚਿਆਂ ਨੇ, ਇਹ ਵੀ ਅਸੀਂ ਨੇੜਿਓਂ ਜਾਣਦੇ ਹਾਂ ਭਈ ਬਜ਼ੁਰਗੀ ਵਿੱਚ ਤੇ ਬੱਚਿਆਂ ਨੂੰ ਠੰਡ ਜਿਹੜੀ ਜ਼ਿਆਦਾ ਹੈ। ਜਦੋਂ ਅਸੀਂ ਜਵਾਨੀ ਵਿੱਚ ਹੁੰਦੇ ਹਾਂ ਉਦੋਂ ਸਾਡਾ ਖੂਨ ਹੋਰ ਤਰ੍ਹਾਂ ਸਲਕਰ ਕਰਦਾ ਹੈ, ਜਦੋਂ ਬੱਚੇ ਹੁੰਦੇ ਨੇ, ਬਚਪਨ ਹੁੰਦਾ ਹੈ ਜਾਂ ਬਜ਼ੁਰਗੀ ਹੁੰਦੀ ਹੈ, ਉਦੋਂ ਜਿਹੜਾ ਗਰਮੀ ਵੀ ਜ਼ਿਆਦਾ ਲੱਗਦੀ ਹੈ, ਉਦੋਂ ਠੰਡ ਵੀ ਜ਼ਿਆਦਾ ਸਤਾਉਂਦੀ ਹੈ। ਤੇ ਦੋਵੇਂ ਹੀ ਤਰ੍ਹਾਂ ਸਤਿਕਾਰਯੋਗ ਬਿਰਧ ਮਾਤਾ 82 ਸਾਲ ਦੀ ਹੈ, ਬੱਚਿਆਂ ਦੀ ਉਮਰ ਜੇ ਅਸੀਂ ਪੂਰੀ ਘੋਖ ਕਰਕੇ ਕਹੀਏ ਤੇ 8 ਸਾਲ ਤੇ 1 ਮਹੀਨਾ ਹੈ ਵੱਡੇ ਸਾਹਿਬਜ਼ਾਦੇ ਦੀ, ਬਾਬਾ ਜੋਰਾਵਰ ਸਿੰਘ ਦੀ, 5 ਸਾਲ ਤੇ 10 ਮਹੀਨੇ ਦੀ ਉਮਰ ਹੈ ਕੁਝ ਦਿਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ। ਠੰਡੇ ਬੁਰਜ ਵਿੱਚ ਸਤਿਕਾਰਯੋਗ ਮਾਤਾ ਆਪਣੇ ਬੱਚਿਆਂ ਨੂੰ ਜਿਵੇਂ ਇੱਕ ਮੁਰਗੀ ਆਪਣੇ ਖੰਭਾਂ ਵਿੱਚ ਲੈ ਕੇ ਆਪਣੇ ਬੱਚਿਆਂ ਨੂੰ ਲਕਾਉਂਦੀ ਹੈ ਨਾ ਠੰਡ ਵਿੱਚ, ਇਵੇਂ ਤਜਰਬੇਕਾਰ ਦਾਦੀ ਜਿਨੇ ਆਪਣੇ ਤਨ ਤੇ ਬੜਾ ਕੁਝ ਹੰਢਾਇਆ ਸੀ, ਆਪਣੇ ਛੋਟੇ ਬੱਚਿਆਂ ਨੂੰ ਲੈ ਕੇ ਬੈਠੀ ਹੈ। ਤੇ ਬੱਚੇ ਪੁੱਛਦੇ ਨੇ, ਦਾਦੀ ਮਾਂ ਸਾਡੇ ਪਿਤਾ ਜੀ ਕਿੱਥੇ ਗਏ, ਸਾਡੇ ਵੱਡੇ ਭਰਾ ਕਿੱਥੇ ਗਏ, ਸਾਡੀਆਂ ਮਾਤਾਵਾਂ ਸਾਡੇ ਨਾਲ ਬੜਾ ਪਿਆਰ ਕਰਦੀਆਂ ਸੀ, ਬੜਾ ਮੋਹ ਕਰਦੀਆਂ ਸੀ, ਅੱਜ ਨਾ ਭਰਾਵਾਂ ਨੇ ਕੋਈ ਦੱਸਿਆ ਜਾਣ ਲੱਗਿਆਂ, ਨਾ ਪਿਤਾ ਜੀ ਕੁਝ ਅਸੀਸ ਦੇ ਕੇ ਗਏ ਨੇ, ਤੇ ਨਾ ਸਤਿਕਾਰਯੋਗ ਮਾਤਾ ਜੀ ਨੇ ਕੋਈ ਦੱਸਿਆ ਹੈ। ਦਾਦੀ ਮਾਂ ਉਹਨਾਂ ਨੂੰ ਧੀਰਜ ਦੇ ਦੇ ਕੇ ਕਹਿ ਰਹੀ ਹੈ, ਥੋੜਾ ਸਮਾਂ ਹੈ, ਵੇਟ ਕਰੋ, ਤੁਹਾਡੀਆਂ ਮਾਤਾਵਾਂ ਵੀ ਮਿਲਣਗੀਆਂ, ਤੁਹਾਡਾ ਬਾਪ ਵੀ ਮਿਲੇਗਾ, ਤੁਹਾਡੇ ਵੀਰ ਵੀ ਤੁਹਾਨੂੰ ਮਿਲਣਗੇ। ਦਾਦੀ ਮਾਂ ਫਿਰ ਸਾਡੇ ਨਾਲ ਵਾਅਦਾ ਕਰ, ਜਦੋਂ ਸਾਡੇ ਵੀਰ ਮਿਲੇ ਉਹਨਾਂ ਨੇ ਸਾਨੂੰ ਮਨਾਉਣਾ ਹੈ, ਅਸੀਂ ਉਹਨਾਂ ਨਾਲੋਂ ਰੁੱਸਣਾ ਹੈ, ਇਸ ਕਰਕੇ ਤੁਸੀਂ ਸਾਡੇ ਵੱਲ ਦੀ ਬਾਤ ਪਾਇਓ, ਸਾਡੇ ਵੱਲ ਦੀ ਗੱਲ ਕਰਿਓ। ਮਾਤਾਵਾਂ ਨੇ ਆਣ ਕੇ ਸਾਡਾ ਸਿਰ ਪਲੋਸਣਾ ਹੈ, ਸਾਡੇ ਮੁੱਖ ਚੁੰਮਣੇ ਨੇ, ਅਸਾਂ ਉਹਨਾਂ ਨਾਲ ਰੁੱਸ ਕੇ ਬਹਿਣਾ ਹੈ, ਅਸੀਂ ਉਹਨਾਂ ਨਾਲ ਮੰਨਣਾ ਨਹੀਂ, ਸਾਡੀ ਵਕਾਲਤ ਕਰਿਓ ਸਾਡੇ ਵੱਲੋਂ ਹੋ ਕੇ। ਮਾਂ ਸੁਣ ਰਹੀ ਹੈ, ਸੁਣ ਕੇ ਸਾਰਾ ਕੁਝ ਆਪਣੇ ਹਿਰਦੇ ਤੇ ਜਾ ਰਹੀ ਹੈ। ਅਕਸਰ ਜਦੋਂ ਆਣ ਕੇ ਉਹਨਾਂ ਮੁਲਾਜ਼ਮਾਂ ਨੇ ਆਵਾਜ਼ ਮਾਰੀ ਵੀ ਮਾਂ ਆਪਣੇ ਬੱਚਿਆਂ ਨੂੰ ਤਿਆਰ ਕਰ, ਮਾਂ ਨੇ ਆਪਣੇ ਬੱਚਿਆਂ ਨੂੰ ਤਿਆਰ ਕੀਤਾ, ਐਨ ਤਿਆਰੀ ਹੈ ਵੀ ਤੁਸੀਂ ਸੱਚ ਦੀ ਜਨੇਤ ਲੈ ਕੇ ਜਾਣਾ ਹੈ ਸੂਬੇ ਦੀ ਕਚਹਿਰੀ ਵਿੱਚ, ਕਿਸੇ ਗੱਲੋਂ ਥਿੜਕਣਾ ਨਹੀਂ। ਜਾਣ ਲੱਗਿਆ ਮੱਥੇ ਚੁੰਮ ਕੇ ਜਿਵੇਂ ਦਾਦੀ ਮਾਂ ਆਪਣੇ ਛੋਟੇ ਬੱਚਿਆਂ ਨੂੰ ਪਹਿਲੀ ਪੇਸ਼ੀ ਨੂੰ ਤੋਰ ਰਹੀ ਹੈ, ਸੁਣੀਏ ਕਿਉਂ ਬਿਨੇ ਕੀਤਾ ਜਾ ਰਿਹਾ। ਮੱਥੇ ਚੁੰਮੇ ਮਾਲਾ ਲਾਂਦੇ ਪਿਆਰ ਨਾ ਮਾਰੇ ਵਾਜਾਂ, ਟੈਕ ਰਹੀ ਗੁਲਸ਼ਨ ਵਿੱਚ ਬੁਲਬਲਾ ਜਰ ਨਾ ਸਕੀ ਬਾਜਾਂ। ਪੱਥਰ ਦਿਲ ਨਾ ਕਦੇ ਵੀ ਆਪਣਾ ਸਕਦੇ ਬਦਲ ਸਬਾਓ, ਉਠੋ ਮੇਰੇ ਲਾਲ
ਹੱਸ ਕਚਹਿਰੀ ਜਾਵੋ। ਮੱਥੇ ਚੁੰਮੇ ਮਾਲਾਲਾਂ ਦੇ ਪਿਆਰ ਨਾ ਮਾਰੇ ਵਾਜਾਂ, ਟੈਕ ਰਹੀ ਗੁਲਸ਼ਨ ਵਿੱਚ ਬੁਲਬਲਾ ਜਰ ਨਾ ਸਕੀ ਬਾਜਾਂ। ਪੱਥਰ ਦਿਲ ਨਾ ਕਦੇ ਵੀ ਆਪਣਾ ਸਕਦੇ ਬਦਲ ਸੁਭਾਓ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਖਬਰੇ ਦੁਸ਼ਮਣ ਦਿਲ ਵਿੱਚ ਬਹਿ ਕੇ, ਖਬਰੇ ਦੁਸ਼ਮਣ ਦਿਲ ਵਿੱਚ ਬਹਿ ਕੇ ਰਾਤ ਕੀ ਗੁੰਦੀਆਂ ਗੋਂਦਾ, ਪਰਨੀ ਬੇਟਾ ਖਤਮ ਹੋਣੀਆਂ ਸੱਚ ਧਰਮ ਦੀਆਂ ਹੁੰਦਾ। ਉਠੋ ਨਾ ਚਨ ਉੱਠ ਕੇ ਬੈਠੋ ਸਿਰ ਦਸਤਾਰ ਸਜਾਵੋ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਓ ਬੇਟਾ ਰੁਖੀਆਂ ਰੁਖੀਆਂ ਮਾਰੇ, ਬੇਟਾ ਰੁਖੀਆਂ ਰੁਖੀਆਂ ਮਾਰੇ, ਬਾਹਰ ਖੜਾ ਕੋਈ ਹਾਕਾਂ, ਲਾਲਣ ਦਿਲ ਦਾ ਰੁੱਗ ਭਰ ਲਿਆ ਉਸ ਦੇ ਕੌੜੇ ਵਾਕਾਂ। ਪੁੱਤਰੋ ਹੱਸ ਕੇ ਗੱਲ ਕਰੋ ਕਈ ਠੰਡ ਕਲੇਜੇ ਪਾਵੋ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਲਓ ਸੋਹਣਿਓ ਚਿਣਕੇ ਬੰਨਾ, ਲਓ ਸੋਹਣਿਓ ਚਿਣਕੇ ਬੰਨਾ, ਸੀਸ ਗੋਲ ਦਸਤਾਰਾਂ, ਲੋਕਾਂ ਦੇ ਦੁੱਖ ਦੂਰ ਕਰਨ ਲਈ ਮੈਂ ਆਪਣੇ ਸੁਖ ਵਾਰਾਂ। ਦਾਦੇ ਰੇੜਾਂ ਤੇ ਚੱਲ ਕੇ ਜਸ ਜਗਤ ਵਿੱਚ ਪਾਵੋ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਓ ਬਣ ਗਏ ਪਹਾੜ ਪਾਪ ਦੇ ਬੇਟਾ, ਪੱਧਰ ਕਰ ਦਿਓ ਢਾ ਕੇ, ਅੱਗ ਜ਼ੁਲਮਾਂ ਦੀ ਠੰਡੀ ਕਰ ਦਿਓ ਖੂਨ ਪਵਿੱਤਰ ਪਾ ਕੇ। ਦੇਸ਼ ਲਈ ਸੱਚੇ ਮਨਸੂਰੋ, ਦੇਸ਼ ਲਈ ਸੱਚੇ ਮਨਸੂਰੋ ਸੂਲੀ ਤੇ ਚੜ ਜਾਵੋ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਓ ਮਰਦਾਂ ਦੇ ਪੁੱਤਾਂ ਨੂੰ ਲਾਲਣਾ ਬਹੁਤ ਪੈਂਦੀਆਂ ਭੀੜਾਂ, ਜੁਗ ਪਲਟਾਊ ਲਹਿਰਾਂ ਸਿਰ ਤੇ ਨਿਤ ਸਹਿੰਦੀਆਂ ਪੀੜਾਂ। ਸੋਲ ਫੁੱਲੋ ਸਿਦਕਾਂ ਦੇ ਪਲਿਓ ਜਗ ਖੁਸ਼ਬੋਈ ਖੰਡਾਵੋ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਦੁਸ਼ਮਣ ਨੇ ਲਾਲਚ ਦੇ ਬੇਟਾ, ਦੁਸ਼ਮਣ ਨੇ ਲਾਲਚ ਦੇ ਬੇਟਾ, ਬਹੁਤੇ ਜਾਲ ਵਿਛਾਉਣੇ, ਹੀਰੇ ਮੋਤੀ ਡੋਲੇ ਦੌਲਤਾ ਜੁੱਤੀ ਨਾ ਠੁਕਰਾਉਣੇ। ਮੇਰੇ ਚੰਨ ਦੇ ਚੰਨ ਹੀਰਿਓ ਧਰਮ ਕਿਰਨ ਚਮਕਾਵੋ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਓ ਪਿੰਡਿਆਂ ਤੇ ਹੱਥ ਫੇਰੇ ਮੋਣਾ, ਪਿੰਡਿਆਂ ਤੇ ਹੱਥ ਫੇਰੇ ਮੋਣਾ, ਕੁੱਟ ਕੁੱਟ ਛਾਤੀ ਲਾਵੇ, ਦੇਸ਼ ਤੋਂ ਕੋਲ ਕਮਾਉਣੇ ਪੋਤੇ ਦਾਦੀ ਛਗਨ ਮਨਾਵੇ। ਬੈਂਕਾਂ ਵਿੱਚ ਕਚਹਿਰੀ ਜਾ ਕੇ, ਬੈਂਕਾਂ ਵਿੱਚ ਕਚਹਿਰੀ ਜਾ ਕੇ ਗੱਜ ਕੇ ਫਤਿਹ ਬੁਲਾਵੋ, ਉਠੋ ਮੇਰੇ ਲਾਲ ਦਲੇਰੋ ਹੱਸ ਕਚਹਿਰੀ ਜਾਵੋ। ਦਾਦੀ ਮਾਂ ਨੇ ਕੀ ਸਿੱਖਿਆ ਦਿੱਤੀ ਮੈਨੂੰ ਦੁਹਰਾਉਣ ਦੀ ਲੋੜ ਨਹੀਂ, ਤੁਸੀਂ ਕਵਿਤਾ ਦੇ ਕੱਲੇ ਕੱਲੇ ਅੱਖਰ ਵਿੱਚੋਂ ਸੁਣਿਆ ਹੈ। ਜੋ ਕੁਝ ਦਾਦੀ ਮਾਂ ਨੇ ਦੱਸਿਆ ਸੀ, ਸਾਹਿਬਜ਼ਾਦਿਆਂ ਨੇ ਦ੍ਰਿੜ ਵਿਸ਼ਵਾਸ ਨਾਲ ਆਪਣੇ ਮਨ ਤੇ ਉਹ ਪੱਕਾ ਇਰਾਦਾ ਬਣਾਇਆ ਹੋਇਆ ਹੈ। ਰਸਤੇ ਵਿੱਚ ਜਾਂਦਿਆਂ ਜੋ ਅਹਿਲਕਾਰਾਂ ਨੂੰ ਸਮਝਾ ਕੇ ਭੇਜਿਆ ਸੀ ਸੂਬਾ ਵਜ਼ੀਰ ਖਾਨ ਤੇ ਪਾਪੀ ਸੁੱਚਾਨੰਦ ਨੇ, ਉਹ ਆਪਣੀ ਡਿਊਟੀ ਭੁਗਤਾ ਰਹੇ ਆ। ਬੱਚਿਓ, ਤੁਸੀਂ ਬੜੇ ਨੇਕ ਜੇ, ਤੁਹਾਡੀ ਉਮਰ ਬੜੀ ਛੋਟੀ ਹੈ, ਤੁਹਾਡੇ ਅੰਦਰ ਗੈਰਤ ਦਾ ਖੂਨ ਹੈ, ਪਰ ਯਾਦ ਰੱਖੋ ਜਿਹਦੇ ਸਾਹਮਣੇ ਤੁਹਾਨੂੰ ਲੈ ਕੇ ਜਾ ਰਹੇ ਆ ਉਹ ਬੜਾ ਰਹਿਮ ਦਿਲ ਹੈ। ਸੂਬਾ ਵਜ਼ੀਰ ਖਾਨ ਬੜਾ ਨਿਰਮ ਦਿਲ ਹੈ। ਤੁਸੀਂ ਇਦਾਂ ਕਰਨਾ ਵੀ ਸਿਰ ਝੁਕਾ ਕੇ ਉਹਨੂੰ ਸਲਾਮ ਕਰਨੀ ਹੈ, ਉਹ ਤੁਹਾਡੇ ਸਿਰ ਤੇ ਹੱਥ ਰੱਖੇਗਾ, ਤੁਹਾਡੀ ਜ਼ਿੰਦਗੀ ਵਿੱਚ ਸਦਾ ਸੁੱਖ ਹੀ ਸੁੱਖ ਆਉਣਗੇ। ਇਸ ਗੱਲ ਨੂੰ ਯਾਦ ਰੱਖਿਓ ਵੀ ਜਾ ਕੇ ਸਲਾਮ ਕਰਨੀ ਹੈ।
ਸਾਹਿਬਜ਼ਾਦੇ ਉਹਦੀ ਗੱਲ ਨੂੰ ਸੁਣਦੇ ਨੇ, ਇੱਧਰੋਂ ਸੁਣਦੇ ਨੇ, ਦੂਸਰੇ ਕੰਨ ਕੱਢ ਰਹੇ ਨੇ, ਕੋਈ ਅਸਰ ਨਹੀਂ। ਤੇ ਅੱਗੇ ਜਾਂਦਿਆਂ ਨੂੰ ਇੱਕ ਮਨਸੂਬਾ ਇਹਨਾਂ ਨੇ ਹੋਰ ਘੜਿਆ। ਜਾਣਦੇ ਸਨ ਵੀ ਗੁਰੂ ਦੇ ਪੁੱਤਰ ਨੇ, ਛੇਤੀ ਕੀਤਿਆਂ ਸਾਡੀ ਈਣ ਪ੍ਰਵਾਨ ਨਹੀਂ ਕਰਨਗੇ, ਦੀਨ ਕਬੂਲ ਨਹੀਂ ਕਰਨਗੇ। ਪਰ ਇੱਕ ਇਹੋ ਜਿਹਾ ਮਨਸੂਬਾ ਘੜਿਆ ਵੀ ਜੇ ਉਹਦੇ ਵਿੱਚ ਅਸੀਂ ਪਾਸ ਹੋ ਗਏ ਫਿਰ ਵੀ ਅਸੀਂ ਤਾੜੀਆਂ ਮਾਰ ਕੇ ਉੱਚੀ ਆਵਾਜ਼ ਵਿੱਚ ਗੂੰਜ ਪਾਵਾਂਗੇ ਵੀ ਸਾਡੀ ਜਿੱਤ ਹੋ ਗਈ। ਪਰ ਉਹ ਗੁਰੂ ਜੀ ਦੇ ਪੁੱਤਰ ਨੇ, ਸਭ ਕੁਝ ਜਾਣਦੇ ਨੇ। ਮਨਸੂਬਾ ਇਹ ਘੜਿਆ ਸੀ ਵੀ ਜਿਹੜਾ ਵੱਡਾ ਗੇਟ ਹੈ ਉਸ ਕਚਹਿਰੀ ਦਾ, ਉਹਨੂੰ ਬੰਦ ਕੀਤਾ ਗਿਆ। ਇੱਕ ਛੋਟੀ ਜੀ ਬਾਰੀ ਹੈ, ਉਹਨੂੰ ਖੋਲ੍ਹਿਆ ਗਿਆ। ਜਿਹੜੇ ਅਹਿਲਕਾਰ ਗਏ ਨੇ ਉਹਨਾਂ ਨੂੰ ਦੱਸਿਆ ਗਿਆ ਵੀ ਪਹਿਲਾਂ ਤੁਸੀਂ ਇੱਕ ਜਣਾ ਅੰਦਰ ਲੰਘਿਓ, ਸਿਰ ਝੁਕਾ ਕੇ ਲੰਘਿਓ, ਤੁਹਾਡੇ ਵੱਲ ਵੇਖ ਕੇ ਸਾਹਿਬਜ਼ਾਦੇ ਵੀ ਸਿਰ ਝੁਕਾ ਕੇ ਲੰਘਣਗੇ ਤੇ ਅਸੀਂ ਸਭਾ ਵਿੱਚ ਬੈਠੇ ਆ, ਤਾੜੀਆਂ ਦੀ ਗੂੰਜ ਨਾਲ ਕਹਿ ਦਾਂਗੇ ਵੀ ਸਿਰ ਝੁਕਾ ਦਿੱਤਾ ਗੁਰੂ ਦੇ ਬੱਚਿਆਂ ਨੇ। ਇਸੇ ਤਰ੍ਹਾਂ ਹੋਇਆ। ਉਹ ਵੱਡਾ ਗੇਟ ਬੰਦ ਸੀ, ਬਾਰੀ ਖੁੱਲੀ ਹੋਈ ਸੀ। ਇੱਕ ਮੁਲਾਜ਼ਮ ਅਹਿਲਕਾਰ ਅੱਗੇ ਲੰਘਿਆ। ਬੱਚਿਓ, ਜਿਸ ਢੰਗ ਨਾਲ ਅਸੀਂ ਅੱਗੇ ਲੰਘਾਂਗੇ ਉਸੇ ਢੰਗ ਨਾਲ ਤੁਸੀਂ ਲੰਘਿਓ। ਜਦੋਂ ਮੁਲਾਜ਼ਮ ਲੰਘੇ, ਵਾਰੀ ਆਈ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਦੀ ਜਾਂ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ। ਪਰ ਉਹ ਜਾਣਦੇ ਸਨ ਵੀ ਇਹ ਕੀ ਖੇਡ ਰਚੀ ਗਈ ਹੈ ਜ਼ਾਲਮਾਂ ਵੱਲੋਂ। ਬਜਾਏ ਸਿਰ ਝੁਕਾ ਕੇ ਅੰਦਰ ਲੰਘਣ ਦੇ, ਪਹਿਲਾਂ ਉਹਨਾਂ ਨੇ ਸੱਜਾ ਪੈਰ ਜੁੱਤੀ ਵਾਲਾ, ਜੋੜੇ ਵਾਲਾ ਅੱਗੇ ਕੱਢਿਆ, ਫਿਰ ਐਨ ਧੌਣ ਅਕੜਾ ਕੇ ਅਗਲੇ ਬੰਨੇ ਲੰਘ ਕੇ ਤੇ ਅਗਲਾ ਚਰਨ ਅੰਦਰ ਪਾਇਆ। ਦੋਵਾਂ ਨੇ ਇਦਾਂ ਹੀ ਕੀਤਾ। ਅਹਿਲਕਾਰਾਂ ਨੇ ਸਮਝਾਇਆ ਵੀ ਤੁਹਾਨੂੰ ਅਸੀਂ ਲੰਘ ਕੇ ਦੱਸਿਆ ਸੀ। ਉਹਨਾਂ ਆਖਿਆ ਤੁਹਾਡੇ ਸਮਝਾਉਣ ਦੀ ਲੋੜ ਨਹੀਂ। ਅੱਗੇ ਲੱਗੀ ਸੀ ਕਚਹਿਰੀ। ਜਾਂਦਿਆਂ ਹੀ ਸਾਹਿਬਜ਼ਾਦੇ ਆਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਾਪੀ ਸੁੱਚਾਨੰਦ ਜਿਹੜਾ ਆਪਣੀ ਕਿੜ ਕੱਢਣਾ ਚਾਹੁੰਦਾ ਹੈ, ਕਿਉਂਕਿ ਜਦੋਂ ਅਸੀਂ ਸ਼ਹਾਦਤਾਂ ਦੇ ਦੌਰ ਵਿੱਚ ਚੱਲਦੇ, ਦੀਵਾਨ ਚੰਦੂ ਨੇ ਸ਼ਹੀਦ ਕੀਤਾ ਉਬਲਦੀ ਦੇਗ, ਸੜਦੀ ਤਵੀ, ਸੀਸ ਵੇ ਸੜਦਾ ਬਲਦਾ ਰੇਤਾ ਔਰ ਠੰਡਾ ਰਾਵੀ ਦਾ ਇਸ਼ਨਾਨ। ਉਹਦੇ ਮਗਰ ਬਹੁਤ ਵੱਡੀ ਕਿੜ ਸੀ, ਕਿਉਂਕਿ ਇਸ ਪਾਪੀ ਨੇ ਆਪਣੀ ਧੀ ਦਾ ਰਿਸ਼ਤਾ ਸਤਿਗੁਰਾਂ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਨਾਲ ਮੰਗਣੀ ਕੀਤੀ। ਮਹਾਰਾਜ ਨੇ ਪ੍ਰਵਾਨ ਕਰ ਲਈ। ਅਜੇ ਸ਼ਗਨ ਲੱਗਣਾ ਸੀ, ਜਦੋਂ ਜਾ ਕੇ ਲਾਗੀਆਂ ਨੇ ਦੱਸਿਆ ਵੀ ਤੁਹਾਡੀ ਧੀ ਦਾ ਰਿਸ਼ਤਾ ਉੱਥੇ ਕਰਕੇ ਆਏ ਆ, ਜਿਸ ਲੜਕੇ ਵਰਗਾ ਹੋਰ ਸੰਸਾਰ ਵਿੱਚ ਲੜਕਾ ਨਹੀਂ ਭਾਲਿਆ ਮਿਲੇਗਾ। ਜਦੋਂ ਚੰਦੂ ਨੂੰ ਪਤਾ ਲੱਗਾ ਤੇ ਉਹਨੇ ਆਖਿਆ ਮਾੜਾ ਕੀਤਾ ਜੇ, ਮੈਂ ਚੁਬਾਰੇ ਦੀ ਇੱਟ, ਉਹ ਮੋਰੀ ਗਾਰੇ ਦੀ, ਮੇਰੇ ਨਾਲ ਇੱਕ ਫਕੀਰ ਦਾ ਕੀ ਮੇਲ ਹੈ। ਮੈਂ ਦੀਵਾਨ ਹਾਂ ਜਹਾਂਗੀਰ ਬਾਦਸ਼ਾਹ ਦਾ ਤੇ ਉਹ ਇੱਕ ਫਕੀਰ। ਪਤਾ ਲੱਗਾ ਦਿੱਲੀ ਦੀ ਸੰਗਤ ਨੇ ਆਖਿਆ ਮਹਾਰਾਜ ਇਹ ਰਿਸ਼ਤਾ ਪ੍ਰਵਾਨ ਨਹੀਂ ਕਰਨਾ ਚਾਹੀਦਾ ਹੰਕਾਰੀ ਦਾ। ਫਿਰ ਚੰਦੂ ਨੇ ਕਿਵੇਂ ਕਿੜ ਕੱਢੀ ਅੱਜ ਇਤਿਹਾਸ ਗਵਾਹ ਹੈ। ਜਿਹੜੇ ਸੁੱਚਾਨੰਦ ਦੀ ਆਪਾਂ ਗੱਲ ਕਰਦੇ ਆ, ਇਹ ਵੀ ਇਤਿਹਾਸ ਵਿੱਚੋਂ ਲਿਖਿਆ ਮਿਲਦਾ ਵੀ ਆਪਣੀ ਲੜਕੀ ਦਾ ਰਿਸ਼ਤਾ ਬਾਬਾ ਅਜੀਤ ਸਿੰਘ ਵੱਡੇ ਸਾਹਿਬਜ਼ਾਦੇ ਨਾਲ ਕਰਨਾ ਚਾਹੁੰਦਾ ਸੀ। ਕਿਸੇ ਕਾਰਨ ਉਹ ਨੇਪਰੇ ਨਾ ਚੜਿਆ, ਮਹਾਰਾਜ ਨੇ ਪ੍ਰਵਾਨ ਨਾ ਕੀਤਾ। ਇਹਦੇ ਮਨ ਵਿੱਚ ਵੀ ਇਹ ਕਿਹੜਿਆ। ਜਦੋਂ ਪਤਾ ਲੱਗਾ ਵੀ ਕਚਹਿਰੀ ਵਿੱਚ ਸੁੱਚਾਨੰਦ ਆ ਤੇ ਮਾਤਾ ਨੇ ਖੁਸ਼ੀ ਵੀ ਮਨਾਈ ਵੀ ਸ਼ਾਇਦ ਹਿੰਦੂ ਹੈ, ਸਾਡੀ ਹਾਮੀ ਭਰੇਗਾ। ਪਰ ਜਦੋਂ ਉਹ ਇਸ ਗੱਲ ਤੇ ਤੁਲਿਆ ਹੋਇਆ ਸੀ ਪਾਪੀ ਜੁਰਮ ਕਰਨ ਤੇ ਪਾਪ ਕਰਨ ਤੇ, ਉਦੋਂ ਮਾਤਾ ਨੇ ਵੀ ਸੋਚ ਲਿਆ ਵੀ ਆਪਣੀ ਕਿੜ ਕੱਢੇਗਾ, ਇਹ ਢਿੱਲ ਨਹੀਂ ਗੁਜ਼ਾਰੇਗਾ। ਇਹ ਸੁੱਚਾਨੰਦ ਕਚਹਿਰੀ ਵਿੱਚੋਂ ਉੱਠਿਆ। ਇਹਨੇ ਆਖਿਆ ਓਏ ਬਾਗੀ ਗੁਰੂ ਦੇ ਪੁੱਤਰੋ, ਇਹ ਨਾਂ ਤੇ ਹੈ ਸ੍ਰੀ ਅਨੰਦਪੁਰ ਸਾਹਿਬ, ਇਹ ਨਾਂ ਹੈ ਸ੍ਰੀ ਅੰਮ੍ਰਿਤਸਰ ਦੀ ਧਰਤੀ, ਤੇ ਨਾਂ ਹੈ ਤੁਹਾਡੇ ਪਿਤਾ ਦਾ ਦਰਬਾਰ ਜਿੱਥੇ ਤੁਹਾਡੀ ਗੁਰ ਫਤਿਹ ਪ੍ਰਵਾਨ ਹੋਏਗੀ। ਜੇ ਇੱਥੋਂ ਜਾਨ ਬਚਾਉਣੀ ਹੈ ਤੇ ਇੱਥੇ ਸੂਬਾ ਸਰਹੰਦ ਨੂੰ ਸਲਾਮ ਕਰਨਾ ਪਏਗਾ, ਉਹਨਾਂ ਦੇ ਚਰਨਾਂ ਤੇ ਝੁਕਣਾ ਪਏਗਾ। ਤੁਹਾਨੂੰ ਸਾਰੇ ਹੀ ਜ਼ਿੰਦਗੀ ਦੇ ਸੁੱਖ ਮੁਹੱਈਆ ਹੋਣਗੇ। ਅਗਰ ਜੇ ਤੁਸੀਂ ਆਪਣੀ ਜਿੱਦ ਨਾ ਛੱਡੀ ਤੇ ਇਹਦੇ ਅਵਜਾਨੇ ਵਿੱਚ ਬਹੁਤ ਵੱਡੀ ਸਜ਼ਾ ਵੀ ਹੋ ਸਕਦੀ ਹੈ। ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਨੇ ਆਖਿਆ ਓਏ ਸੁੱਚਾਨੰਦ, ਅਸੀਂ ਫਤਿਹ ਬੁਲਾਉਣੀ ਜਾਣਦੇ ਸਾਂ। ਜੋ ਸਾਡੇ ਗੁਰਦੇਵ ਪਿਤਾ ਨੇ ਸਾਨੂੰ
ਸਿੱਖੀ ਦਾ ਨਾਰਾ ਦਿੱਤਾ ਹੈ, ਅਸੀਂ ਉਹ ਜਾਣਦੇ ਹਾਂ, ਅਸੀਂ ਬੁਲਾ ਦਿੱਤਾ ਹੈ। ਉਹ ਤੁਹਾਨੂੰ ਐਡੀ ਵੱਡੀ ਐਲਰਜੀ ਕਿਉਂ? ਤੁਹਾਨੂੰ ਤੇ ਇਹਦੇ ਨਾਲ ਸਹਿਮਤੀ ਪ੍ਰਗਟਾਉਣੀ ਚਾਹੀਦੀ ਸੀ ਫਤਿਹ ਦੇ ਨਾਲ। ਸੂਬਾ ਵਜ਼ੀਰ ਖਾਨ ਨੇ ਆਖਿਆ, ਓਏ ਬੱਚਿਓ ਸਾਡਾ ਇਸ ਫਤਿਹ ਨਾਲ ਕੀ ਸੰਬੰਧ ਹੈ? ਬਾਬਾ ਫਤਿਹ ਸਿੰਘ ਨੇ ਆਖਿਆ, ਬਹੁਤ ਵੱਡਾ। ਵਾਹਿਗੁਰੂ ਜੀ ਤੱਕ ਹੈ ਪੰਜਾਬੀ, ਕਾ ਸ਼ਬਦ ਹੈ ਹਿੰਦੀ ਦਾ ਤੇ ਖਾਲਸਾ ਸ਼ਬਦ ਹੈ ਅਰਬੀ ਦਾ। ਅਰਬੀ ਵਿੱਚ ਤੁਹਾਡਾ ਕੁਰਾਨ ਲਿਖਿਆ ਹੈ, ਇਸ ਕਰਕੇ ਤੁਹਾਡਾ ਤੇ ਵੱਡਾ ਹਿੱਸਾ ਹੈ। ਆ ਹਿੰਦੂ ਲੋਕ ਬੋਲਦੇ ਨੇ, ਇਹ ਹਿੰਦੀ ਬੋਲਦੇ ਨੇ ਜਿਹੜੇ ਹਿੰਦੂ ਬੈਠੇ ਨੇ। ਇਸ ਕਰਕੇ ਸਾਡੇ ਪਿਤਾ ਜੀ ਨੇ ਸਰਬ ਸਾਂਝਾ ਨਾਰਾ ਜਿਹੜਾ ਸਾਰੀ ਦੁਨੀਆ ਦਾ ਹੈ ਉਹ ਦਿੱਤਾ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੇ ਖੁਸ਼ੀ ਨਾਲ ਬੁਲਾਉਣੀ ਚਾਹੀਦੀ ਸੀ, ਤੁਹਾਨੂੰ ਐਡੀ ਅਲਰਜੀ ਕਿਉਂ? ਵਜ਼ੀਰ ਖਾਨ ਨੇ ਆਖਿਆ, ਤੁਹਾਡੀ ਉਮਰ ਛੋਟੀ, ਤੁਹਾਡੀ ਸੋਚ ਬਹੁਤ ਵੱਡੀ ਹੈ, ਇਸ ਕਰਕੇ ਮੈਂ ਨਹੀਂ ਚਾਹੁੰਦਾ ਤੁਹਾਡੀ ਜਾਨ ਭੰਗ ਦੇ ਪਹਾੜੇ ਐਵੇਂ ਚਲੇ ਜਾਵੇ। ਤੁਹਾਨੂੰ ਇੱਕ ਦਿਨ ਦਾ ਟਾਈਮ ਦਿੱਤਾ ਜਾਂਦਾ, ਜਾਓ ਅੱਜ ਵੀ ਆਪਣੀ ਮਾਤਾ ਜੀ ਦੀ ਗੋਦ ਵਿੱਚ ਜਾ ਕੇ ਦਾਦੀ ਜੀ ਦੀ ਗੋਦ ਦਾ ਨਿੱਘ ਮਾਣੋ ਤੇ ਨਾਲੇ ਸਾਰੀਆਂ ਗੱਲਾਂ ਜਾ ਕੇ ਦਾਦੀ ਜੀ ਨੂੰ ਦੱਸਿਓ, ਸ਼ਾਇਦ ਤੁਹਾਨੂੰ ਕੁਝ ਸਮਝਾਉਣ, ਤੁਹਾਡੀ ਜ਼ਿੰਦਗੀ ਬਚ ਜਾਵੇ। ਤੁਸੀਂ ਸ਼ਹਿਨਸ਼ਾਹੀਆਂ ਭੋਗੋਗੇ, ਬੇਗਮਾਂ ਨਾਲ ਤੁਹਾਡੇ ਨਿਕਾਹ ਕੀਤੇ ਜਾਣਗੇ, ਸੁੱਖ ਸਹੂਲਤਾਂ ਤੁਹਾਨੂੰ ਦੁਨੀਆ ਦੀਆਂ ਦਿੱਤੀਆਂ ਜਾਣਗੀਆਂ ਤੇ ਤੁਹਾਡੀ ਬਿਰਧ ਦਾਦੀ ਮਾਂ, ਉਹਦੀ ਵੀ ਜਿਹੜੀ ਜ਼ਿੰਦਗੀ ਰਹਿੰਦੀ ਹੈ ਉਹ ਚੰਗੀ ਬਸਰ ਕਰ ਸਕੇਗੀ। ਇਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਵਾਪਸ ਕਰ ਦਿੱਤਾ। ਦਾਦੀ ਮਾਂ ਉਡੀਕ ਰਹੀ ਹੈ ਵੀ ਮੇਰੇ ਲਾਲ ਦੇ ਲਾਲ ਗਏ ਨੇ, ਪਰਚਾ ਪਾਉਣ ਵਾਸਤੇ ਵੇਖੋ ਕੀ ਹੱਲ ਹੁੰਦਾ ਹੈ। ਜਦੋਂ ਇਹ ਹਲਕਾਰੇ ਮਾਤਾ ਜੀ ਦੇ ਚਰਨਾਂ ਵਿੱਚ ਲੈ ਆਏ, ਮਾਤਾ ਜੀ ਨੇ ਦੋਵਾਂ ਦਾ ਸਿਰ ਪਲੋਸਿਆ, ਅਸੀਸ ਦਿੱਤੀ, ਹਲਕਾਰੇ ਵਾਪਸ ਆਏ ਤੇ ਨਾਲ ਕਹਿ ਆਏ, ਦਾਦੀ ਮਾਂ ਸੂਬਾ ਹੈ ਬੜਾ ਚੰਗਾ, ਪਰ ਅੱਜ ਤੇਰੇ ਪੋਤਿਆਂ ਨੇ ਜੋ ਕੁਝ ਉਹਦੇ ਸਾਹਮਣੇ ਜੁਰਤ ਵਿਖਾਈ ਹੈ, ਜੇ ਇਹੋ ਹੀ ਹਾਲ ਰਿਹਾ ਤੇ ਸ਼ਾਇਦ ਉਹਦਾ ਮਨ ਬਦਲ ਸਕਦਾ ਹੈ, ਵਰਨਾ ਸੁਭਾਅ ਦਾ ਉਹ ਚੰਗਾ ਹੈ ਜੇ ਉਹਨੂੰ ਝੁਕ ਕੇ ਸਲਾਮ ਕਰਨ। ਦਾਦੀ ਨੇ ਆਖਿਆ, ਰਹੋ ਵਿਚਾਰ। ਹਲਕਾਰੇ ਵਾਪਸ ਆ ਗਏ। ਦਾਦੀ ਮਾਂ ਨੇ ਆਖਿਆ, ਮੇਰੇ ਲਾਲ ਕੀ ਬੀਤੀ ਫਿਰ ਅੱਜ ਕਚਹਿਰੀ ਵਿੱਚ? ਦੋਵਾਂ ਪੋਤਿਆਂ ਨੇ ਆਖਿਆ, ਮਾਂ ਅੱਜ ਕਚਹਿਰੀ ਵਿੱਚ ਉਹ ਪਾਪੀ ਸੁੱਚਾ ਨੰਦ ਸਾਨੂੰ ਕਹਿ ਰਿਹਾ ਸੀ, ਇਹ ਅਨੰਦਪੁਰ ਦੀ ਧਰਤੀ ਨਹੀਂ, ਇਹ ਅੰਮ੍ਰਿਤਸਰ ਦੀ ਧਰਤੀ ਨਹੀਂ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ ਜਿੱਥੇ ਤੁਹਾਡੀ ਫਤਿਹ ਪ੍ਰਵਾਨ ਹੋਏਗੀ। ਤੇ ਅਸੀਂ ਬੜੀ ਗਰਜਵੀਂ ਆਵਾਜ਼ ਵਿੱਚ ਉਹਨੂੰ ਜੋ ਅਸਲੀ ਸਬਕ ਸੀ ਉਹ ਸਿਖਾਇਆ ਹੈ। ਸਾਰਿਆਂ ਦੀ ਨੀਵੀਂ ਪੈ ਗਈ ਹੈ, ਅਜੇ ਕੁਝ ਵੀ ਫੈਸਲਾ ਨਹੀਂ ਹੋਇਆ। ਸਾਨੂੰ ਵਾਪਸ ਇਸ ਕਰਕੇ ਭੇਜਿਆ ਗਿਆ ਹੈ ਵੀ ਆਪਣੀ ਦਾਦੀ ਮਾਂ ਨਾਲ ਜਾ ਕੇ ਰਾਤ ਸਲਾਹ ਕਰੋ, ਫਿਰ ਕੱਲ ਨੂੰ ਵੇਖਾਂਗੇ ਤੁਹਾਡੇ ਨਾਲ ਕੀ ਨਿਬੜਦੀ ਹੈ। ਹੁਣ ਦਾਦੀ ਮਾਂ ਨੇ ਬੜਾ ਫੇਰ ਆਪਣੇ ਵੱਡ ਵਡੇਰਿਆਂ ਦੀਆਂ ਸਿੱਖਿਆ ਦੇ ਦੇ ਕੇ ਧਰਮ ਤੋਂ ਪਰਪੱਕ ਰਹਿਣ ਵਾਸਤੇ ਦੁਸ਼ਮਣ ਦੀਆਂ ਚਾਲਾਂ ਵਿੱਚ ਨਹੀਂ ਆਉਣਾ, ਦੁਸ਼ਮਣ ਨੂੰ ਹਰ ਗੱਲ ਦਾ ਮੂੰਹ ਤੋੜਵਾ ਜਵਾਬ ਦੇਣਾ ਹੈ, ਕਿਉਂਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ। ਇਹਦੇ ਵਿੱਚ ਸੱਚ ਹੈ, ਧਰਮੀ ਲੋਕ ਉਹਨਾਂ ਦੀ ਕੁਰਬਾਨੀ ਸਦਾ ਹੀ ਦੁਨੀਆ ਭਰ ਵਿੱਚ ਤਰੋ ਤਾਜ਼ਾ ਰਹਿੰਦੀ ਹੈ। ਅੱਜ ਔਰੰਗਜ਼ੇਬ ਦੀ ਚਿਖਾ ਤੇ ਕੋਈ ਦੀਵਾ ਬਾਲਣ ਵਾਲਾ ਨਹੀਂ ਉਹਦੀ ਮੜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰ ਤੇ ਇੰਨਾ ਵੱਡਾ ਚੜਾਵਾ, ਮਾਇਆ ਦੀਆਂ ਨਦੀਆਂ ਵਗਦੀਆਂ ਨੇ, ਗੁਰੂ ਕਾ ਲੰਗਰ ਰਾਤ ਦਿਨ ਚੱਲਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੂੰ ਥਾਂ ਥਾਂ ਤੇ ਮੱਥਾ ਟੇਕਿਆ ਜਾ ਰਿਹਾ ਹੈ, ਪਰ ਜਹਾਂਗੀਰ ਦਾ ਕੋਈ ਨਾਂ ਨਹੀਂ ਲੈਂਦਾ। ਅੱਜ ਔਰੰਗਜ਼ੇਬ ਦਾ ਕੋਈ ਨਾਂ ਨਹੀਂ ਲੈ ਰਿਹਾ ਪਾਪੀ ਦਾ, ਪਰ ਛੋਟੇ ਸਾਹਿਬਜ਼ਾਦਿਆਂ ਨੂੰ ਮੱਥਾ ਟੇਕਿਆ ਜਾ ਰਿਹਾ ਹੈ, ਮਾਂ ਗੁਜਰੀ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ ਨੂੰ ਮੱਥਾ ਟੇਕ ਕੇ ਅਸੀਂ ਵਾਰਨੇ ਬਲਹਾਰਨੇ ਜਾ ਰਹੇ ਹਾਂ, ਸੁੱਖ ਆਰਾਮ ਛੱਡ ਕੇ ਰਾਤਾਂ ਠੰਡ ਵਿੱਚ ਕੱਟ ਰਹੇ ਹਾਂ। ਕਾਰਨ ਕੀ? ਉਹਨਾਂ ਦੀ ਕੁਰਬਾਨੀ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਸੱਚ ਸਤਿ ਸ੍ਰੀ ਅਕਾਲ। ਝੂਠ ਥੋੜੀ ਦੇਰ ਤੇ ਚਮਕਦਾ ਹੈ, ਜ਼ੋਰ ਆਪਣਾ ਫੜਦਾ ਹੈ, ਪਰ ਜਿਹੜਾ ਸਦਾ ਜਿੰਦਾ ਹੈ ਦੁਨੀਆ ਤੇ ਉਹ ਹੈ ਸੱਚ। ਮਾਂ ਨੇ ਸਾਹਿਬਜ਼ਾਦਿਆਂ ਅਕੀਦਾ ਹੋਰ ਪੱਕਾ ਕੀਤਾ। ਅਗਲਾ ਦਿਨ ਚੜਿਆ, ਹਲਕਾਰੇ ਫੇਰ ਆਏ,
ਫਿਰ ਆਵਾਜ਼ ਦਿੱਤੀ ਮਾਂ, ਅਸੀਂ ਭੇਜੇ ਆਏ ਹਾਂ ਸੁੱਚਾਨੰਦ ਦੇ, ਭੇਜੇ ਆਏ ਹਾਂ ਵਜ਼ੀਰ ਖਾਨ ਦੇ, ਤੇਰੇ ਪੋਤਿਆਂ ਨੂੰ ਲੈ ਕੇ ਅੱਜ ਦੂਸਰੀ ਪੇਸ਼ੀ ਭੁਗਤਾਉਣ ਵਾਸਤੇ ਕਚਹਿਰੀ ਵਿੱਚ ਜਾ ਰਹੇ ਹਾਂ, ਤੇ ਇਦਾਂ ਕਰ ਕੱਲ ਵਾਲੀ ਗੱਲ ਨਾ ਹੋਵੇ। ਅਸੀਂ ਬੜਾ ਸਮਝਾਇਆ, ਪਰ ਐਉਂ ਲੱਗਾ ਵੀ ਇਹਨਾਂ ਨੇ ਐਸ ਕੰਨ ਰਾਹੀਂ ਸੁਣਿਆ ਤੇ ਇਧਰੋਂ ਕੱਢ ਛੱਡਿਆ। ਸਾਡੀ ਗੱਲ ਦਾ ਪੂਰਾ ਅਸਰ ਨਹੀਂ ਹੋਇਆ, ਇਹਨਾਂ ਆਪਣੀ ਮਨਮਰਜ਼ੀ ਕੀਤੀ। ਪਰ ਤੇਰੇ ਅੱਖਾਂ ਦੇ ਨੂਰੇ ਚਸ਼ਮ ਨੇ, ਤੇਰੇ ਤੋਂ ਕਿਤੇ ਛੁਪ ਨਾ ਜਾਣ ਇਹ ਚੰਦ ਤੇ ਸੂਰਜ, ਕਿਰਪਾ ਕਰਕੇ ਤੂੰ ਇਹਨਾਂ ਨੂੰ ਸਮਝਾ। ਮਾਂ ਨੇ ਜੋ ਸਮਝਾਇਆ ਸੀ, ਤੁਰਨ ਲੱਗਿਆਂ ਫੇਰ ਦਲੀਲਾਂ ਦੇ ਕੇ ਆਖਿਆ, ਵੇ ਪਿਆਰੇ ਪੋਤਰਿਓ, ਵੇਖਿਓ ਕਿਤੇ ਦੁਸ਼ਮਣ ਦੀਆਂ ਚਾਲਾਂ ਵਿੱਚ ਨਾ ਆਇਓ। ਸੋਚ ਸਮਝ ਕੇ ਹਰ ਗੱਲ ਦਾ ਜਵਾਬ ਦੇ ਕੇ, ਮੂੰਹ ਤੋੜਵਾਂ ਜਵਾਬ ਦੇ ਕੇ ਸੱਚ ਨੂੰ ਸਦਾ ਉਜਾਗਰ ਕਰਨਾ ਹੈ। ਜਿਵੇਂ ਸਤਿਕਾਰਯੋਗ ਮਾਤਾ ਦੂਸਰੀ ਪੇਸ਼ੀ ਤੇ ਤੁਰ ਲੱਗਿਆਂ ਸਾਹਿਬਜ਼ਾਦਿਆਂ ਨੂੰ ਤਿਆਰ ਬਰ ਕਰ ਰਹੀ ਹੈ, ਸੁਣੀਓ ਬੇਨਤੀ ਕੀਤੀ ਜਾ ਰਹੀ ਹੈ। ਪਰ ਠੰਡੇ ਹੋ ਕੇ ਨੂੰ ਦਾਦੀ ਮਾਂ ਨੇ ਦੌਲਤ ਤੋਰੀ, ਪਈ ਗੂੰਜੇ ਕੰਨਾਂ ਚ ਬੁੱਢੜੀ ਮਾਂ ਦੀ ਆਖਰ ਲੋਰੀ। ਚਰਬੀ ਦਾ ਤੇਲ ਪਊ ਤਾਏ, ਧਰਮ ਦਾ ਦੀਪਕ ਜਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਕਿਉਂ ਤੁਰਦਿਆਂ ਕਿਆ ਬੇਟਾ ਜਾਣ ਜਾਵੇ ਤਾਂ ਕੋਈ ਡਰ ਨਹੀਂ, ਦੁਸ਼ਮਣ ਦੇ ਦਾਬੇ ਤੋਂ ਚੰਨਿਓ ਡਰਨਾ ਭੋਰਾ ਪਰ ਨਹੀਂ। ਲਾਹਨਤ ਦੀਆਂ ਛੇਜਾਂ ਤੋਂ ਚੰਗਾ ਮੌਤ ਦਾ ਸੱਥਰ ਮੱਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਅੱਡੋ ਅੱਡ ਕਰਕੇ ਵੀ ਜਿਹੜੀ ਗੱਲ ਕਹਿਣ ਨਹੀਂ ਮੰਨਣੀ, ਦਾਦੇ ਜੀ ਵਾਂਗਰ ਹੈ ਆਪਾਂ ਜ਼ਾਲਮ ਛਾਹੀ ਛੰਨਣੀ। ਉਸ ਕਾਣੀ ਨੀਤੀ ਨੂੰ, ਉਸ ਕਾਣੀ ਨੀਤੀ ਨੂੰ ਆਪਾਂ ਸੱਚ ਬੋਲ ਕੇ ਵੱਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਆ ਮਿੱਠੇ ਵੀ ਹੋਵਣਗੇ, ਮਿੱਠੇ ਵੀ ਹੋਵਣਗੇ, ਫੋਕੀ ਕਰਨਗੇ ਬੜੀ ਮੁਹੱਬਤ, ਚਿਹਰੇ ਦੀ ਤੂੜੀ ਨੂੰ ਮਕਰਾ ਨਾਲੋਂ ਰੱਖਣਗੇ ਜਬਤ। ਜ਼ਿੰਦਗੀ ਦਾ ਸੂਰਜ ਤਾਂ ਆਖਰੀ ਇੱਕ ਦਿਨ ਸਿਰ ਤੋਂ ਢਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਓ ਮਾਤਾ ਜੀ ਕਹਿੰਦੇ ਸੀ ਦੇਣਗੇ ਮੋਤੀ ਮੋਰਾ ਹੀਰੇ, ਪੈ ਈਨ ਨਾ ਮੰਨਣਗੇ ਅਣਖੀ ਦੋ ਅਜੀਤ ਦੇ ਵੀਰੇ। ਉਹ ਕਹਿ ਖਰੀਆਂ ਖਰੀਆਂ ਨੂੰ, ਕਹਿ ਖਰੀਆਂ ਖਰੀਆਂ ਨੂੰ ਆਪਾਂ ਸੂਬੇ ਦਾ ਦਿਲ ਸੱਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਓ ਆਪਾਂ ਫਤਿਹ ਬੁਲਾਉਣੀ ਹੈ, ਆਪਾਂ ਫਤਿਹ ਬੁਲਾਉਣੀ ਹੈ, ਪਹਿਲਾਂ ਜਾ ਕੇ ਵਿੱਚ ਕਚਹਿਰੀ, ਸਾਥੋਂ ਨਿਖਿਆ ਨਿਖਿਆ ਤੋਂ ਵੇਖਿਓ ਥਰ ਥਰ ਕੰਬਦੇ ਵੈਰੀ। ਧਨ ਧਰਮ ਰਾਜ ਨੇ ਹੈ ਪਾਪਾ ਕਾਰਨ ਨਰਕੀ ਕੱਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਓ ਅਸੀਂ ਜਕਾਰੇ ਛੱਡਾਂਗੇ, ਕਹਾਂਗੇ ਜ਼ਾਲਮ ਜਬਰੋਂ ਹਟ ਜੋ, ਹੱਕ ਕਿਸੇ ਦਾ ਮਾਰੋ ਨਾ, ਨੇਕੀ ਕੋਈ ਜਹਾਨੋਂ ਖੱਟ ਜੋ। ਓ ਹੰਸਾ ਸੰਗ ਕਾ ਗਾਣੇ ਕੀ ਹੈ ਗੰਗ ਨਾਤਿਆਂ ਰਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਇਉਂ ਕਰਨ ਦਲੀਲਾਂ ਪੈ ਨਾਲੇ ਹੱਸਣ ਨਿੰਮੇ ਨਿੰਮੇ, ਮਿੱਠ ਬੋਲੇ ਲਾਲਾ ਚੋਂ ਫੁੱਟ ਫੁੱਟ ਪਈ ਮੁਹੱਬਤ ਸਿਮੇ। ਸਤਿਗੁਰ ਦੀਆਂ ਲਾਲਾਂ ਨੇ ਬੈਂਕਾਂ ਰੋਬ ਜਰਾ ਨਹੀਂ ਚੱਲਣਾ,
ਸਤਿਗੁਰ ਦਿਆਂ ਲਾਲਾਂ ਨੇ ਬੈਂਕਾਂ ਰੋਬ ਜਰਾ ਨਹੀਂ ਚੱਲਣਾ, ਦੁਸ਼ਮਣ ਦੀਆਂ ਚਾਲਾਂ ਤੋਂ ਬੇਟਾ ਸਾਵਧਾਨ ਹੋ ਚੱਲਣਾ। ਦੂਸਰੇ ਦਿਨ ਦੀ ਪੇਸ਼ੀ ਵਿੱਚ ਅੱਜ ਸਾਹਿਬਜ਼ਾਦਿਆਂ ਨੇ ਲੱਗੀ ਹੋਈ ਕਚਹਿਰੀ ਵਿੱਚ ਫੇਰ ਫਤਿਹ ਗਜਾਈ, ਗੱਜ ਕੇ ਉਹੋ ਹੀ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੂਬਾ ਵਜ਼ੀਰ ਖਾਨ ਨੇ ਆਖਿਆ ਓਏ ਬੱਚਿਓ, ਮੈਂ ਚਾਹੁੰਦਾ ਨਹੀਂ ਸੀ ਤੁਹਾਡੇ ਤੇ ਹੱਥ ਚੁੱਕਣਾ, ਪਰ ਤੁਸੀਂ ਬਜਿੱਦ ਜੇ ਆਪਣੀ ਜਿੱਦ ਤੇ ਖੜੇ ਜੇ। ਨਾ ਤੁਹਾਡੇ ਪਿਤਾ ਨੇ ਹੁਣ ਤੱਕ ਕੁਝ ਖੱਟਿਆ, ਚਮਕੌਰ ਦੇ ਯੁੱਧ ਵਿੱਚ ਤੁਹਾਡਾ ਪਿਤਾ ਮਾਰਿਆ ਗਿਆ, ਤੁਹਾਡੇ ਭਰਾ ਮਾਰੇ ਗਏ, ਤੇ ਕਿੰਨਾਂ ਦੇ ਸਿਰ ਤੇ ਤੁਸੀਂ ਕਿੰਨਾਂ ਦੇ ਬਲਬੁੱਤੇ ਤੇ ਐਸੇ ਜਕਾਰੇ ਲਾ ਰਹੇ ਜੇ। ਬਾਬਾ ਜੋਰਾਵਰ ਸਿੰਘ ਨੇ ਆਖਿਆ ਓਏ ਵਜ਼ੀਰ ਖਾਨ, ਗੱਲ ਮੂੰਹ ਸੰਭਾਲ ਕੇ ਕਰ। ਸਾਡੇ ਪਿਤਾ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੂੰ ਕੋਈ ਸੰਸਾਰੀ ਬੰਦਾ ਮਾਰ ਸਕੇ? ਹੈ ਕਿਸੇ ਦੀ ਜੁਰਤ? ਪਤਾ ਤੇ ਇਹਨਾਂ ਨੂੰ ਲੱਗ ਚੁੱਕਾ ਸੀ ਵੀ ਸਾਡੇ ਨਾਲ ਧੋਖਾ ਹੋ ਗਿਆ, ਪਰ ਇਹ ਝੂਠ ਵੀ ਸੱਚ ਬਣਾਉਣਾ ਚਾਹੁੰਦੇ ਸਨ, ਸੱਚ ਨੂੰ ਵੀ ਝੂਠ ਬਣਾਉਣਾ ਚਾਹੁੰਦੇ ਸਨ। ਇਹਨਾਂ ਆਖਿਆ ਤੁਹਾਡੇ ਪਿਤਾ ਦਾ ਸਿਰ ਹੈ, ਸੀਸ ਹੈ ਸਾਡੇ ਕੋਲ। ਇਹਨਾਂ ਆਖਿਆ ਲਿਆਓ। ਪਤਾ ਲੱਗ ਚੁੱਕਾ ਸੀ ਵੀ ਬਾਬਾ ਸੰਗਤ ਸਿੰਘ ਦਾ ਸੀਸ ਹੈ, ਪਰ ਫਿਰ ਵੀ ਗਰੰਟੀ ਪੱਕੀ ਹੋ ਸਕੇ। ਇਹਨਾਂ ਨੇ ਲਿਆਂਦਾ। ਜਦੋਂ ਇਹਨਾਂ ਨੇ ਦਰਸ਼ਨ ਕੀਤੇ ਤੇ ਬਾਬਾ ਜੋਰਾਵਰ ਸਿੰਘ ਨੇ ਆਖਿਆ ਵਾਹ ਭਾਈ ਸੰਗਤ ਸਿੰਘਾ, ਕਮਾਲ ਕਰਤੀ ਓ। ਇਹ ਤੇ ਅਸੀਂ ਜਾਣਦੇ ਸਾਂ ਵੀ ਤੇਰਾ ਫੇਸ ਸਾਡੇ ਸਤਿਕਾਰਯੋਗ ਪਿਤਾ ਜੀ ਨਾਲ ਰਲਦਾ ਸੀ, ਪਰ ਉਹਨਾਂ ਨੇ ਬੜਾ ਵੱਡਾ ਤੁਹਾਡਾ ਮਾਣ ਕੀਤਾ, ਕਲਗੀ ਤੋੜਾ ਤੁਹਾਡੇ ਸੀਸ ਤੇ ਸਜਾਇਆ, ਆਪਣਾ ਪੋਸ਼ਾਕਾ ਦਿੱਤਾ, ਸਾਰੀਆਂ ਜ਼ਿੰਮੇਵਾਰੀਆਂ ਤੁਹਾਨੂੰ ਸੌਂਪ ਕੇ ਤੁਸੀਂ ਏਡੀ ਵੱਡੀ ਕੁਰਬਾਨੀ ਕੀਤੀ, ਤੇ ਨਾਲੇ ਉਹ ਬਚਨ ਪੂਰੇ ਕੀਤੇ 1.25 ਲੱਖ ਸੇ ਏਕ ਲੜਾऊं ਤਬੈ ਗੋਬਿੰਦ ਸਿੰਘ ਨਾਮ ਕਹਾऊं। ਕਿਉਂਕਿ ਆਪ ਨੂੰ ਚੇਤਾ ਹੋਵੇ 9 ਪੋਹ ਨੂੰ ਗੜੀ ਵਿੱਚ 8 ਗੁਰੂ ਕੇ ਲਾਲ ਰਹਿ ਗਏ ਸਨ, ਬਾਹਰ 10 ਲੱਖ ਮਲਖਈਆ ਹੈ, ਇਧਰ 41 ਵਿੱਚੋਂ ਜਾਂ 40 ਵਿੱਚੋਂ 9 ਬਕਾਇਆ ਨੇ, 8 ਬਕਾਇਆ ਨੇ 9 ਪੋਹ ਨੂੰ। ਤੇ ਜਿਹੜਾ ਮਹਾਰਾਜ ਨੇ ਕਿਹਾ ਸੀ 1.25 ਲੱਖ ਵਾਲਾ ਸਿਧਾਂਤ ਅੱਜ ਪੂਰਾ ਆਇਆ। ਪਤਾ ਕਿਉਂ? ਇੱਕ ਬੰਨੇ 10 ਲੱਖ ਮਲਖਈਆ, ਇੱਕ ਬੰਨੇ 8। ਜਰਬ ਕਰਕੇ ਵੇਖ ਲਓ, 1.25 ਲੱਖ ਬੰਦਾ ਇੱਕ ਬੰਦੇ ਨੂੰ ਆਉਂਦਾ ਹੈ। ਇਹ ਵਾਕ ਵੀ 9 ਪੋਹ ਨੂੰ ਚਮਕੌਰ ਦੀ ਗੜੀ ਵਿੱਚ ਬਾਬਾ ਸੰਗਤ ਸਿੰਘ ਨੇ ਪੂਰੇ ਕੀਤੇ। ਇਹਨਾਂ ਆਖਿਆ ਬਾਬੇ ਸੰਗਤ ਸਿੰਘ ਦਾ ਸੀਸ ਹੈ, ਸਾਡੇ ਪਿਤਾ ਨੂੰ ਤੁਸੀਂ ਜ਼ਾਲਮ ਲੋਕ ਮਾਰ ਸਕੋ? ਇਹ ਕਦੇ ਵੀ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਦਾ ਅਮਰ ਜੀਵਨ ਹੈ, ਉਹਨਾਂ ਨੂੰ ਮਾਰਨ ਵਾਲਾ ਕੋਈ ਨਹੀਂ, ਉਹਨਾਂ ਦੀ ਆਪਣੀ ਮੌਜ ਹੈ। ਇਹਨਾਂ ਦਾ ਜਿਹੜਾ ਸ਼ੱਕ ਸੀ ਮਾੜਾ ਮੋਟ, ਉਹ ਵੀ ਪੂਰਾ ਹੋ ਗਿਆ। ਸਾਹਿਬਜ਼ਾਦੇ ਕਿਸੇ ਕੁਲ ਤੇ ਨਹੀਂ ਆ ਰਹੇ, ਈਣ ਨਹੀਂ ਮੰਨ ਰਹੇ। ਸੁੱਚਾਨੰਦ ਉਹਨਾਂ ਨੂੰ ਧਮਕੀਆਂ ਦੇ ਰਿਹਾ ਹੈ। ਆ ਗਿਆ ਲੱਗੇ ਹੋਏ ਕਚਹਿਰੀ ਵਿੱਚ ਸ਼ੇਰ ਖਾਨ ਮਲੇਰਕੋਟਲੇ ਵਾਲਾ। ਵਜ਼ੀਰ ਖਾਨ ਨੇ ਆਖਿਆ ਮਲੇਰਕੋਟਲਾ, ਤੇਰਾ ਭਰਾ ਇਹਨਾਂ ਦੇ ਪਿਤਾ ਨੇ ਚਮਕੌਰ ਦੀ ਗੜੀ ਵਿੱਚ ਮਾਰਿਆ, ਤੇ ਤੇਰੇ ਲਈ ਚੰਗਾ ਮੌਕਾ ਇਹ ਹੈ ਭਈ ਇਹਨਾਂ ਦੇ ਕੋਲੋਂ ਵੈਰ ਲੈ ਲਾ। ਸ਼ੇਰ ਖਾਨ ਨੇ ਆਖਿਆ ਮੇਰੇ ਅੰਦਰ ਜ਼ਮੀਰ ਜਾਗਦੀ ਹੈ, ਉਹ ਇਹਨਾਂ ਬੱਚਿਆਂ ਦੇ ਕੋਲੋਂ ਮੈਂ ਆਪਣੇ ਭਰਾ ਦਾ ਵੈਰ ਲਵਾਂ? ਇਹਨਾਂ ਦਾ ਪਿਤਾ ਮੇਰੇ ਸਾਹਮਣੇ ਆਵੇ, ਜਿਵੇਂ ਜੰਗ ਕੀਤਾ ਹੈ ਅਸੀਂ ਉਹਨਾਂ ਨਾਲ ਜੰਗ ਕਰਾਂਗੇ, ਜਿੱਤਾਂਗੇ ਜਾਂ ਹਾਰਾਂਗੇ, ਮਰਾਂਗੇ ਜਾਂ ਮਾਰਾਂਗੇ। ਪਰ ਇਹਨਾਂ ਮਾਸੂਮ ਬੱਚਿਆਂ ਤੇ ਇਸਲਾਮ ਵਿੱਚ ਪੈਦਾ ਹੋ ਕੇ ਨਿਰਦੋਸ਼ਾਂ ਤੇ ਅਸੀਂ ਜ਼ੁਲਮ ਨਹੀਂ ਕਰ ਸਕਦੇ, ਤੇ ਤੁਹਾਨੂੰ ਇਹ ਕਵਾਂਗੇ ਵੀ ਜਿਹੜਾ ਇਹਨਾਂ ਤੇ ਜ਼ੁਲਮ ਕਰੇਗਾ ਇਸਲਾਮ ਗਰਕ ਜਾਏਗਾ, ਸਾਡੇ ਪੱਲੇ ਕੱਖ ਨਹੀਂ ਰਹੇਗਾ, ਸਰਹਿੰਦ ਗਰਕ ਜਾਏਗੀ। ਐਸਾ ਕੁਝ ਜਿੰਦਾ ਦਿਲੀ ਸ਼ੇਰ ਖਾਨ ਮਲੇਰਕੋਟਲੇ ਨੇ ਕਿਹਾ, ਕਿਉਂਕਿ ਆਜ਼ਾਦ ਹੈ, ਆਜ਼ਾਦ ਹਸਤੀ ਦਾ ਮਾਲਕ ਹੈ। ਆਜ਼ਾਦ ਬੰਦਾ ਉੱਚੀ ਬਾਂਹ ਕਰਕੇ, ਉੱਚੀ ਸੁਰ ਕਰਕੇ ਗੱਲ ਕਰ ਸਕਦਾ ਹੈ, ਪਰ ਗੁਲਾਮ ਬੰਦਾ ਤਲੇ ਚੱਟਦਾ ਹੈ, ਉਹ ਗੁਲਾਮੀ ਆਪਣੀ ਜ਼ਾਹਰ ਕਰਦਾ ਹੈ। ਸੁੱਚਾਨੰਦ ਗੁਲਾਮ ਹੈ, ਹਰ ਗੱਲ ਵਜ਼ੀਰ ਖਾਨ ਦੇ ਵੱਲੋਂ ਹੋ ਕੇ ਕਰ ਰਿਹਾ ਹੈ, ਸਾਹਿਬਜ਼ਾਦਿਆਂ ਦੇ ਉਲਟ ਕਰ ਰਿਹਾ ਹੈ। ਜਿਹੜਾ ਮੁਸਲਮਾਨ ਹੈ ਸ਼ੇਰ,
ਖਾਨ ਮਲੇਰਕੋਟਲਾ ਉਹ ਆਪਣਾ ਜਿੰਦਾ ਦਿਲੀ ਦਾ ਪ੍ਰਤੀਕ ਹੈ, ਉਹ ਆਜ਼ਾਦ ਹਸਤੀ ਦਾ ਮਾਲਕ ਹੈ। ਉਹ ਸੱਚ ਕਹਿ ਰਿਹਾ ਹੈ। ਗੱਲ ਕਿਸੇ ਬੰਨੇ ਨਾ ਨਿਬੜੀ, ਕੱਲ ਤੇ ਪੈ ਗਈ 13 ਪੋਹ ਨੂੰ। ਅੱਜ ਵਜ਼ੀਰ ਖਾਨ ਗਿਆ ਹੈ ਆਪਣੇ ਘਰ। ਆਓ ਇੱਕ ਕਵਿਤਾ ਦਾ ਸਮਾਂ ਰਹਿ ਗਿਆ ਕਹਿ ਕੇ ਸਮਾਪਤੀ ਕਰੀਏ। ਵਜ਼ੀਰ ਖਾਨ ਆਪਣੇ ਘਰ ਗਿਆ। ਇਹਦੀ ਬੇਗਮ ਜੈਨਾ ਜਿਹੜੀ ਹਿੰਦੂ ਪਰਿਵਾਰ ਵਿੱਚੋਂ ਸੀ, ਕੁਝ ਕਾਰਨ ਬਣ ਗਏ ਇਹਦੀ ਬੇਗਮ ਬਣਨਾ ਪਿਆ, ਕਿਉਂਕਿ ਵੱਡੇ ਲੋਕਾਂ ਦਾ ਆਮ ਇੱਕ ਰਿਵਾਜ ਹੈ। ਵਜ਼ੀਰ ਖਾਨ ਨੇ ਬਦੋ ਬਦੀ ਇਹਨੂੰ ਆਪਣੀ ਬੇਗਮ ਬਣਾਇਆ ਤੇ ਮੁਸਲਮਾਨ ਧਾਰਨ ਕਰਨਾ ਪਿਆ ਉਸ ਬੇਗਮ ਜੈਨਾ ਨੂੰ। ਬੇਗਮ ਉਹਦਾ ਜੈਨਾ ਨਾਂ ਰੱਖਿਆ ਗਿਆ। ਜਦੋਂ ਇਹਨੂੰ ਪਤਾ ਲੱਗਾ ਵੀ ਛੋਟੇ ਛੋਟੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ, ਉਹਨਾਂ ਦੀ ਬਿਰਧ ਮਾਤਾ ਸਾਡੀ ਕਚਹਿਰੀ ਵਿੱਚ ਆਈ ਹੈ, ਬੜਾ ਕਪਟੀ ਦਿਲ ਹੈ ਮੇਰਾ ਖਾਮਦ, ਇਹਦੇ ਹੱਥੋਂ ਕਿਤੇ ਏਡਾ ਵੱਡਾ ਪਾਪ ਨਾ ਹੋ ਜਾਏ। ਜਦੋਂ ਸ਼ਾਮ ਨੂੰ ਮਹਿਲਾਂ ਵਿੱਚ ਆਇਆ ਵਜ਼ੀਰ ਖਾਨ ਤੇ ਇਹਨੇ ਦਿਲ ਭਰ ਕੇ ਮਨ ਭਰ ਕੇ ਵਜ਼ੀਰ ਖਾਨ ਦੇ ਕੋਲ ਬੈਠ ਕੇ ਉਹਨੂੰ ਕੁਝ ਸਮਝਾਉਣਾ ਪਿਆ, ਸਮਝਾਉਣਾ ਚਾਹਿਆ। ਪਤਾ ਲੱਗਾ ਹੈ ਤੇਰੀ ਕਚਹਿਰੀ ਵਿੱਚ ਬਾਜਾਂ ਵਾਲੇ ਦੇ ਛੋਟੇ ਛੋਟੇ ਲਾਲ ਆਏ ਨੇ ਤੇ ਬੱਚੇ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ, ਤੇਰੇ ਵੀ ਉਹੋ ਜਿਹੇ ਨੇ, ਬਾਜਾਂ ਵਾਲੇ ਗੁਰੂ ਦੇ ਵੀ ਉਹੋ ਜਿਹੇ ਨੇ। ਇਸ ਕਰਕੇ ਕਿਧਰੇ ਤੁਹਾਡੀ ਤਲਵਾਰ ਬੱਚਿਆਂ ਤੇ ਨਾ ਉੱਠੇ, ਆਪਣੇ ਦਿਲ ਨੂੰ ਰਹਿਮਦਿਲੀ ਵਿੱਚ ਲਿਆਇਓ। ਉਹ ਬਜ਼ੁਰਗ ਮਾਤਾ 82 ਸਾਲ ਦੀ ਉਮਰ ਹੈ, ਪਤਾ ਲੱਗਾ ਹੈ ਠੰਡੇ ਬੁਰਜ ਵਿੱਚ ਹੈ। ਇਸ ਕਰਕੇ ਮੇਰਾ ਤੇ ਕਾਲਜਾ ਛਲਣੀ ਹੋ ਰਿਹਾ ਹੈ ਸੁਣ ਸੁਣ ਕੇ। ਵੇਖਿਓ ਕਿਤੇ ਪਾਪੀ ਬਣ ਕੇ ਉਹਨਾਂ ਤੇ ਕਹਿਰ ਨਾ ਕਰਿਓ, ਰਹਿਮਦਿਲੀ ਵਰਤਿਓ। ਜਿਵੇਂ ਬੇਗਮ ਜੈਨਾ ਆਪਣੇ ਖਾਮਦ ਵਜ਼ੀਰ ਖਾਨ ਨੂੰ ਰਾਤ ਦੇ ਸਮੇਂ ਕੁਝ ਕਹਿ ਰਹੀ ਹੈ, ਸੁਣੀਏ ਕਿਉਂ ਬੇਨਤੀ ਕੀਤੀ ਜਾ ਰਹੀ ਹੈ। ਰੋ ਰੋ ਕਹਿੰਦੀ ਬੇਗਮ ਵਜੀਦੇ ਖਾਨ ਦੀ, ਕਰ ਲੋ ਕਬੂਲ ਬੇਨਤੀ ਨਦਾਨ ਦੀ, ਕਰ ਲੋ ਕਬੂਲ ਬੇਨਤੀ ਨਦਾਨ ਦੀ। ਭਾਫਲਾ ਗਰੀਬਾਣੀ ਦੇ ਦਿਲੀ ਹਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ। ਓ ਜੀਤੋ ਮਾਂ ਦੇ ਦਿਲਾਂ ਦੇ ਨੇ ਸੋਹਲ ਟੁਕੜੇ, ਬਣ ਕੇ ਜਲਾਦ ਨਾਲੋਂ ਕੱਢ ਰੁਕੜੇ, ਬਣ ਕੇ ਜਲਾਦ ਨਾਲੋਂ ਕੱਢ ਰੁਕੜੇ। ਦੇ ਦਿਓ ਨਾ ਆਡਰ ਚਾੜੇ ਚੰਡਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ। ਓ ਸ਼ੀਰ ਖੋਰ ਬੱਚੇ ਨਾ ਜਾਣਨ ਵੈਰਾਂ ਨੂੰ, ਆਪਣਾ ਮੁਤਾਬਕ ਸਮਝ ਗਹਿਰਾਂ ਨੂੰ, ਆਪਣਾ ਮੁਤਾਬਕ ਸਮਝ ਗਹਿਰਾਂ ਨੂੰ। ਦਿਲ 'ਚ ਵਸਾਵੋ ਤਤੀ ਦੇ ਸਵਾਲਾਂ ਨੂੰ, ਦਿਲ 'ਚ ਵਸਾਵੋ ਤਤੀ ਦੇ ਸਵਾਲਾਂ ਨੂੰ। ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ। ਓ ਸੋਲ ਕੂਲੇ ਫੁੱਲ ਮਾਤਾ, ਸੋਲ ਕੂਲੇ ਮਾਤਾ ਗੁਜਰੀ ਦੇ ਫੁੱਲ ਹੈ, ਛੱਡ ਕੇ ਇਹਨਾਂ ਨੂੰ ਜੱਗ ਲੈ ਲੋ ਮੁੱਲ ਹੈ, ਛੱਡ ਕੇ ਇਹਨਾਂ ਨੂੰ ਜੱਗ ਲੈ ਲੋ ਮੁੱਲ ਹੈ। ਮਾਪਿਆਂ ਨੂੰ ਮਾਲਾ ਦੋ ਨਿੱਕੇ ਨਿੱਕੇ ਬਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ। ਆਓ ਸਖਣੇ ਮਾਂ ਤੋਂ ਅੱਗੇ ਦਾਦੀ ਪਾਲਨੇ, ਸਖਣੇ ਅੰਮਾਂ ਤੋਂ ਅੱਗੇ ਦਾਦੀ ਪਾਲੇ ਨੇ, ਰੋਂਦਿਆਂ ਨੂੰ ਹਸਾਉਂਦੇ ਬੀਬੇ ਭੋਲੇ ਪਾਲੇ ਨੇ, ਰੋਂਦਿਆਂ ਨੂੰ ਹਸਾਉਂਦੇ ਬੀਬੇ ਭੋਲੇ ਪਾਲੇ ਨੇ। ਉਹ ਦਾਦੀ ਮਾਂ ਨੇ ਘਾਲਿਆ ਹੈ ਬਹੁਤ ਘਾਲਾਂ ਨੂੰ, ਦਾਦੀ ਮਾਂ ਨੇ ਘਾਲਿਆ ਹੈ ਬਹੁਤ ਘਾਲਾਂ ਨੂੰ। ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ, ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ। ਓ ਬਾਲਕਾਂ
ਮਾਂ ਦੇ ਖੂਨ 'ਚ ਜੇ ਹੱਥ ਰੰਗੋਗੇ ਬਹਿਸ਼ਤ ਖੁਦਾ ਤੋਂ ਕਿਹੜੇ ਮੂੰਹ ਨਾਲ ਮੰਗੋਗੇ ਬਹਿਸ਼ਤ ਖੁਦਾ ਤੋਂ ਕਿਹੜੇ ਮੂੰਹ ਨਾਲ ਮੰਗੋਗੇ ਉਹ ਜਮਰਾਜ ਸੁੱਟੂ ਦੋਜ ਕੀ ਕੰਗਾਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਉਹ ਆਖਰ ਨੂੰ ਬਦਲੇ ਤਾਂ ਦੇਣੇ ਪੈਣੇ ਨੇ ਭਾਜੀਆਂ ਦੇ ਨੁੰਦਾਰੇ ਤਾਂ ਲੈਣੇ ਪੈਣੇ ਨੇ ਭਾਜੀਆਂ ਦੇ ਨੁੰਦਾਰੇ ਤਾਂ ਲੈਣੇ ਪੈਣੇ ਨੇ ਜਿੰਦਾ ਦੇ ਲਕਮਾਂ ਨਾ ਲਗਾਉਣ ਸਾਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਆ ਪੰਨੇ ਹੀਰੇ ਤੁਸਾਂ ਪੰਨੇ ਹੀਰੇ ਤੁਸਾਂ ਮੈਥੋਂ ਹੋ ਕੇ ਜ਼ਾਬਰ ਮਹਿਲਾਂ ਵਿੱਚ ਪੈਣੇ ਪਿੱਟਾਂ ਨੇ ਬਰਾਬਰ ਮਹਿਲਾਂ ਵਿੱਚ ਪੈਣੇ ਪਿੱਟਾਂ ਨੇ ਬਰਾਬਰ ਲਾਲਾ ਸੰਗ ਮੈਂ ਵੀ ਕਰ ਜੂ ਕਮਾਲਾਂ ਨੂੰ ਹੋ ਲਾਲਾ ਸੰਗ ਮੈਂ ਵੀ ਕਰ ਜੂ ਕਮਾਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਓ ਅੱਛਾ ਜਾਓ ਅੱਲਾ ਤਾਲਾ ਰਹਿਮ ਬਖਸ਼ੇ ਨਭਾਗਣ ਨੂੰ ਖੁਸ਼ੀਆਂ ਦਾ ਟਾਈਮ ਬਖਸ਼ੇ ਨਭਾਗਣ ਨੂੰ ਖੁਸ਼ੀਆਂ ਦਾ ਟਾਈਮ ਬਖਸ਼ੇ ਬੈਂਕਾਂ ਨਾ ਭਲਾਉਣਾ ਅੱਛੀਆਂ ਖਿਆਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਮਾਰਿਓ ਨਾ ਖਾਨ ਜੀ ਗੁਰੂ ਦੇ ਲਾਲਾਂ ਨੂੰ ਬੇਗਮ ਜੈਨਬਾ ਨੇ ਆਪਣੇ ਖਾਮਦ ਵਜ਼ੀਰ ਖਾਨ ਨੂੰ ਜੋ ਕਿਹਾ ਤੁਸੀਂ ਸੁਣਿਆ। ਵਜ਼ੀਰ ਖਾਨ ਨੇ ਹਰ ਗੱਲ ਵਿੱਚ ਧਰਵਾਸ ਦਿੱਤਾ ਵੀ ਯਤਨ ਹੋਏਗਾ ਉਹਨਾਂ ਤੇ ਕੋਈ ਕਹਿਰ ਨਾ ਕੀਤਾ ਜਾਵੇ, ਪਰ ਉਹ ਬਾਗੀ ਗੁਰੂ ਦੇ ਪੁੱਤਰ ਨੇ ਉਹ ਸਾਡੀ ਕੋਈ ਗੱਲ ਵੀ ਕਚਹਿਰੀ ਵਿੱਚ ਮੰਨਦੇ ਨਹੀਂ। ਤੇ ਬੇਗਮ ਨੇ ਇੱਥੋਂ ਤੱਕ ਵੀ ਕਿਹਾ ਵੀ ਵੇਖਿਓ ਵਜ਼ੀਰ ਖਾਨ ਜੇ ਕੁਝ ਐਸਾ ਤੁਸੀਂ ਹੱਥ ਚੁੱਕਿਆ, ਜੇ ਐਸਾ ਉਹਨਾਂ ਬੱਚਿਆਂ ਤੇ ਜਾਂ ਮਾਤਾ ਤੇ ਕਹਿਰ ਕੀਤਾ ਤੇ ਬਰਾਬਰ ਦੇ ਘਰ ਵਿੱਚ ਪਿੱਟਣੇ ਪੈਣਗੇ। ਇਹ ਸੱਚ ਹੋਇਆ, ਨਾ ਵਰਜਿਆ ਰਿਹਾ। ਤੇ ਉਹਦੇ ਘਰ ਜਾਣ ਤੋਂ 13 ਪੋਹ ਵਾਲੇ ਦਿਨ ਪਹਿਲਾਂ ਜਦੋਂ ਪਤਾ ਲੱਗਾ ਉਸ ਬੇਗਮ ਨੂੰ, ਉਹਨੇ ਮਹਿਲਾਂ ਤੋਂ ਛਾਲ ਮਾਰ ਕੇ ਆਪਣੇ ਆਪ ਦਾ ਵੀ ਠੀਕਰਾ ਫੋੜ ਲਿਆ। ਉਹ ਵੀ ਮਾਤਾ ਗੁਜਰੀ ਜੀ ਦੀ ਪ੍ਰੇਮਣ ਬਣ ਗਈ। ਉਹਨੂੰ ਵੀ ਅਸੀਂ ਸ਼ਹੀਦਾਂ ਵਿੱਚ ਗਿਣਾਂਗੇ, ਕਿਉਂਕਿ ਜਿਨ੍ਹਾਂ ਦੇ ਅੰਦਰ ਉਹ ਲਾਲ ਰੰਗ ਲੱਗਾ ਹੈ, ਲਾਲ ਰੰਗ ਤਿਸ ਕਉ ਲੱਗਾ ਜਿਸਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਜਿਨ੍ਹਾਂ ਦੇ ਅੰਦਰ ਐਸਾ ਪਿਆਰ ਬਣ ਗਿਆ ਉਹ ਰੱਬ ਦੀ ਦਰਗਾਹ ਵਿੱਚ ਪੂਜੇ ਜਾਂਦੇ ਨੇ ਕਿਸੇ ਨਾ ਕਿਸੇ ਢੰਗ ਨਾਲ। ਬੜਾ ਅੰਦਰ ਉਤਸ਼ਾਹ ਸੀ, ਪਿਆਰ ਸੀ ਮਾਂ ਗੁਜਰੀ ਪ੍ਰਤੀ, ਉਹਨਾਂ ਬੱਚਿਆਂ ਦੇ ਪ੍ਰਤੀ। ਬੇਸ਼ੱਕ ਜ਼ਾਲਮ ਲੋਕਾਂ ਨੇ ਕੋਈ ਵਾਹ ਨਾ ਜਾਣ ਦਿੱਤੀ, ਪਰ ਜੋ ਬਚਨ ਉਹਨੇ ਕਹੇ ਸਨ ਆਪਣੇ ਮੁਖ ਵਿੱਚੋਂ, ਉਹ ਸੂਬਾ ਵਜ਼ੀਰ ਖਾਨ ਦੇ ਆਉਣ ਤੋਂ ਪਹਿਲਾਂ ਪੂਰੇ ਕੀਤੇ। ਸੂਬਾ ਵਜ਼ੀਰ ਖਾਨ ਜਦੋਂ ਇਸ ਗੱਲ ਦਾ ਪਤਾ ਲੱਗਾ ਕਚਹਿਰੀ ਨੂੰ ਵਿੱਚੇ ਛੱਡ ਕੇ ਭੱਜਾ, ਪਰ ਉਹਦੇ ਜਾਣ ਤੋਂ ਪਹਿਲਾਂ ਉਹਦੇ ਜਿਹੜੇ ਸਵਾਸ ਸੀ ਉਹ ਪੂਰੇ ਹੋ ਚੁੱਕੇ ਸਨ। ਇਸ ਕਰਕੇ मर्द जो कहते हैं वो करके विखा देते हैं। जो कुछ एक औरत ने अपने मुंह विचों कढ़िया उन्हें करके विखाया। ये करनीनामा बहुत लंबा है, जे घंटे या 2 4 5 घंटिया में कहीए तो नहीं कहा जाता। इस करके आप सोमवार तो आरंभ किया सी लड़ीवार, अजे ऐतवार पूरा दीवान इसे प्रक्रम नाल अगे बड़ा लंबा प्रक्रम है, कई महीनों में भी नहीं मुकदा, क्योंकि शहादतां ही इन्नियां अमर ने। इन्ना उच्चा ते सुच्चा जीवन है उन्हां बाबियां दा और बिरध माता सत्कारयोग माता जी दा। उन्हां दा जिन्ना भी जस भिज के करते रहिए उन्ना ही साडी जुबान थक जाती है, लफ्ज मुक जाते ने, पर उन्हां दे जो करनीनामे ने वो कदे पूरे नहीं हो सकते। असीं मत्था ही टेक सकते हैं। धन्नवाद
ਕਵੈਂਟਰੀ ਦੀ ਸੰਗਤ ਦਾ ਔਰ ਵੱਡਾ ਧੰਨਵਾਦ, ਕਿਉਂਕਿ ਇਹ ਸੋਚ ਤੇ ਜਿਹੜਾ ਪਹਿਰਾ ਦੇ ਰਹੇ ਨੇ ਸਿੱਖ ਚੈਨਲ, ਕਿਉਂਕਿ ਚੈਨਲ ਵਪਾਰੀ ਹੁੰਦੇ ਨੇ, ਪਰ ਇਸ ਤਰ੍ਹਾਂ ਗੁਰਮਤ ਦਾ ਪ੍ਰਚਾਰ ਵਿਸ਼ਵ ਦੀ ਧਰਤੀ ਵਿੱਚ ਪਹੁੰਚਾਇਆ ਜਾਵੇ, ਗੁਰਮਤ ਦੀ ਗੁੜਤੀ ਦਿੱਤੀ ਜਾਵੇ ਚੈਨਲ ਰਾਹੀਂ, ਕਿਸੇ ਲਾਲਚ ਤੋਂ ਉੱਪਰ ਉੱਠ ਕੇ। ਉਹ ਇੱਕੋ ਹੀ ਚੈਨਲ ਹੈ ਦੁਨੀਆ ਵਿੱਚ, ਸਿੱਖ ਚੈਨਲ, ਜਿਹਦੀ ਅਗਵਾਈ ਕਰ ਰਹੇ ਨੇ ਭਾਈ ਸਰਬਜੋਤ ਸਿੰਘ, ਜਿਨ੍ਹਾਂ ਦੀ ਉਮਰ ਵੀ 22 ਸਾਲ ਹੈ, ਅੰਮ੍ਰਿਤਧਾਰੀ ਨੇ, ਬਾਣੀ ਬਾਣੇ ਵਿੱਚ ਪੂਰੇ ਨੇ, ਨਿਤਨੇਮੀ ਨੇ। ਤੇ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਟੀਮ ਹੈ, ਸਰਦਾਰ ਜਗਤਾਰ ਸਿੰਘ ਜੀ ਨਿੱਜਰ ਸਾਹਿਬ ਜਿਹੜੇ ਸੰਚਾਲਕ ਨੇ, ਸਾਰੇ ਇਸ ਪ੍ਰੋਗਰਾਮ ਨੂੰ ਉਹਨਾਂ ਦੀ ਟੀਮ ਜਿਹੜੀ ਹੈ ਸਿਰ ਜੋੜ ਕੇ ਉਹਨਾਂ ਦੇ ਨਾਲ ਤਤਪਰ ਰਹਿੰਦੀ ਹੈ। ਉਹਨਾਂ ਦਾ ਵੱਡਾ ਸਹਿਯੋਗ ਹੈ। ਜਦੋਂ ਨਾਲ ਦੀ ਪਾਰਟੀ, ਨਾਲ ਦੇ ਸਾਥੀ ਇੰਨੇ ਚੰਗੇ ਹੋਣ, ਫਿਰ ਕੋਈ ਵੀ ਮੰਜ਼ਿਲ ਜਿਹੜੀ ਹੈ ਉਹਨੂੰ ਸਰ ਕਰਨਾ ਐਡਾ ਔਖਾ ਨਹੀਂ ਹੁੰਦਾ। ਹਾਂ, ਮੈਂ ਵੈਸੇ ਗੱਲ ਕਰ ਰਿਹਾ, ਸਾਰਿਆਂ ਦੇ ਨਾਂ ਤੋਂ ਮੈਂ ਜਾਣੂ ਨਹੀਂ। ਕੈਮ ਸਿੰਘ CEO ਸਾਹਿਬ, ਕਿਉਂਕਿ ਟੀਮ ਵਿੱਚ ਸਾਰਾ ਹੀ ਕੁਝ ਆ ਜਾਣਾ, ਟੀਮ ਵਰਕ ਜਿਹੜੀ ਹੈ ਉਹਦੇ ਵਿੱਚ ਸਾਰਾ ਹੀ ਕੁਝ ਆ ਜਾਂਦਾ ਹੈ। ਇਸ ਕਰਕੇ ਇਹ ਸਾਰੇ ਤੁਹਾਡੇ ਆਪਣੇ ਨੇ ਤੇ ਬੜਾ ਵਧੀਆ ਉਪਰਾਲਾ ਹੈ, ਉਤਸ਼ਾਹ ਕਰਦੇ ਨੇ। ਸਾਰਿਆਂ ਤੇ ਸਤਿਗੁਰੂ ਰਹਿਮਤਾਂ ਕਰਨ। ਸਾਡੇ ਪ੍ਰਾਹੁਣਾ ਸਾਹਿਬ ਸੈਕਟਰੀ ਨੇ, ਟਾਈਮ 8 ਵਜੇ ਰੱਖਿਆ ਸੀ, ਲੈਂਦਿਆਂ 12 ਵਜੇ ਤੱਕ ਚਲੇ ਗਏ, ਤੇ ਪ੍ਰਾਹੁਣੇ ਇਦਾਂ ਕਰਦੇ ਹੀ ਹੈ, ਕੋਈ ਸਾਨੂੰ ਇਤਰਾਜ਼ ਨਹੀਂ ਇਹਨਾਂ ਤੇ। ਸਾਡੇ ਆਪਣੇ ਨੇ ਵੀਰ ਜਗਰੂਪ ਸਿੰਘ ਸਾਹਿਬ ਹੋਣੀ, ਉਹਨਾਂ ਦਾ ਵੀ ਧੰਨਵਾਦ। ਗੁਰੂ ਕੀ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਬੈਠ ਕੇ ਸੁਣਿਆ ਔਰ ਸੁਣ ਕੇ ਵੱਡਾ ਮਾਣ ਵੀ ਸ੍ਰੀ ਤਰਨਤਾਰਨ ਸਾਹਿਬ ਤੋਂ ਆਏ ਜਥੇ ਦਾ ਕੀਤਾ। ਇਹ ਕਵੀਸ਼ਰ ਜਥਾ ਭਾਈ ਬਲਵਿੰਦਰ ਸਿੰਘ ਜੀ ਬਹਿਲਾ ਸ੍ਰੀ ਤਰਨਤਾਰਨ ਸਾਹਿਬ, ਵੀਰ ਕੁਲਵੰਤ ਸਿੰਘ ਜੀ ਨਗਰ ਵੱਡੇ ਸਭਰਾ, ਰਣਜੀਤ ਸਿੰਘ ਜੀ ਹੱਤਾ ਗੁੱਦਾ, 077 74 48 97 66, ਇਹ ਸਾਡਾ ਇੱਥੋਂ ਦਾ ਨੰਬਰ ਹੈ। ਗੁਰੂ ਕੀ ਸੰਗਤ ਜਦੋਂ ਵੀ ਕਿਤੇ ਚੇਚੇ ਤੌਰ ਤੇ ਵੀ ਯਾਦ ਕਰਦੀ ਹੈ, ਪਹੁੰਚੀਦਾ ਹੈ, ਬਾਕੀ ਵੀਕਾਂ ਤੌਰ ਤੇ ਗੁਰੂ ਘਰ ਵਿੱਚ ਹਾਜ਼ਰੀ ਭਰੀਦੀ ਹੈ। ਧੰਨਵਾਦ ਫਿਰ ਦੁਬਾਰਾ ਤੋਂ ਸਿੱਖ ਚੈਨਲ ਦਾ, ਗੁਰੂ ਕੀ ਸੰਗਤ ਕਵੈਂਟਰੀ ਵਾਲਿਆਂ ਦਾ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ ਅੱਜ ਦੇ ਰਾਤ ਦੇ ਸਮਾਗਮ ਨੂੰ ਨੇਪਰੇ ਚਾੜਨ ਵਾਸਤੇ। ਸਤਿਗੁਰੂ ਇਸੇ ਤਰ੍ਹਾਂ ਸਿਰ ਤੇ ਮੇਰਾ ਭਰਿਆ ਹੱਥ ਰੱਖ ਕੇ ਤੁਹਾਡੇ ਕੋਲੋਂ ਸੇਵਾ ਲੈਣ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਪਿਆਰ ਦਾ ਸਬੂਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਬਲਵਿੰਦਰ ਸਿੰਘ ਜੀ ਬਹਿਲਾ, ਜੋ ਇਸ ਸਮੇਂ ਧਾਰਮਿਕ ਫੇਰੀ ਤੇ ਹਨ, ਯੂਕੇ ਦੀ